ਰਖਣ ਕੋ ਹੁਕਮ ਹੈ। ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਗੋ ਚਾਹੇ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਵਾਰ ਹੋਏ ਸਾ ਮਿਲੇਂਗੇ ਪਚੀ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵ ਦੇ ਗੁਰ ਪਾਰਿ ਉਤਾਰਨ। ਖੰਡਾ ਜਾਂ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਰੀ ਰਖਿਆ ਕਰੀ ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਤਿਆ ਕਤ ਜਲੰ ਨਹਿ ਜੀਵ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲ ਹੈ। ਬਾਣ ਬੇਧੰਚ ਕਰੰਕ ਨਾਦੰ ਅਲ ਬੰਧਨ ਕੁਸਮ ਭਾਸਨ ਹੈ। ਚਰਨ ਕਮਲ ਰਚੰਤ ਸੰਤ ਹੈ ਨਾਨਕ ਆਨ ਨ ਰੁਚਤੇ। ਮੁਖ ਦਿਖਾਉ ਪਲਕ ਛੱਡ ਆਨ ਨ ਡੇਉ ਚਿਤ। ਜੀਵਨ ਸੰਗਮ ਤਿਸ ਧਣੀ ਹਰਿ ਨਾਨਕ ਸੰਤਾ ਮਿਤ। ਪੌੜੀ ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕ ਕਹਿ ਬੇਦਿਆ ਸਨਮੁਖ ਉਠ ਧਾਵੈ। ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਸ਼ਲੋਕ ਚਿਤਵੰਤ ਚਰਨ ਕਮਲੰ ਸਾਸ ਸਾਸ ਅਰਾਧਨ ਹੈ। ਨਹਿ ਬਿਸਰੰਤ ਨਾਮ ਅਚੁੱਤ ਨਾਨਕ ਆਸ ਪੂਰਨ ਪਰਮੇਸ਼ਰ ਹੈ। ਸੀਤੜਾ ਮਨ ਮੰਝਾਹੇ ਪਲਕ ਨ ਥੀਵੈ ਬਾਹਰਾ। ਨਾਨਕ ਆਸੜੀ ਨਿਵਾਹੇ ਸਦਾ ਪੇਖੰਦੋ ਸਚ ਧਣੀ। ਪੌੜੀ ਆਸਾਵੰਤੀ ਆਸ ਗੁਸਾਈ ਪੂਰੀਐ। ਮਿਲ ਗੋਪਾਲ ਗੋਬਿੰਦ ਨ ਕਬਹੂ ਝੂਰੀਐ। ਦੇਹੋ ਦਰਸ ਮਨ ਚਾਉ ਲਹਿ ਜਾਹੇ ਵਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਸ਼ਲੋਕ ਰਸਨਾ ਉਚਰੰਤ ਨਾਮੰ ਸ਼੍ਰਵਣੰ ਸੁਨੰਤ। ਸ਼ਬਦ ਅੰਮ੍ਰਿਤ ਹੈ ਨਾਨਕ ਤਿਨ ਸਦ ਬਲਿਹਾਰੰ। ਜਿਨਾ ਧਿਆਨ ਪਾਰ ਬ੍ਰਹਮਣ ਹੈ। ਹਬ ਕੂੜਾਵੇ ਕੰਮ ਇਕ ਸਸਾਈ ਬਾਹਰੇ। ਨਾਨਕ ਸੇਈ ਧਨ ਜਿਨਾ ਪਿਰਹੜੀ ਸਚ ਸਿਉ। ਪੌੜੀ ਸਦ ਬਲਿਹਾਰੀ ਤਨਾ ਜੇ ਸੁਨਤੇ ਹਰ ਕਥਾ। ਪੂਰੇ ਤੇ ਪ੍ਰਧਾਨ ਨਿਵਾਵਹਿ ਪ੍ਰਭ ਮਥਾ। ਹਰ ਜਸ ਲਿਖ ਹੈ ਬੇਅੰਤ ਸੋ ਹੈ ਸੇ ਹੱਥਾ। ਚਰਨ ਪਨੀਤ ਪਵਿੱਤਰ ਚੱਲ ਹੈ ਪ੍ਰਭ ਪਥਾ। ਸੰਤਾਂ ਸੰਗ ਉਧਾਰ ਸਗਲਾ ਦੁਖ ਲੱਥਾ। ਸ਼ਲੋਕ ਭਾਵੀ ਅਦੂਤ ਕਰਣੰ ਹਰ ਰਮਣੰ ਸੰਜੋਗ ਪੂਰਨ ਹੈ। ਗੋਪਾਲ ਦਰਸ ਭੇਟੰ ਸਫਲ ਨਾਨਕ ਸੋ ਮਹੂਰਤ ਹੈ। ਕੀਮ ਨ ਸਕਾ ਪਾਏ ਸੁਖ ਮਿਤੀ ਹੂ ਬਾਹਰੇ। ਨਾਨਕ ਸਾ ਵੇਲੜੀ ਪ੍ਰਵਾਣ ਜਿਤ ਮਿਲੰਦੜੋ ਮਾਂ ਪ੍ਰੀ। ਪੌੜੀ ਸਾ ਵੇਲਾ ਕਹੁ ਕੌਣ ਹੈ ਜਿਤ ਪ੍ਰਭ ਕਉ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਏ ਕੈ ਮਨ ਇਛ ਪੁਜਾਈ। ਵੱਡਾ ਭਾਗ ਸਤ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ। ਸ਼ਲੋਕ ਪਤਿਤ ਪੁਨੀਤ ਗੋਬਿੰਦ ਹੈ ਸਰਬ ਦੋਖ ਨਿਵਾਰਣ ਹੈ। ਸਰਨ ਸੂਰ ਭਗਵਾਨ ਹੈ ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹਬ ਆਪ ਲਗੜੋ ਚਰਣਾ ਪਾਸ। ਨਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆ। ਪੌੜੀ
ਮੇਲ ਲਹਿਓ ਦਇਆਲ ਟਹਿ ਪੈ ਦੁਆਰਿਆ, ਰਖ ਲੇਵਹੁ ਦੀਨ ਦਇਆਲ ਭ੍ਰਮਤ ਬਹੁ ਹਾਰਿਆ। ਭਗਤ ਵਸ਼ਲ ਤੇਰਾ ਬਿਰਦ ਹਰ ਪਤ ਤੇ ਉਧਾਰਿਆ, ਤੁਝ ਬਿਨ ਨਾਹੀ ਕੋਇ ਬਿਨੋ ਮੋਹਿ ਸਾਰਿਆ। ਕਰ ਗਹਿ ਲਿਹੋ ਦਇਆਲ ਸਾਗਰ ਸੰਸਾਰਿਆ। ਸ਼ਲੋਕ ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨ ਹੈ। ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਰ ਹੈ। ਚੰਦਨ ਚਾਂਦਨਾ ਸਰਦ ਰੁੱਤ ਮੂਲ ਨ ਮਿਟਾਈ ਕਾਮ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪੌੜੀ ਚਰਨ ਕਮਲ ਕੀ ਓਟ ਉਧਰੇ ਸਗਲ ਜਨ। ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ। ਟੋਟ ਨਾ ਆਵੈ ਮੂਲ ਸੰਚਿਆ ਨਾਮ ਧਨ। ਸੰਤ ਜਨਾ ਸਿਓ ਸੰਗ ਪਾਈਐ ਵੱਡੈ ਪੁੰਨ। ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ। ਸ਼ਲੋਕ ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ। ਭਾਹੇ ਬਲੰਦੜੀ ਬੁੱਝ ਗਈ ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਪੌੜੀ ਜਾਂ ਪ੍ਰਭ ਭੈ ਦਇਆਲ ਨਾ ਵਿਆਪੈ ਮਾਇਆ। ਕੂਟ ਆਗਾ ਗਏ ਨਾਸ ਹਰ ਇੱਕ ਧਿਆਇਆ। ਨਿਰਮਲ ਭੈ ਸਰੀਰ ਜਨ ਧੂਰੀ ਨਾਇਆ। ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸੁਭਾਇਆ। ਸ਼ਲੋਕ ਗੁਰ ਗੋਬਿੰਦ ਗੋਪਾਲ ਗੁਰ ਗੁਰ ਪੂਰਨ ਨਾਰਾਇਣ ਹੈ। ਗੁਰ ਦਇਆਲ ਸਮਰੱਥ ਗੁਰ ਗੁਰ ਨਾਨਕ ਪਤ ਤੇ ਉਧਾਰਨ ਹੈ। ਭਉ ਜਲ ਬਿਖਮ ਅਸਗਾਹ ਗੁਰ ਬੋਹਿਥੈ ਤਾਰਿਆਮ। ਨਾਨਕ ਪੂਰ ਕਰਮ ਸਤਿਗੁਰ ਚਰਣੀ ਲੱਗਿਆ। ਪੌੜੀ ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਾਪੇ। ਗੁਰ ਕਿਰਪਾਲ ਜਬ ਭਏ ਤਾਂ ਅਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ ਨੀਚੋਂ ਉਚ ਥਪੇ। ਕਾਟ ਸਿਲਕ ਦੁਖ ਮਾਇਆ ਕਰ ਲੀਨੇ ਆਪ ਦਸੇ। ਗੁਣ ਗਾਏ ਬੇਅੰਤ ਰਸਨਾ ਹਰ ਜਸੇ। ਸ਼ਲੋਕ ਦ੍ਰਿਸ਼ਟੰਤ ਏਕੋ ਸੁਨੀਅੰਤ ਏਕੋ ਵਰਤੰਤ ਏਕੋ ਨਰ ਹਰ ਹੈ। ਨਾਮ ਦਾਨ ਜਾਚੰਤ ਨਾਨਕ ਦਇਆਲ ਪੁਰਖ ਕਿਰਪਾ ਕਰਹਿ। ਹਿਕ ਸੇਵੀ ਹਿਕ ਸੰਮਲਾ ਹਰ ਇੱਕ ਸਪਹਿ ਅਰਦਾਸ। ਨਾਮ ਵਖਰ ਧਨ ਸੰਚਿਆ ਨਾਨਕ ਸੱਚੀ ਰਾਸ। ਪੌੜੀ ਪ੍ਰਭ ਦਇਆਲ ਬੇਅੰਤ ਪੂਰਨ ਇੱਕ ਏਹੋ। ਸਭ ਕਿਛ ਆਪੇ ਆਪ ਦੂਜਾ ਕਹਾ ਕੇਹੋ। ਆਪ ਕਰਹੁ ਪ੍ਰਭ ਦਾਨ ਆਪੇ ਆਪ ਲੈਹੁ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇਹੁ। ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹੁ। ਜੈਤ ਸਰੀ ਬਾਣੀ ਭਗਤਾਂ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਥ ਕਛੂ ਨਾ ਜਾਨੋ ਮਨ ਮਾਇਆ ਕੈ ਹੱਥ ਬਿਕਾਨੋ ਰਹਾਉ। ਤੁਮ ਕਹੀਅਤ ਹਉ ਜਗਤ ਗੁਰ ਸੁਆਮੀ। ਹਮ ਕਹੀਅਤ ਕਲ ਜੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ। ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਜਤ ਦੇਖੋ ਤਤ ਦੁਖ ਕੀ ਰਾਸੀ। ਅਜੋ ਨਾ ਪਤੀ ਆਏ ਨਿਗਮ ਭੈ ਸਾਖੀ। ਗੋਤਮ ਨਾਰ ਉਮਾਪਤ ਸੁਆਮੀ। ਸੀਸ ਧਰ ਨਉ ਸਹਸ ਭਗ ਗਾਮੀ। ਇਨ ਦੂਤਨ ਖਲ ਬਧ ਕਰ ਮਾਰਿਓ। ਵੱਡੋ ਨਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੈ। ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ।
ਹਰ ਬਿਨ ਰਹਿ ਨਾ ਸਕੈ ਮਨ ਮੇਰਾ। ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ। ਬਹੁਰ ਨਾ ਭਵ ਜਲ ਫੇਰਾ ਰਹਾਉ। ਮੇਰਾ ਹੀਰੈ ਲੋਚ ਲੱਗੀ ਪ੍ਰਭ ਕੇਰੀ। ਹਰ ਨੈਨੋ ਹਰ ਪ੍ਰਭ ਹੀਰਾ। ਸਤਿਗੁਰ ਦਇਆਲ ਹਰ ਨਾਮ ਦਿਰੜਾਇਆ। ਹਰ ਪਾਦਰ ਹਰ ਪ੍ਰਭ ਕੇਰਾ। ਹਰ ਰੰਗੀ ਹਰ ਨਾਮ ਪ੍ਰਭ ਪਾਇਆ। ਹਰ ਗੋਬਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ। ਮੁਖ ਮਸਤਕ ਭਾਗ ਚੰਗੇਰਾ। ਲੋਭ ਵਿਕਾਰ ਜਿਨਾ ਮਨ ਲਾਗਾ। ਹਰ ਵਿਸਰਿਆ ਪੁਰਖ ਚੰਗੇਰਾ। ਓਏ ਮਨਮੁਖ ਮੂੜ ਅਗਿਆਨੀ। ਓਏ ਮਨਮੁਖ ਮੂੜ ਅਗਿਆਨੀ ਕਹੀਐ ਹੈ। ਤਿਨ ਮਸਤਕ ਭਾਗ ਮੰਦੇਰਾ। ਵਿਵੇਕ ਬੁੱਧ ਸਤਿਗੁਰ ਤੇ ਪਾਈ। ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ। ਧੁਰ ਮਸਤਕ ਭਾਗ ਲਖੇਰਾ। ਟੋਡੀ ਮਹੱਲਾ ਪੰਜਵਾ। ਘਰ ਪਹਿਲਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨਾ ਕਾਹੂ ਜਾਨੀ। ਬੇਪਰਵਾਹ ਸਦਾ ਰੰਗ ਹਰ ਕੈ। ਜਾ ਕੋ ਪਾਖ ਸੁਆਮੀ ਰਹਾਉ। ਊਚ ਸਮਾਨਾ ਠਾਕੁਰ ਤੇਰੋ। ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕਉ। ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ। ਹਰ ਜਨ ਹੈ ਨਹੀਂ ਨਿਕਟਾਨੀ। ਨਿਰਭਉ ਹੋਏ ਰਹੇ ਲਿਵ ਏਕੈ। ਨਾਨਕ ਹਰ ਮਨ ਮਾਨੀ। ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ। ਤਾ ਕਉ ਧੋਖਾ ਕਹਾਂ ਵਿਆਪੈ। ਜਾ ਕਉ ਓਟ ਤੁਹਾਰੀ ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ। ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ। ਅੰਤ ਚਲੈ ਗੋ ਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ। ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ। ਨਾਨਕ ਤਿਸ ਬਲਿਹਾਰੀ। ਮਾਈ ਮੇਰੇ ਮਨ ਕੀ ਪ੍ਰੀਤ। ਇਹੀ ਕਰਮ ਧਰਮ ਜਪ ਇਹੀ ਰਾਮ ਨਾਮ ਨਿਰਮਲ ਹੈ ਰੀਤ ਰਹਾ। ਪ੍ਰਾਣ ਆਧਾਰ ਜੀਵਨ ਧਨ ਮੋਰੈ। ਦੇਖਣ ਕਾਉ ਦਰਸ਼ਨ ਪ੍ਰਭ ਨੀਤ। ਬਾਟ ਘਾਟ ਤੋਸਾ ਸੰਗ ਮੋਰੈ। ਮਨ ਆਪਣੇ ਕਾਉ ਮੈਂ ਹਰ ਸਖਾ ਕੀਤ। ਸੰਤ ਪ੍ਰਸਾਦ ਭਏ ਮਨ ਨਿਰਮਲ। ਕਰ ਕਿਰਪਾ ਆਪਣੇ ਕਰ ਲੀਤ। ਸਿਮਰ ਸਿਮਰ ਨਾਨਕ ਸੁਖ ਪਾਇਆ। ਆਦ ਜੁਗਾਦ ਭਗਤਨ ਕੇ ਮੀਤ। ਟੋਡੀ ਮਹੱਲਾ ਪੰਜਵਾ। ਪ੍ਰਭ ਜੀ ਮਿਲ ਮੇਰੇ ਪ੍ਰਾਨ। ਬਿਸਰ ਨਹੀਂ ਨਿਮਖ ਹੀਅਰੇ ਤੇ। ਆਪਣੇ ਭਗਤ ਕਾ ਪੂਰਨ ਦਾਨ ਰਹਾ। ਖੋਬਹ ਭਰਮ ਰਾਖ ਮੇਰੇ ਪ੍ਰੀਤਮ। ਅੰਤਰ ਜਾਮੀ ਸੋ ਘੜ ਸੋ ਜਾਨ। ਕੋਟ ਰਾਜ ਨਾਮ ਧਨ ਮੇਰੈ। ਅੰਮ੍ਰਿਤ ਦ੍ਰਿਸ਼ਟ ਧਾਰਹ ਪ੍ਰਭ ਮਾਨ। ਆਠ ਪਹਿਰ ਰਸਨਾ ਗੁਣ ਗਾਵੈ। ਜਸ ਪੂਰ ਅਘਾਵ ਹੈ ਸਮਰੱਥ ਕਾਣ। ਤੇਰੀ ਸਰਨ ਜੀਅਣ ਕੇ ਦਾਤੇ। ਸਦਾ ਸਦਾ ਨਾਨਕ ਕੁਰਬਾਨ। ਟੋਡੀ ਮਹੱਲਾ ਪੰਜਵਾ। ਪ੍ਰਭ ਤੇਰੇ ਪਗ ਕੀ ਧੂਰ। ਦੀਨ ਦਿਆਲ ਪ੍ਰੀਤਮ ਮਨ ਮੋਹਨ। ਕਰ ਕਿਰਪਾ ਮੇਰੀ ਲੋਚਾ ਪੂਰ ਰਹਾ। ਦਹਿ ਦਿਸ ਰਵ ਰਹਿਆ ਜਸ ਤੁਮਰਾ। ਅੰਤਰ ਜਾਮੀ ਸਦਾ ਹਜੂਰ। ਜੋ ਤੁਮਰਾ ਜਸ ਗਾਵ ਹੈ ਕਰਤੇ। ਸੇ ਜਾਣੇ ਕਬਹੂ ਨਾ ਮਰਤੇ ਝੂਰ। ਧੰਦ ਬੰਦ ਬਿਨਸੇ ਮਾਇਆ ਕੇ। ਸਾਧੂ ਸੰਗਤ ਮਿਟੇ ਬਿਸੂਰ। ਸੁਖ ਸੰਪਤ ਭੋਗ ਇਸ ਜੀ ਕੇ। ਬਿਨ ਹਰਿ ਨਾਨਕ ਜਾਣੇ ਕੂਰ। ਟੋਡੀ ਮਹੱਲਾ ਪੰਜਵਾ।
ਮਾਈ ਮੇਰੇ ਮਨ ਕੀ ਪਿਆਸ, ਇੱਕ ਖਿਨ ਰਹਿ ਨਾ ਸਕਾਉ ਬਿਨ ਪ੍ਰੀਤਮ, ਦਰਸ਼ਨ ਦੇਖਣ ਕਉ ਧਾਰੀ ਮਨ ਆਸ ਰਹਾ। ਸਿਮਰਾਓ ਨਾਮ ਨਿਰੰਜਨ ਕਰਤੇ, ਮਨ ਤਨ ਤੇ ਸਭ ਕਿਲ ਵਿਖ ਨਾਸ। ਪੂਰਨ ਪਾਰ ਬ੍ਰਹਮ ਸੁਖ ਦਾਤੇ, ਅਬਿਨਾਸੀ ਬਿਮਲ ਜਾ ਕਉ ਜਾਸ। ਸੰਤ ਪ੍ਰਸਾਦ ਮੇਰੇ ਪੂਰ ਮਨੋਰਥ, ਕਰ ਕਿਰਪਾ ਭੇਟੇ ਗੁਣਤਾਸ। ਸਾਂਤੁ ਸਹਿਜ ਸੁਖ ਮਨ ਉਪਜਿਉ, ਕੋਟ ਸੂਰ ਨਾਨਕ ਪਰਗਾਸ। ਟੋਡੀ ਮਹੱਲਾ ਪੰਜਵਾ। ਹਰ ਹਰ ਪਤਿਤ ਪਾਵਨ, ਜਿਆ ਪ੍ਰਾਣ ਮਾਨ ਸੁਖ ਦਾਤਾ। ਅੰਤਰ ਜਾਮੀ ਮਨ ਕੋ ਭਾਵਨ ਰਹਾ। ਸੁੰਦਰ ਸੋ ਘੜ ਚਤੁਰ ਸਭ ਬੇਤਾ, ਰਿੱਧ ਦਾਸ ਨਿਵਾਸ ਭਗਤ ਗੁਣ ਗਾਵਨ। ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜਣ ਸੋ ਖਾਵਣ। ਬਿਸਮਣ ਬਿਸਮ ਭਏ ਬਿਸਮਾਦਾ, ਆਨ ਨ ਬੀਉ ਦੂਸਰ ਲਾਵਣ। ਰਸਨਾ ਸਿਮਰ ਸਿਮਰ ਜਸ ਜੀਵਾ, ਨਾਨਕ ਦਾਸ ਸਦਾ ਬਲ ਜਾਵਣ। ਟੋਡੀ ਮਹੱਲਾ ਪੰਜਵਾ। ਮਾਈ ਮਾਇਆ ਛਲ ਤ੍ਰਿਨ ਕੀ ਅਗਨ, ਮੇਘ ਕੀ ਛਾਇਆ। ਗੋਬਿੰਦ ਭਜਨ ਬਿਨ ਹੜ ਕਾ ਜਲ ਰਹਾ। ਛੋੜ ਸਿਆਣਪੇ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ। ਸਿਮਰ ਸੁਆਮੀ ਅੰਤਰ ਜਾਮੀ, ਮਾਨੁਖ ਦੇਹ ਕਾ ਇਹ ਊਤਮ ਫਲ। ਬੇਦ ਬਖਿਆਨ ਕਰਤ ਸਾਧੂ ਜਨ ਭਾਗਹੀਨ, ਸਮਝਤ ਨਹੀਂ ਖਲ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਨ ਭਏ ਮਲ। ਟੋਡੀ ਮਹੱਲਾ ਪੰਜਵਾ। ਮਾਈ ਚਰਨੀ ਗੁਰ ਮੀਠੇ, ਵੱਡਾ ਭਾਗ ਦੇਵੈ ਪਰਮੇਸ਼ਰ। ਕੋਟ ਫਲਾ ਦਰਸ਼ਨ ਗੁਰ ਡੀਠੇ ਰਹਾ। ਗੁਣ ਗਾਵਤੇ ਅਚੁਤ ਅਬਿਨਾਸੀ, ਕਾਮ ਕ੍ਰੋਧ ਬਿਨਸੇ ਮਦ ਢੀਠੇ। ਅਸਥਿਰ ਭਏ ਸਾਚ ਰੰਗ ਰਾਤੇ, ਜਨਮ ਮਰਨ ਬਾਹਰ ਨਹੀਂ ਪੀਠੇ। ਬਿਨ ਹਰਿ ਭਜਨ ਰੰਗ ਰਸ ਜੇਤੇ, ਸੰਤ ਦਿਆਲੇ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਬਿਹੂਣਾ ਚੱਲੇ ਸਭ ਮੂਠੇ। ਟੋਡੀ ਮਹੱਲਾ ਪੰਜਵਾ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ। ਅੰਕੁਰ ਭਲੋ ਹਮਾਰਾ ਰਹਾ। ਗੁਰ ਪੂਰਾ ਭੇਟਿਓ ਬੜ ਭਾਗੀ, ਜਾ ਕੋ ਅੰਤ ਨ ਪਾਰਾਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਕ ਸਾਗਰ ਸੰਸਾਰਾ। ਜਨਮ ਮਰਨ ਕਾਟੇ ਗੁਰ ਬਚਨੀ, ਬਾਹੁੜ ਨਾ ਸੰਕਟ ਦੁਆਰਾ। ਨਾਨਕ ਸਰਨ ਗਹੀ ਸੁਆਮੀ ਕੀ, ਪੁਣ ਹੈ ਨਮਸਕਾਰਾ। ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗਵੈ। ਹਰ ਸਿਮਰਤ ਬਿਨ ਸੈ ਸਭ ਦੁਖ ਰਹਾ। ਕੋਟ ਜਨਮ ਕੇ ਕਿਲ ਬਿਖ ਨਸ ਹੈ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਚਾਰੇ ਪਦਾਰਥ ਅਸ਼ਟ ਮਹਾ ਸਿਧ, ਕਾਮ ਧੇਨ ਪਰ ਜਾਤ। ਹਰ ਹਰ ਰੁਖ ਨਾਨਕ ਸਰਨ ਗਹੀ, ਸੁਖ ਸਾਗਰ ਜਨਮ ਮਰਨ ਫਿਰ ਗਰਭ ਨ ਧੁਖ। ਟੋਡੀ ਮਹੱਲਾ ਪੰਜਵਾ। ਹਰਿ ਹਰਿ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ ਰਹਾ। ਪੁੰਨ ਦਾਣੇ ਪੂਜਾ ਪਰਮੇਸ਼ਰ, ਹਰਿ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ।
ਜੋ ਜਾਣੇ ਪਾਰੇ ਬ੍ਰਹਮ ਆਪਣੇ ਕੀਨੇ, ਤਿਨਕਾ ਬਾਹਰ ਕਛ ਨ ਵਿਚਾਰੇ। ਨਾਮ ਰਤਨੇ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਟੋਡੀ ਮਹੱਲਾ ਨਾਵਾ। ਇਕ ਓੰਕਾਰੇ ਸਤਿਗੁਰ ਪ੍ਰਸਾਦਿ। ਕਹਿਓ ਕਹਾ ਆਪਣੀ ਅਦਮਾਈ, ਉਰਜਿਓ ਕਣਕ ਕਾਮਨੀ ਕੇ ਰਸ। ਨਹਿ ਕੀਰਤ ਪ੍ਰਭ ਗਾਈ ਰਹਾਉ। ਜਗ ਝੂਠੇ ਕਾ ਸਾਚ ਜਾਣ ਕੈ, ਤਾਂ ਸਿਉ ਰੁਚ ਉਪਜਾਈ। ਦੀਨ ਬੰਦ ਸਿਮਰਿਓ ਨਹੀਂ ਕਬਹੂ ਹੋਤ, ਜੋ ਸੰਗ ਸਹਾਈ। ਮਾਂਗਨੇ ਰਹਿਓ ਮਾਇਆ ਮੈਂ, ਨਿਸ ਦਿਨ ਛੋਟੀ ਨਾ ਮਨ ਕੀ ਕਾਈ। ਕਹਿ ਨਾਨਕ ਅਬ ਨਾ ਹੈ ਅੰਤ ਗਤ, ਬਿਨ ਹਰਿ ਕੀ ਸਰਨਾਈ। ਟੋਡੀ ਬਾਣੀ ਭਗਤਾਂ ਕੀ ਇਕ ਓੰਕਾਰ, ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ। ਜਲ ਕੀ ਮਾਛਲੀ ਚਰੈ ਖਜੂਰ। ਕਾਈ ਰੇ ਬਕ ਬਾਦ ਲਾਇਓ, ਜਿਨ ਹਰਿ ਪਾਇਓ ਤਨਹਿ ਛਪਾਇਓ ਰਹਾਉ। ਪੰਡਤ ਹੋਇ ਕੈ ਬੇਦ ਬਖਾਨੈ, ਮੂਰਖ ਨਾਮ ਦਿਓ ਰਮ ਹੈ ਜਾਨੈ। ਕੌਣ ਕੋ ਕਲੰਕ ਰਹਿਓ ਰਾਮ, ਨਾਮ ਲੇਤ ਹੀ। ਪਤਿਤ ਪਵਿੱਤ ਭਏ ਰਾਮ ਕਹਿਤ ਹੀ ਰਹਾਉ। ਰਾਮੇ ਸੰਗੇ ਨਾਮਦੇਵ ਜਨ ਕੋ ਪ੍ਰਤਗਿਆ ਆਈ। ਏਕਾਦਸੀ ਬ੍ਰਤ ਰਹੈ, ਕਾਹੇ ਕਉ ਤੀਰਥ ਜਾਈ। ਭਨਤ ਨਾਮ ਦਿਆ ਸੋ ਕਿਰਤੇ ਸੋ ਮਤ, ਭਏ ਗੁਰਮਤਿ ਰਾਮ ਕਹਿ ਕੋ ਨ ਬੈਕੁੰਠ ਗਏ। ਤੀਨ ਛੰਦੇ ਖੇਲ ਆਛੈ ਰਹਾਉ, ਕੁੰਭਾਰ ਕੇ ਕਰ ਹਾਂਡੀ ਆਛੈ। ਰਾਜਾ ਕੇ ਘਰ ਸਾਂਡੀ ਗਾਉ, ਬਾਮਨ ਕੇ ਕਰ ਰਾਂਡੀ ਆਛੈ। ਰਾਂਡੀ ਸਾਂਡੀ ਹਾਂਡੀ ਗਾਉ, ਬਾਣੀਏ ਕੇ ਕਰ ਹੀਂਗ ਆਛੈ। ਭੈਸੁਰ ਮਾਥੈ ਸੀਂਗ ਗਾਉ, ਦੇਵਲ ਮਧਿ ਲੀਗ ਆਛੈ। ਲੀਗ ਸੀਗ ਹੀਗ ਗੋ, ਤੇਲੀ ਕੈ ਘਰ ਤੇਲ ਆਛੈ। ਜੰਗਲ ਮਧਿ ਬੇਲ ਗੋ, ਮਾਲੀ ਕੇ ਘਰ ਕੇਲ ਆਛੈ। ਕੇਲ ਬੇਲ ਤੇਲ ਗੋ, ਸੰਤਾ ਮਧਿ ਗੋਬਿੰਦ ਆਛੈ। ਗੋਕਲ ਮਧਿ ਸਿਆਮ ਗੋ, ਨਾਮੇ ਮਧਿ ਰਾਮ ਆਛੈ। ਰਾਮ ਸਿਆਮ ਗੋਬਿੰਦ ਗੋ। ਰਾਗ ਬੈਰਾੜੀ ਮਹੱਲਾ ਚੌਥਾ, ਕਰ ਪਹਿਲਾ ਦੁਪਦੇ। ਹੋਂ ਗੁਰ ਵਿਟੋਂ ਸਦਵਾਰਿਆ, ਜਿਨ ਦਿੱਤੜਾ ਨਾਉ। ਸੋ ਤਨ ਗੁਰੂ ਸਬਾਸ ਹੈ, ਹਰਦੇ ਸਨੇਹਾ। ਹੋਂ ਵੇਖ ਵੇਖ ਗੁਰ ਬਿਖਸਿਆ, ਗੁਰ ਦੇਹਾ। ਗੁਰ ਚਰਨਾ ਅੰਮ੍ਰਿਤ, ਗੁਰ ਰਸਨਾ ਅੰਮ੍ਰਿਤ ਬੋਲਦੀ। ਹਰ ਨਾਮ ਸੁਹਾਵੀ, ਜਿਨ ਸੁਣ ਸਿੱਖਾ। ਗੁਰ ਮੰਨਿਆ ਤਿਨਾ ਭੁਖ ਸੋ ਜਾਵੀ। ਹਰਿ ਕਾ ਮਾਰਗ ਆਖੀਐ, ਕੋ ਕਿਤ ਜਾਈਐ। ਹਰਿ ਹਰਿ ਤੇਰਾ ਨਾਮ ਹੈ, ਹਰ ਖਰਚ ਲੈ ਜਾਈਐ। ਜਿਨ ਗੁਰਮੁਖ ਹਰਿ ਰਾਧਿਆ, ਸੇ ਸਹ ਵਰਦਾਨੀ। ਹੋਂ ਸਤਿਗੁਰ ਕਉ ਸਦਵਾਰਿਆ, ਗੁਰ ਬਚਨ ਸਮਾਣੇ। ਤੂੰ ਠਾਕੁਰ ਤੂੰ ਸਾਹਿਬੋ, ਤੂੰ ਹੈ ਮੇਰਾ ਮੀਰਾ। ਤੁਧ ਭਾਵੇ ਤੇਰੀ ਬੰਦਗੀ, ਤੂੰ ਗੁਣੀ ਗਹੀਰਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਸੁਭਾਵੈ ਨਾਨਕਾ, ਸਾਈ ਗੱਲ ਚੰਗੀ। ਤਰੰਗ ਮਹੱਲਾ ਨੌਵਾਂ, ਕਾਫੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਛਿਨ ਛਿਨਿਓਦ ਬਿਹਾਤ ਹੈ, ਫੂਟੇ ਘਟ ਜਿਉ ਪ੍ਰਾਣੀ। ਫੂਟੇ ਘਟ ਜਿਉ ਪਾਣੀ ਰਹਾਉ। ਹਰ ਗੁਣ ਕਾਹੇ ਨਾ ਗਾਵੇ, ਮੂਰਖ ਅਗਿਆਨਾ। ਝੂਠੇ ਲਾਲਚ ਲਾਗੈ, ਨੈ ਮਰਨ ਪਛਾਨਾ। ਅਜੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੇ। ਕਉ ਨਾਨਕ ਤੇ ਭਜਨ ਤੈ, ਨਿਰਭਉ ਪਦ ਪਾਵੈ। ਤਿਲੰਗ ਮਹੱਲਾ ਨਾਵਾਂ, ਜਾਗ ਲੇਖੋ ਰੇ ਮਨਾ। ਜਾਗ ਲੇਖੋ ਕਹਾਂਗਾ ਸੋਇਆ। ਜੋ ਤਨ ਉਪਜਿਆ, ਸੰਗ ਹੀ ਸੋ ਭੀ ਸੰਗ ਨਾ ਹੋਇਆ ਰਹਾਉ। ਮਾਤ ਪਿਤਾ ਸੁਤ ਬੰਧ, ਜਨ ਹਿਤ ਜਾਂ ਸਿਉ ਕੀਨਾ। ਜੀਉ ਛੁਟਿਓ, ਜਬ ਦੇਹ ਤੇ ਡਾਰ ਅਗਨ ਮੈਂ ਦੀਨਾ।
ਜੀਵਤ ਲਓ ਜੀਵਤ ਲਓ ਬਿਹਾਰ ਹੈ ਜਾਕੋ ਤੁਮ ਜਾਨੋ ਨਾਨਕ ਹਰ ਗੁਣ ਗਾਏ ਲੈ ਸਭ ਸਫਲ ਸਮਾਨੋ ਤਿਲੰਗ ਮਹਲਾ ਨਾਮਾ ਖਰਜ ਸ੍ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ ਅਸਰ ਬੀਤਿਓ ਜਾਤ ਹੈ ਕਹਿਓ ਮਾਨ ਲੋ ਮੇਰੋ ਰਹਾਓ ਸੰਪਰਸ ਰਾਜ ਸਿਉ ਅਤਨੇ ਲਗਾਇਓ ਕਾਲ ਫਾ ਜਬ ਗਲ ਪਰੀ ਸਭ ਭਇਓ ਪਰਾਇਓ ਜਾਨ ਬੂਝ ਕੈ ਬਾਬਰੈ ਤੈ ਕਾਜ ਵਿਗਾਰਿਓ ਪਾਪ ਕਰਤ ਸੁਖ ਚਿਓ ਨਹੀਂ ਨੈ ਗਰਭ ਨਿਵਾਰਿਓ ਜਿਹੇ ਬਿਦ ਗੁਰੂ ਉਪਦੇਸਿਆ ਸੋ ਸੁਨ ਰਹੇ ਭਾਈ ਨਾਨਕ ਕਹਿਤ ਪੁਕਾਰ ਕੈ ਗੋ ਪ੍ਰਭ ਸਰਨਾਈ ਤਲੰਗ ਬਾਣੀ ਭਗਤਾਂ ਕੀ ਕਬੀਰ ਜੀ ਏਕ ਓੰਕਾਰ ਸਤਿਗੁਰ ਪ੍ਰਸਾਦ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜੂਰ ਖੁਦਾਏ ਬੰਦੇ ਖੋਜ ਦਿਲ ਹਰ ਰੋਜ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ ਰਹਾਉਂ ਦਰੋਗ ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਏ ਹੱਕ ਸੱਚ ਖਾਲਕ ਖੁਕਮਿਆਨੇ ਸ਼ਾਮ ਮੂਰਤ ਨਾਹੀ ਅਸਮਾਨ ਮਿਆਨੇ ਲਹੰ ਦਰਿਆ ਗੋਸਲ ਕਰਦਮ ਬੂਦ ਕਰ ਫਕਰ ਦਾਇਮ ਲਾਏ ਚਸ਼ਮੇ ਜੈ ਤਹਾਂ ਮੌਜੂਦ ਅੱਲਾਹ ਪਾਕ ਪਾਕ ਹੈ ਸਕ ਕਰੋ ਜੇ ਦੂਸਰ ਹੋਏ ਕਬੀਰ ਕਰਮ ਕਰੀਮ ਕਾ ਓ ਕਰੇ ਜਾਣੈ ਸੋਏ ਨਾਮਦੇਵ ਜੀ ਮੈਂ ਅੰਦਰਲੇ ਕੀ ਟੇਕ ਤੇਰਾ ਨਾਮ ਕੁੰਦਕਾਰਾ ਮੈਂ ਗਰੀਬ ਮੈਂ ਮਸ਼ਕੀਨ ਤੇਰਾ ਨਾਮ ਹੈ ਆਧਾਰਾ ਰਗਾਓ ਕਰੀਮਾ ਰਹੀਮਾ ਅੱਲਾ ਤੂੰ ਗਨੀ ਹਾਜ਼ਰਾ ਹਜੂਰ ਦਰਪੇਸ਼ ਤੂੰ ਮਨੀ ਦਰਿਆਓ ਤੂੰ ਦੇਹੰਦ ਤੂੰ ਵਿਸਿਆਰ ਤੂੰ ਧਨੀ ਦੇ ਲੇਹ ਏਕ ਤੂੰ ਦਿਗਰ ਕੋ ਨਹੀਂ ਤੂੰ ਦਾਨਾ ਤੂੰ ਬਿਨਾ ਮੈਂ ਵਿਚਾਰ ਕਿਆ ਕਰੀ ਨਾਮੇ ਚੇ ਸੁਆਮੀ ਬਖਸ਼ੰਦ ਤੂੰ ਕਰੀ ਖੱਲੇ ਜਾਰਾ ਖੁਸ਼ਖਬਰੀ ਬਲਬਲ ਜਾਊਂ ਹੋਂ ਬਲਬਲ ਜਾਊਂ ਨਿੱਕੀ ਤੇਰੀ ਬੇਗਾਰੀ ਆਲੇ ਤੇਰਾ ਨਾਮ ਰਹਾਓ ਕੂਜਾ ਅਮਨ ਕੂਜਾ ਰਪਤੀ ਕੂਜਾ ਮੈਂ ਰਵੀ ਦਵਾਰਕਾ ਨਗਰੀ ਰਸ ਬਗੋਈ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ ਦਵਾਰਕਾ ਨਗਰੀ ਕਾਹੇ ਕੇ ਮਗੋਲ ਚੰਦੀ ਹਜ਼ਾਰ ਆਲਮ ਇੱਕ ਲਖਾਨਾ ਹਮ ਚਿਨੀ ਪਾਤਸ਼ਾਹ ਸਾਵਲੇ ਵਰਨਾ ਅਸਪਤ ਗਜਪਤ ਨਰੇ ਨਰਿੰਦ ਨਾਮੇ ਕੇ ਸੁਆਮੀ ਮੀਰ ਮੁਕੰਦ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਰਾਗ ਸੂਹੀ ਮਹਲਾ ਪਹਿਲਾ ਚੌਪ ਦੇ ਕਰ ਪਹਿਲਾ ਭਾਂਡਾ ਧੋਏ ਬੈਸ ਧੂਪ ਦੇ ਬਹੁ ਤੋ ਦੁੱਧੇ ਕੋ ਜਾਓ ਦੂਧ ਕਰਮ ਪੁਨ ਸੁਰ ਸਮੈਨ ਹੋਏ ਨਿਰਾਸ ਜਮਾਵੋ ਜਪੋ ਤੇ ਕੋ ਨਾਮਾ ਗੁਰ ਕਾਮਾ ਰਖਾਓ ਏ ਮਨ ਏਟੀ ਘਾਤ ਕਰੋ ਪੁਨ ਨਿਤਰੋ ਨੀਂਦ ਨਾ ਆਵੈ ਰਸਨਾ ਨਾਮ ਜਪੋ ਤਮਥੀਐ ਬਿਨ ਇਨ ਬਿਦ ਅੰਮ੍ਰਿਤ ਪਾਵੋ ਮਨ ਸੰਪਟ ਜਿਤ ਸਤ ਸਰਨਾਵਨ ਭਾਵਨ ਪਾਤੀ ਤ੍ਰਿਪਤ ਕਰੇ ਪੂਜਾ ਪ੍ਰਾਣ ਸੇਵਕ ਜੇ ਸੇਵੈ ਇਨ ਬਿਦ ਸਾਹਿਬ ਰਤ ਰਖੇ ਕਹਿੰਦੇ ਕਹੇ ਕਹਿ ਜਾਵੇ ਤੁਮ ਸਰੇਵਰ ਨ ਕੋਈ ਭਗਤਹੀਣ ਨਾਨਕ ਜਨ ਜੰਪੈ ਕੌਸਾ ਲਾਹੀ ਸਚਾ ਸੋਈ ਸੋਈ ਮਹਲਾ ਪਹਿਲਾ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ ਅੰਤਰ ਵਸੇ ਨਾ ਬਾਹਰ ਜਾਏ ਅੰਮ੍ਰਿਤ ਛੋੜ ਕਾਏ ਬਿਖਾਏ ਐਸਾ ਗਿਆਨ ਜਪੋ ਮਨ ਮੇਰੇ ਹੋਵੋ ਚੱਕਰ ਸਾਚੇ ਕੇਰੇ ਰਹਾਓ ਗਿਆਨ ਧਿਆਨ ਹੋ ਸਭ ਕੋਈ ਰਵੈ ਬੰਧਨ ਬੰਦਿਆ ਸਭ ਜਗ ਭਵੈ ਸੇਵਾ ਕਰੇ ਚੱਕਰ ਹੋਏ ਜਲ ਧਰਮੀਲ ਰਵੜਿਆ ਸੋਏ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪਰਮ ਨਾਨਕ ਤਾਰੇ ਸੋਏ ਸੂਹੀ ਮਹਲਾ ਪਹਿਲਾ ਘਰ ਛੇਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ ਉਜਲ ਕੇਹਾ ਚਿਲਕਣਾ ਘੁੱਟਮ ਕਾਲੜੀ ਮਸ ਧੁੱਤਿਆਂ ਜੂਟ ਨ ਉਤਰੈ ਜੇ ਸੋ ਧੋਵਾ ਤਿਸ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ ਰਹਾਓ
ਕੋਠੇ ਮੰਡਪ ਮਾੜੀਆਂ ਪਾਸੋਂ ਚਬੀਆਂ ਠਠੀਆਂ ਕਮਨਾਵਨੀ ਵਿੱਚੋਂ ਸਖਣੀਆਂ ਪੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾਲ ਕਹਿਨ ਸਿਮਰੁਖ ਸਰੀਰ ਮੈਂ ਮੈਜਨ ਦੇਖ ਭੁਲਨ ਸੇ ਫਲ ਕਮ ਨ ਆਵਨੀ ਤੇ ਗੁਣ ਮੈਂ ਤਨ ਹਨ ਅੰਧਲੇ ਭਾਰ ਉਠਾਇਆ ਡੂਗਰ ਬਾਟ ਬਹੁਤ ਅੱਖੀ ਲੋੜੀ ਨਾ ਲਖਾਂ ਖਾਉ ਚੜ ਲੰਗਾ ਕਿਤ ਚੱਕਰੀਆਂ ਚੰਗਿਆਈਆਂ ਔਰ ਸਿਆਣ ਕਿਤ ਨਾਨਕ ਨਾਮ ਸਮਾਲ ਤੂੰ ਬੱਦਾ ਛੁਟੇ ਜਿਤ ਸੂਈ ਮਹਲਾ ਪਹਿਲਾ ਜਪ ਤਪ ਕਾਉ ਬੰਦ ਬੇਲੋੜਾ ਜਿਤ ਲੰਗੇ ਬਹੇਲਾ ਨਾ ਸਰਵਣ ਨਾ ਉਛਲੇ ਐਸਾ ਪਨ ਸੁਹੇਲਾ ਤੇਰਾ ਇੱਕੋ ਨਾਮ ਜਿਠੜ ਰਤਾ ਮੇਰਾ ਝੋਲਾ ਸਦ ਰੰਗ ਢੋਲਾ ਰੰਗਾਉ ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ ਮੈਂ ਜੇ ਗੁਣ ਹੋਵਨ ਗੰਠੜੀਏ ਮਿਲੇਗਾ ਸੋਈ ਮਿਲਿਆ ਹੋਈ ਸੋ ਵਿਛੜੈ ਸੇ ਮਿਲਿਆ ਹੋਈ ਆਵਾ ਗੌਣ ਨਿਵਾਰਿਆ ਹੈ ਸਾਚਾ ਸੋਈ ਹੋਮੇ ਮਾਰ ਨਿਵਾਰਿਆ ਸੀਤਾ ਚੋਲਾ ਗੁਰਬਚਨੀ ਪਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ ਨਾਨਕ ਕਹੇ ਸਹੇਲਿਓ ਸੋ ਖਰਾ ਪਿਆਰਾ ਖਮਸੇ ਕੇਰੀਆਂ ਦਾਸੀਆਂ ਸੱਚ ਅਕਸੋ ਹਮਾਰਾ ਸੂਈ ਮਹਲਾ ਪਹਿਲਾ ਜਿਨ ਕੋ ਭਾਂਡੇ ਭਾਉਤ ਨਾ ਸਵਾਰ ਸੀ ਸੁਖੀ ਕਰੇ ਪਸਾਉ ਦੁਖ ਵਿਸਾਰ ਸੀ ਸਹਿਸਾ ਮੂਲੇ ਨਾਇ ਸਰਪੁਰਤਾ ਸੀ ਨਾ ਮਿਲਿਆ ਗੁਰਿਆਏ ਜਿਨ ਕੋ ਲਿਖਿਆ ਅੰਮ੍ਰਿਤ ਹਰਿ ਕਾ ਨਾਉ ਦੇਵੇ ਦਿਖਿਆ ਚਾਲੇ ਸੁਗੁਰ ਭਾਏ ਭਵੇ ਸੋ ਭੀਖਿਆ ਜਾਂ ਕੋ ਮਹਿਲ ਹਜੂਰ ਦੂਜੇ ਨਿਵੇ ਕਿਸ ਦਰ ਦਰਵਾਣੀ ਨਾਏ ਮੂਲੇ ਪੁੱਛ ਦਿਸ ਛੁੱਟੇ ਜਾਂ ਕੇ ਬੋਲ ਸਾਹਿਬ ਨਦਰੀ ਨਦਰ ਜਿਸ ਕੱਲੇ ਆਣੇ ਆਪ ਜਿਸ ਨਾਈ ਦੂਜਾ ਮਤੇ ਕੋਏ ਢਾਇਓ ਸਾਰੇ ਸਾਜ ਜਾਣੇ ਸਭ ਸੋਏ ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ ਸੂਈ ਮਹਲਾ ਪਹਿਲਾ ਭਾਂਡਾ ਅੱਛਾ ਸੋਏ ਜੋ ਭਾਵ ਸੀ ਭਾਂਡਾ ਆਤਮਲੀਨ ਤੋਤਾ ਅੱਛਾ ਨਾ ਹੋਏ ਸੀ ਗੁਰਦੁਆਰੇ ਹੋਏ ਸੋਜੀ ਪਾਏ ਸੀ ਏਤ ਦੁਆਰੇ ਹੋਏ ਅੱਛਾ ਹੋਏ ਸੀ ਮੈਲੇ ਅੱਛੇ ਕਾ ਵਿਚਾਰਿਆ ਵਰਤਾਏ ਸੀ ਮਤ ਕੋ ਜਾਣੇ ਜਾਏ ਅੱਗੇ ਪਾਏ ਸੀ ਜੇਖਾ ਕਰਮ ਕਮਾਏ ਤੇਖਾ ਹੋਏ ਸੀ ਅੰਮ੍ਰਿਤ ਕਾ ਨਾਉ ਆਪ ਵਰਤਾਏ ਸੀ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇ ਸੀ ਮਾਨਸ ਕਿਆ ਵਿਚਾਰਾ ਤਹਿ ਲੋਕ ਸੁਣ ਆਏ ਸੀ ਨਾਨਕ ਆਪ ਨਿਹਾਲ ਸਭ ਕੁਲ ਤਾਰ ਸੀ ਸੋਈ ਮਹਲਾ ਪਹਿਲਾ ਜੋਗੀ ਹੋਵੇ ਜੋਗ ਵੈ ਭੋਗੀ ਹੋਵੇ ਖਾਏ ਤਪਿਆ ਹੋਵੇ ਤਪ ਕਰੇ ਤੀਰਥ ਮਲ ਨਾਏ ਤੇਰਾ ਸਦੜਾ ਸੁਣੀ ਜੇ ਭਾਈ ਜੇ ਕੋ ਕਹੇ ਲਾਏ ਰਹਾਉ ਜੈਸਾ ਬੀਜੇ ਸੋ ਲੂਣੈ ਸੋ ਖੱਟੇ ਸੋ ਖਾਏ ਅੱਗੇ ਪੁੱਛ ਨਾ ਹੋਵਈ ਜੇ ਸੋ ਨਿਸ਼ਾਨੇ ਜਾਏ ਸੇ ਸਰ ਨਿਸ਼ਾਨੇ ਜਾਏ ਤੈ ਸੋ ਜੈਸਾ ਕੱਢੀਐ ਜੈਸੀ ਕਰ ਕਮਾਏ ਸੋ ਨਾ ਆਵਈ ਸੋ ਦਮ ਬਿਰਥਾ ਜਾਏ ਇਹ ਤਨ ਵੇਚੀ ਵੈ ਕਰੀ ਜੇ ਕੋ ਲਏ ਵਿਕਾਏ ਨਾਨਕ ਕਮ ਨ ਆਵਣੀ ਜਿਤ ਤਨ ਨਾਹੀ ਸੱਚਾ ਨਾਉ ਸੂਈ ਮਹਲਾ ਪਹਿਲਾ ਗੁਰਮਤਿ ਨਗਰੀ ਖੋਜ ਖੁਜਾਈ ਹਰ ਹਰ ਨਾਮ ਪਦਾਰਥ ਪਾਈ ਮੇਰੇ ਮਨ ਹਰ ਹਰ ਸਾਂਤ ਵਸਾਈ ਤਿਸਨਾ ਅਗਨ ਬਜੀ ਕਿਨ ਅੰਤਰ ਗੁਰ ਮਿਲਿਐ ਸਭ ਭੁਖ ਗਵਾਈ ਰਹਾਉ ਹਰ ਗੁਣ ਗਾਵਾਂ ਜੀਵਾਂ ਮੇਰੀ ਮਾਈ ਸਤਿਗੁਰ ਦਿਆਲ ਗੁਰੂ ਨਾਮ ਦਿਰੜਾਈ ਹੋ ਹਰ ਪ੍ਰਭ ਪਿਆਰਾ ਢੂੰਡ ਢੁੰਡਾਈ ਸਤ ਸੰਗਤ ਮਿਲ ਹਰ ਰਸ ਪਾਈ ਤੁਰ ਮਸਤਕ ਲੇਖ ਲਿਖੀ ਹਰ ਪਾਈ ਗੁਰੂ ਨਾਨਕ ਤੁਠਾ ਮੇਲੇ ਹਰ ਭਾਈ ਸੁਹੀ ਮਹੱਲਾ ਚੌਥਾ ਹਰ ਕਿਰਪਾ ਕਰੇ ਮਨ ਹਰ ਰੰਗ ਲਾਏ ਗੁਰਮੁਖ ਹਰ ਹਰ ਨਾਮ ਸਮਾਏ ਹਰ ਰੰਗ ਰਾਤਾ ਮਨ ਰੰਗ ਮਾਣੇ ਸਦਾ ਆਨੰਦ ਰੰਗੈ ਦਿਨ ਰਾਤੀ ਪੂਰੇ ਗੁਰ ਕੈ ਸ਼ਬਦ ਸਮਾਣੇ ਰਹਾਉ ਹਰ ਰੰਗ ਕੋ ਲੋਚੈ ਸਭ ਕੋਈ ਗੁਰਮੁਖ ਰੰਗ ਚਲੂਲਾ ਹੋਈ
ਮਨ ਮੁਖ ਮੁਗਧ ਨਰ ਕੋਰਾ ਹੋਏ, ਜਿਸੋਂ ਲੋਚੈ ਰੰਗ ਨ ਹੋਵੈ ਕੋਇ। ਨਦਰ ਕਰੇ ਤਾਂ ਸਤਿਗੁਰ ਪਾਵੈ, ਨਾਨਕ ਹਰ ਰਸ ਹਰ ਰੰਗ ਸਮਾਵੈ। ਸੂਹੀ ਮਹੱਲਾ ਚੌਥਾ। ਜੀਵਾ ਹਰ ਸਰਈ ਅਕਾਏ, ਗੁਰਮੁਖ ਪੀਵੈ ਸਹਿ ਸਮਾਏ। ਹਰ ਰਸ ਜਨ ਚਾਖੋ ਜੇ ਭਾਈ, ਤੂੰ ਅਤ ਅਨੰਤ ਸਾਧ ਲੁਭਾਈ। ਰਹਾਉ ਗੁਰਮਤਿ ਰਸ ਰਾਖੋ ਰਤਾਰ, ਹਰ ਰਸ ਮਾਤੇ ਰੰਗ ਮੁਰਾਰ। ਮਨ ਮੁਖ ਹਰ ਚਾਖਿਆ ਨਾ ਜਾਏ, ਹਉਮੈ ਕਰੈ ਬਹੁਤੀ ਮਿਲੈ ਸਜਾਏ। ਨਦਰ ਕਰੇ ਤਾਂ ਹਰ ਰਸ ਪਾਵੈ, ਨਾਨਕ ਹਰ ਰਸ ਹਰ ਗੁਣ ਗਾਵੈ। ਸੂਹੀ ਮਹੱਲਾ ਚੌਥਾ। ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆ, ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੇ, ਕਿਸ਼ਨ ਉਤਰਿਆ ਘਰ ਜਸ ਜਾਏ। ਹਰ ਕੀ ਅਕਾਤਕਤਾ ਸੁਨੋ ਜਨ ਭਾਈ, ਜੇ ਸਹਿਸਾ ਦੁਖ ਭੂਖ ਸਭ ਲੈ ਜਾਏ। ਰਹਾਉ ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਕ ਇੱਕ ਗਾਏ। ਪਤ ਜਾਤ ਉਤਮ ਭਇਆ, ਉਚਾਰ ਵਰਨ ਪਏ ਪਗ ਆਏ। ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਸ਼ੀਪਾ ਕਹਿ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਓ ਲਿਆ ਮੁਖ ਲਾਏ। ਜਿਤਨੇ ਭਗਤ ਹਰ ਸੇਵਕਾ, ਮੁਖ 68 ਤੀਰਥ ਇਕ ਤਿਲਕ ਕਢਾਏ। ਜਨ ਨਾਨਕ ਕੋ ਆਨੰਦਨ ਪਰਸੇ, ਜੇ ਕਿਰਪਾ ਕਰੇ ਹਰ ਰਾਏ। ਸੂਹੀ ਮਹੱਲਾ ਚੌਥਾ। ਤਿਨੀ ਅੰਤਰ ਹਰਿ ਆਰਾਧਿਆ, ਜਿਨ ਕੋ ਤੁਰ ਲਿਖਿਆ ਲਿਖਤ ਲਲਾਰਾ। ਤਿਨ ਕੀ ਬਖੀਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ। ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ ਜਨਮ ਜਨਮ ਕੇ। ਸਭ ਦੁਖ ਨਿਵਾਰਨ ਹਾਰਾ। ਰਹਾਉ ਤੁਰ ਭਗਤ ਜਨਾ ਕੋ ਬਖਸ਼ਿਆ, ਹਰਿ ਅੰਮ੍ਰਿਤ ਭਗਤ ਭੰਡਾਰਾ। ਮੂਰਖ ਹੋਵੇ ਸੋ ਉਨ ਕੀ ਰੀਸ ਕਰੇ, ਤਿਸ ਹਲਤ ਪਲਤ ਮੋਕਾਰਾ। ਸੇ ਭਗਤ ਸੇ ਸੇਵਕਾ, ਜਿਨ ਹਰ ਨਾਮ ਪਿਆਰਾ। ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦ ਕੈ ਪਵੈ ਛਾਰਾ। ਜਿਸ ਘਰ ਵਿਰਤੀ ਸੋਈ ਜਾਣੈ, ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ। ਚੋ ਪੀੜੀਆ ਜੁਗਾਦ ਬਖੀਲੀ, ਕਿਨੈ ਨ ਪਾਇਓ। ਹਰ ਸੇਵਕ ਭਾਏ ਨਿਸਤਾਰਾ। ਸੂਹੀ ਮਹੱਲਾ ਚੌਥਾ। ਜਿੱਥੈ ਹਰਿ ਆਰਾਧੀਐ, ਤਿਥੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਤਬਿਦ ਲਿਆ ਨ ਜਾਈ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰਨ ਹੋਏ ਸਖਾਈ। ਰਹਾਉ ਸਤਸੰਗਤੀ ਸੰਗ ਹਰ ਤਨ ਖੱਟੀਐ, ਹੋਰ ਤੇ ਹੋਰ ਤੁਪਾਏ। ਹਰ ਤਨ ਕਿਤੈ ਨ ਪਾਈ। ਹਰ ਰਤਨੇ ਕਾ ਵਪਾਰੀਆਂ, ਹਰ ਤਨ ਧਨ ਵਿਹਾਜੇ। ਕੱਚੇ ਕੀ ਵਪਾਰੀਐ ਵਾਕ, ਹਰ ਤਨ ਲਿਆ ਨ ਜਾਈ। ਹਰ ਧਨ ਰਤਨ ਜਵੇ ਹਰ ਮਾਨਕ, ਹਰ ਤਨ ਨਾਲ ਅੰਮ੍ਰਿਤ ਵੀ ਲੈ ਵਤੈ। ਹਰ ਭਗਤੀ ਹਰ ਲਿਵ ਲਾਈ। ਹਰ ਤਨ ਅੰਮ੍ਰਿਤ ਵੇ ਲੈ ਵਤੈ ਕਾ ਬੀਜਿਆ। ਭਗਤ ਖਾਏ ਖਰਚ ਰਹੀ ਨ ਖੁੱਟੈ ਨਾਹੀ। ਹਲਤ ਪਲਤ ਹਰ ਧੰਨੇ ਕੀ, ਭਗਤਾਂ ਕੋ ਮਿਲੀ ਵਡਿਆਈ। ਹਰ ਤਾਂ ਨਿਰਭਉ ਸਦਾ ਸਦਾ ਅਸਤਰ ਹੈ ਸਾਚਾ। ਇਹ ਹਰ ਤਨ ਅਗਨੀ ਤਸਕਰੈ, ਪਾਣੀਐ ਜਮਦੂਤੈ। ਕਿਸੇ ਕਾ ਗਵਾਇਆ ਨਾ ਜਾਈ। ਹਰ ਤਨ ਕੋ ਚਕਾ ਨੀੜ ਨ ਆਵਈ, ਜਮ ਜਗਾਤੀ ਡੰਡ ਨਾ ਲਗਾਈ।
ਸਾਕਤੀ ਪਾਪ ਕਰਕੇ ਵਿਖਿਆ, ਧਨ ਸੰਚਿਆ ਤਿੰਨਾ ਇੱਕ ਵਿਖ ਨਾਲ ਨ ਜਾਈ। ਹਲਤੈ ਵੇ ਸਾਕ ਦੋਹਿਲੇ ਪਏ, ਹੱਥੋਂ ਛੁਟਕ ਗਿਆ। ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨ ਪਾਈ। ਇਹੋ ਹਰ ਧਨ ਕਾ ਸੋ ਹਰ ਆਪ ਹੈ ਸੰਤੋ। ਜਿਸਨੋ ਦੇ ਸੋ ਹਰ ਧਨ ਲੱਦ ਚਲਾਈ। ਇਸ ਹਰ ਧੰਨੇ ਕਾ ਟੋਟਾ ਕਦੇ ਨ ਆਵਈ। ਜਨ ਨਾਨਕ ਗੁਰ ਸੋਝੀ ਪਾਈ। ਸੂਹੀ ਮਹੱਲਾ ਚੌਥਾ। ਜਿਸਨੂੰ ਹਰ ਸੋ ਪ੍ਰਸੰਨ ਹੋਏ, ਸੋ ਹਰ ਗੁਣਾ ਰਵੈ। ਸੋ ਭਗਤ ਸੋ ਪਰਵਾਨ, ਤਿਸ ਕੀ ਮਹਿਮਾ ਕਿਆ ਵਰਨੀਐ। ਜਿਸ ਕੈ ਹਿਰਦੈ ਵਸਿਆ ਹਰ ਪੁਰਖ ਭਗਵਾਨ। ਗੋਵਿੰਦ ਗੁਣ ਗਾਈਐ ਜੀਉ, ਲਾਏ ਸਤਿਗੁਰੂ ਨਾਲ ਧਿਆਨ ਰਹਾਉ। ਸੋ ਸਤਿਗੁਰੂ ਸਾ ਸੇਵਾ ਸਤਿਗੁਰੂ ਕੀ। ਸਫਲ ਹੈ ਜਿਸ ਤੇ ਪਾਈਐ ਪਰਮ ਨਿਧਾਨ। ਜੋ ਦੂਜੇ ਭਾਏ ਸਾਖਤ ਕਾਮਨਾ, ਅਰਥ ਦੁਰਗੰਧ ਸਰੇਵੰਦੇ। ਸੋ ਨੀਚਲ ਸਭ ਅਗਿਆਨ। ਜਿਸਨੋ ਪ੍ਰਤੀਤ ਹੋਵੈ ਤਿਸ ਕਾ ਗਾਵਿਆ। ਥਾਇ ਪਵੈ ਸੋ ਪਾਵੈ ਦਰਗਹਿ ਮਾਨ। ਜੋ ਬਿਨ ਪ੍ਰਤੀਤੀ ਕਪਟੀ ਕੂੜੀ, ਕੂੜੀ ਅੱਖੀ ਮੀਟ ਦੇ। ਉਨਕਾ ਉਤਰ ਜਾਏਗਾ ਝੂਠ ਗਮਾਨ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾ ਹੈ ਤੇਹਾ ਕਰੀ ਵਖਿਆਨ। ਸੂਹੀ ਮਹੱਲਾ ਚੌਥਾ। ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤਹਿਸ ਕੋ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿਰ। ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਤਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੈ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ। ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰੋ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹ ਦਾਨ ਭਰੋਸਾ ਦਾਨ। ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ। ਧਰਮ ਕਾ ਜੈਕਾਰ ਬੋਲੋ ਜੀ।
ਸਿੱਖਾਂ ਦਾ ਮਾਨੀ ਵਾ ਮਤ ਉੱਚੀ, ਮਤ ਪਾਦੇ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਜੋਤੀ ਜੋਤ ਦਿਹਾੜਾ ਹੈ ਜੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਆਪ ਜੀ ਦੇ ਹਜ਼ੂਰ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸੁਮਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜੀ। ਕਰੋ ਕਿਰਪਾ, ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ 'ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ, ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ, ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ। ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰੀ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਛਿਆ ਕਰੀ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਾਚ ਕਹੋ ਸੁਨ ਲੇਹੁ ਸਬੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੁਮ ਹੋ ਸਭ ਰਾਜਨ ਕੇ ਰਾਜਾ,
ਆਪੇ ਆਪ ਗਰੀਬ ਨਿਵਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸਵਯੰ ਭਉ ਸੁਭੰ ਸਰਬਦਾ ਸਰਬ ਜੁਗਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਿਲਾ ਪੰਜਵਾ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਿਸਾ ਸਗਲ ਮਿਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਿਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰਪੂਰੇ ਤੇ ਪਾਈ ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। राजन के राजा महाराजन के महाराजा, ऐसो राज छोड़ दूजा और कौन ਧਿਆਏ ਹੈ। ਦਸਾਂ ਗੁਰੂਆਂ ਦੀ ਜਗਦੀ ਜੋਤ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੁੱਤਰ ਨਿੱਘੀ ਗੋਦ ਦੇ ਵਿੱਚ ਅੱਜ ਹਫ਼ਤਾਵਾਰੀ ਐਤਵਾਰ ਦੇ ਦੀਵਾਨਾਂ ਵਿੱਚ ਹਾਜ਼ਰੀ ਭਰੀ ਗੁਰੂ ਸਵਾਰੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਨੂੰ ਸਮਰਪਿਤ 46ਵਾਂ ਮਹਾਨਗਰ ਕੀਰਤਨ 2 ਨਵੰਬਰ ਦਿਨ ਐਤਵਾਰ ਨੂੰ ਇਸ ਗੁਰੂ ਘਰ ਦੇ ਵਿੱਚ ਜੁੱਬਾ ਸਿੱਧ ਦੀ ਧਰਤੀ 'ਤੇ ਆਪ ਸਾਰੀਆਂ ਸੰਗਤਾਂ ਰਲ ਮਿਲ ਕੇ ਸਜਾਉਣ ਜਾ ਰਹੇ ਹੋ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਦੇ ਅਖੰਡ ਜਾਪ ਚੱਲ ਰਹੇ ਨੇ। 9 ਅਖੰਡ ਪਾਠ ਸਾਹਿਬ ਕੱਲ੍ਹ ਸ਼ਨੀਚਰਵਾਰ ਸਵੇਰੇ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਸੋਮਵਾਰ ਸਵੇਰੇ ਯਾਨੀ ਕਿ ਕੱਲ੍ਹ ਸਵੇਰੇ 9 ਵਜੇ ਪਾਏ ਜਾਣੇ ਹਨ। ਜਿਨ੍ਹਾਂ ਪਰਿਵਾਰਾਂ ਨੇ ਅਖੰਡ ਜਾਪਾਂ ਦੀ ਸੇਵਾ ਲਈ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸਾਧ ਸੰਗਤ ਵੱਲੋਂ ਸਾਰੇ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ। ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦੇ ਵਿੱਚ ਗੁਰੂ ਦੇ ਲੰਗਰਾਂ ਦੇ ਵਿੱਚ ਸੇਵਾ ਕਰਕੇ ਆਪਣੀ ਸੇਵਾ ਸਫਲ ਕਰੋ ਜੀ। ਸੋ ਆਓ ਅੱਜ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ
ਤੇ ਉਹਨਾਂ ਦਾ ਜਥਾ 10:40 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਤੇ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਧਣਾ ਵਾਲੇ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਵੇਗਾ। ਉਸ ਉਪਰੰਤ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਕੀਰਤਨੀ ਜਥੇ ਪੰਜਾਬ ਤੋਂ, UK ਤੋਂ, USA ਤੋਂ ਪਹੁੰਚੇ ਨੇ, ਉਹ ਆਪ ਸੰਗਤਾਂ ਨੂੰ ਸ਼ਬਦ ਕੀਤੇ ਸਰਵਣ ਕਰਾਉਣਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਰੋਜ਼ ਸ਼ਾਮ ਨੂੰ ਕੀਰਤਨ ਦਰਬਾਰ ਸਜਾਏ ਜਾਂਦੇ ਨੇ। ਸੋ ਆਪ ਆਪਣੇ ਪਰਿਵਾਰਾਂ ਸਮੇਤ ਹਰ ਰੋਜ਼ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਆਓ ਜਥੇ ਪਾਸੋਂ ਸ਼ਬਦ ਕੀਤੇ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਜੋ ਜਲ ਮੈਂ ਜਲ ਆਏ ਖਟਨਾ ਤਿਉ ਜੋਤੀ ਸੰਗ ਜੋਤ ਸਮਾਨਾ ਸਤਿਗੁਰ ਆਗੈ ਸੀਸ ਭੇਟ ਦੇਉ ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੀ ਪਾਵੈ ਜੇ ਸਤਿਗੁਰ ਸਾਚੀ ਪਾਵੈ ਸਤਿਗੁਰ ਆਗੈ ਸੀਸ ਭੇਟ ਦੇਉ ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੀ ਪਾਵੈ ਜੇ ਸਤਿਗੁਰ ਸਾਚੀ ਪਾਵੈ ਆਪੇ ਦਇਆ ਕਰੋ ਪ੍ਰਭ ਦਾਤੇ ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ ਨਾਨਕ ਅੰਕ ਸਮਾਵੈ ਸਤਿਗੁਰ ਆਗੈ ਸੀਸ ਭੇਟ ਦੇਉ ਸਤਿਗੁਰ ਆਗੈ
ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਪਾਵੈ, ਜੇ ਸਤਿਗੁਰ ਸਾਚੇ ਪਾਵੈ। गुर पारस हम लोग, गुर पारस हम लोग, मिल कंचन होया राम, मिल कंचन होया राम। ज्योति ज्योत मिलाए कै, ज्योति ज्योत मिलाए कै, काया गढ़ सोया राम, काया गढ़ सोया राम, काया गढ़ सोया राम, काया गढ़ सोया राम। सतगुर आगे सीस भेट देओ, सतगुर आगे सीस भेट देओ जे सतगुर साचे पावे, जे सतगुर साचे पावे। सतगुर आगे सीस भेट देओ, सतगुर आगे सीस भेट देओ जे सतगुर साचे पावे, जे सतगुर साचे पावे। काया गढ़ सोहेया मेरे प्रभ मोहेया, काया गढ़ सोया मेरे प्रभ क्यों सास गिरास विसारिए विसारिए, क्यों सास गिरास विसारिए विसारिए। काया गढ़ सोहेया मेरे प्रभ मोहेया, काया गढ़ सोहेया मेरे प्रभ मोहेया, क्यों सास गिरास विसारिए, क्यों सास गिरास विसारिए। अदिष्ट अगोचर पकड़िया गुर सबदी, अदृष्ट अगोचर पकड़िया गुर सबदी,
ਓ ਸਤਿਗੁਰ ਕੈ ਬਲਹਾਰੀਐ, ਓ ਸਤਿਗੁਰ ਕੈ ਬਲਹਾਰੀਐ, ਓ ਸਤਿਗੁਰ ਕੈ ਬਲਹਾਰੀਐ, ਓ ਸਤਿਗੁਰ ਕੈ ਬਲਹਾਰੀਐ। ਸਤਿਗੁਰ ਆਗੈ ਸੀਸ ਭੇਟ ਦਿਓ, ਸਤਿਗੁਰ ਆਗੈ ਸੀਸ ਭੇਟ ਦਿਓ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਆਪੇ ਦਇਆ ਕਰਿਓ ਪ੍ਰਭ ਦਾਤੇ, ਆਪੇ ਦਇਆ ਕਰੋ ਪ੍ਰਭ ਦਾਤੇ। ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ। ਸਤਿਗੁਰ ਆਗੈ ਸੀਸ ਭੇਟ ਦਿਓ, ਸਤਿਗੁਰ ਆਗੈ ਸੀਸ ਭੇਟ ਦਿਓ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਆਗੈ ਸੀਸ ਭੇਟ ਦਿਓ, ਸਤਿਗੁਰ ਆਗੈ ਸੀਸ ਭੇਟ ਦਿਓ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਸਤਿਗੁਰ ਆਗੈ ਸੀਸ ਭੇਟ ਦਿਓ, ਸਤਿਗੁਰ ਆਗੈ ਸੀਸ ਭੇਟ ਦਿਓ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਜੋ ਜਲ ਮੈਂ ਜਲ ਆਈ ਖਟਾਨਾ, ਜੋ ਜਲ ਮੈਂ ਜਲ ਆਈ ਖਟਾਨਾ। ਜੋ ਜਲ ਮੈਂ ਜਲ ਆਈ ਖਟਾਨਾ, ਜੋ ਜਲ ਮੈਂ ਜਲ ਆਈ ਖਟਾਨਾ। ਤਿਉ ਜੋਤੀ ਸੰਗ ਜੋਤ ਸਮਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜੋ ਜਲ ਮੈਂ ਜਲ ਆਈ ਖਟਾਨਾ,
ਕਬਹੂ ਸਾਧ ਸੰਗਤ ਇਹ ਪਾਵੇ, ਕਬਹੂ ਸਾਧ ਸੰਗਤ ਇਹ ਪਾਵੇ, ਉਸ ਅਸਥਾਨ ਤੇ ਬਉਰ ਨਾ ਆਵੇ। ਉਸ ਅਸਥਾਨ ਤੇ ਬਉਰ ਨਾ ਆਵੇ, ਉਸ ਅਸਥਾਨ ਤੇ ਬਉਰ ਨਾ ਆਵੇ, ਉਸ ਅਸਥਾਨ ਤੇ ਬਉਰ ਨਾ ਆਵੇ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ। ਤਿਉ ਜੋਤੀ ਸੰਗ ਜੋਤ ਸਮਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ। ਅੰਤਰ ਹੋਏ ਗਿਆਨ ਪ੍ਰਗਾਸ, ਅੰਤਰ ਹੋਏ ਗਿਆਨ ਪ੍ਰਗਾਸ। ਉਸ ਅਸਥਾਨ ਕਾ ਨਹੀਂ उस स्थान का नहीं विनाश। मन तन नाम रते एक रंग, सदा बसै पार ब्रह्म कै संग। अंतर होए ज्ञान प्रगास, अंतर होए ज्ञान प्रगास। उस स्थान का नहीं विनाश, उस स्थान का नहीं विनाश, उस स्थान का नहीं विनाश, उस स्थान का नहीं विनाश। जो जल में जल आए खटाना, जो जल में जल आए खटाना। त्यों ज्योति संग ज्योत समाना, त्यों ज्योति संग ज्योत समाना। जो जल में जल आए खटाना, जो जल में जल आए खटाना। मन तन नाम रते एक रंग, मन
ਮਨ ਤਨ ਨਾਮ ਰਤੇ ਇਕ ਰੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ। ਤਿਉ ਜੋਤੀ ਸੰਗ ਜੋਤ ਸਮਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਮਿਟ ਗਏ ਗਵਨ ਗਵਨ ਆਏ ਬਿਸਰਾਮ। ਨਾਨਕ ਪ੍ਰਭ ਕੈ ਨਾਨਕ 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 ਪ੍ਰਭ ਕੈ ਸਦ ਕੁਰਬਾਨ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ, ਨਾਨਕ ਪ੍ਰਭ ਕੈ ਸਦ ਕੁਰਬਾਨ, ਨਾਨਕ ਪ੍ਰਭ ਕੈ ਸਦ ਕੁਰਬਾਨ, ਨਾਨਕ ਪ੍ਰਭ ਕੈ ਸਦ ਕੁਰਬਾਨ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ। ਤਿਉ ਜੋਤੀ ਸੰਗ ਜੋਤ ਸਮਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ। ਤਿਉ ਜੋਤੀ ਸੰਗ ਜੋਤ ਸਮਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜੋ ਜਲ ਮੈਂ ਜਲ ਆਏ ਖਟਾਨਾ, ਜੋ ਜਲ ਮੈਂ ਜਲ ਆਏ ਖਟਾਨਾ, ਜਲ ਆਏ ਖਟਾਨਾ, ਜਲ ਆਏ ਖਟਾਨਾ। ਜੋ ਜਲ ਮੈਂ ਜਲ ਆਏ ਖਟਾਨਾ, ਜਲ ਆਏ ਖਟਾਨਾ। ਇੰਨੀ ਕੀਰਤਨ ਦੀ ਹਾਜ਼ਰ ਪਵਨ ਕਰਨਾ ਜੀ। ਭੁੱਲਾ ਚੁੱਕਾ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ
ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਸੋ ਅੱਜ ਦਾ ਦਿਹਾੜਾ 10ਵੇਂ ਨਾਨਕ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੋਤੀ ਜੋ ਦਿਹਾੜਾ ਹੈ। ਸੋ ਅੱਜ ਇਹ ਸਵੇਰ ਦਾ ਅਤੇ ਸ਼ਾਮ ਦਾ ਦੀਵਾਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਜੋਤੀ ਜੋ ਦਿਹਾੜੇ ਨੂੰ ਸਮਰਪਿਤ ਹੈ। ਸੋ ਅੱਜ ਦੇ ਦੀਵਾਨ ਦੇ ਵਿੱਚ ਆਪਾਂ ਧੰਨ ਧੰਨ ਕਲਗੀਧਰ ਪਾਤਸ਼ਾਹ ਅਤੇ ਉਹਨਾਂ ਦੇ ਜੀਵਨ ਬਾਰੇ ਸ਼ਾਮ ਦੇ ਦੀਵਾਨਾਂ ਵਿੱਚ ਵਿਚਾਰ ਕਰਾਂਗੇ। ਸੋ ਆਓ ਦਾਸ ਬੇਨਤੀ ਕਰਦਾ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲੇ ਤੋਂ ਉਹਨਾਂ ਦਾ ਜਥਾ 11:30 ਤੱਕ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਉਸ ਉਪਰੰਤ ਕੀਰਤਨੀਏ ਭਾਈ ਸਾਹਿਬ ਭਾਈ ਕਿਰਨਜੀਤ ਸਿੰਘ ਜੀ ਯੂਕੇ ਵਾਲੇ ਅਤੇ ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ ਦੋਨੋਂ ਜਥੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ ਜੀ। ਸੌ ਜਥੇ ਪਾਸੋਂ ਢਾਡੀ ਦਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਹਾਂ ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ,
ਗਮੜਾ ਬਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਨੰਦ ਗੁਣੀ ਨੇ ਧਾਨ ਗੁਰੂ ਗਰੀਬ ਨਿਵਾਸ ਜੀ ਬੋਲਣਾ ਜੀ। ਸਤਨਾਮ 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 ਸ਼੍ਰੀ ਵਾਹਿਗੁਰੂ। ਕਲਗੀ ਵਾਲੇ ਸਤਿਗੁਰ ਕਲਗੀ ਵਾਲੇ ਸਤਿਗੁਰ ਕਲਗੀ ਵਾਲੇ ਸਤਿਗੁਰ ਦੀਨ ਦੁਨੀ ਦੇ ਮਾਲਕ ਨੇ। ਉਹ ਕਲਗੀ ਵਾਲੇ ਸਤਿਗੁਰ ਦੀਨ ਦੁਨੀ ਦੇ ਮਾਲਕ ਨੇ। ਉਹ ਕਰੀਆਂ ਦੇਸ਼ ਧਰਮ ਦੀ ਖਾਤਰ ਕਠਨ ਨੀਚਾ ਤਾਈਂ ਉੱਚਾ ਨੀਚਾ ਤਾਈਂ ਉੱਚਾ ਉਹ ਨੀਚਾ ਤਾਈਂ ਉੱਚਾ ਕੀਤਾ ਮੇਰੇ ਗੋਬਿੰਦ ਨੇ ਸੱਚੀ ਆਖਾਂ। ਨੀਚਾ ਤਾਈਂ ਉੱਚਾ ਕੀਤਾ ਮੇਰੇ ਗੋਬਿੰਦ ਨੇ ਸੱਚੀ ਆਖਾਂ। ਉਹ ਜ਼ੁਲਮੀ ਕੋਲੂ ਪੀੜੇ ਦਿੰਦੇ ਲੋਕ ਦੋਹਾਈਆਂ। ਨੀਚਾ ਤਾਈਂ ਉੱਚਾ ਕੀਤਾ ਮੇਰੇ ਗੋਬਿੰਦ ਨੇ। ਜ਼ੁਲਮੀ ਕੋਲੂ ਪੀੜੇ ਦਿੰਦੇ ਲੋਕ ਉਹ ਜ਼ੁਲਮੀ ਕੋਲੂ ਪੀੜੇ ਦਿੰਦੇ ਲੋਕ। ਉਹ ਨਿਰਮੋਹਾ ਬਾਪੂ ਉਹ ਨਿਰਮੋਹਾ ਬਾਪੂ ਉਹ ਨਿਰਮੋਹਾ ਬਾਪੂ ਕੰਡਿਆਂ ਉੱਤੇ ਸੌਂ ਗਿਆ ਸੱਚੀ ਆਖਾਂ। ਉਹ ਨਿਰਮੋਹਾ ਬਾਪੂ ਕੰਡਿਆਂ ਉੱਤੇ ਸੌਂ ਗਿਆ ਸੱਚੀ ਆਖਾਂ। ਉਹ ਖਾਤਰ ਸਿੱਖ ਪੰਥ ਲਈ ਕੋਮਲ ਜਿੰਦਾ ਲੁਟਾਈਆਂ। ਸੌਂ ਗਿਆ ਉਹ ਨਿਰਮੋਹਾ ਹਾਂ ਉਹ ਨਿਰਮੋਹਾ ਬਾਪੂ ਉਹ ਨਿਰਮੋਹਾ ਬਾਪੂ ਕੰਡੀਆਂ ਉੱਤੇ ਸੌਂ ਗਿਆ। ਖਾਤਰ ਸਿੱਖ ਕੌਮ ਲਈ ਖਾਤਰ ਸਿੱਖ ਪੰਥ ਦੀ ਕੋਮਲ ਜਿੰਦਾਂ ਲੁਟਾਈਆਂ। ਕਲਗੀ ਵਾਲਿਆ ਤੇਰੀਆਂ ਕਰਨੀਆਂ ਤਾਂ ਕਲਗੀ ਵਾਲਿਆ ਤੇਰੀਆਂ ਕਰਨੀਆਂ ਤਾਂ ਹੁੰਦਾ ਦੁਨੀਆ ਦੇ ਤਾਈਂ ਬਲਿਹਾਰ ਤੱਕਿਆ। ਭੀਖਣ ਸ਼ਾਹ ਤੇ ਬੁੱਧੂ ਸ਼ਾਹ ਪੀਰ ਹੋਰਾਂ ਉਹ ਤੇਰੇ ਵਿੱਚੋਂ ਸੀ ਅੱਲਾ ਦਾ ਦੀਦਾਰ ਤੱਕਿਆ। ਧਨੀ ਤੇਗ ਤੇ ਦੇਗ ਉਹ ਧਨੀ ਤੇਗ ਤੇ ਦੇਗ ਤਲਵਾਰ ਦਾ ਵੀ ਉਹ ਤੈਨੂੰ ਜਾਫਰ ਗਰੀਬਾਂ ਦਾ ਯਾਰ ਤੱਕਿਆ। ਤੈਨੂੰ ਜਾਫਰ ਗਰੀਬਾਂ ਦਾ ਯਾਰ ਤੱਕਿਆ। ਉਹ ਨਿਰਮੋਹਾ ਬਾਪੂ ਕੰਡਿਆਂ ਉੱਤੇ ਸੌਂ ਗਿਆ ਉਹ ਨਿਰਮੋਹਾ ਬਾਪੂ ਕੰਡਿਆਂ ਉੱਤੇ ਸੌਂ ਗਿਆ। ਖਾਤਰ ਸਿੱਖ ਪੰਥ ਲਈ ਕੋਮਲ ਜਿੰਦਾ ਲੁਟਾਈਆਂ। ਚਿੱਠੀ
ਜਫਰਨਾਮਾ, ਚਿੱਠੀ ਜਫਰਨਾਮਾ, ਉਹ ਚਿੱਠੀ ਜਫਰਨਾਮਾ ਜਿੱਤ ਦੀ ਲਿਖੀ ਓ ਰੰਗੇ ਨੂੰ ਸੱਚ ਆਖਾਂ, ਉਹ ਚਿੱਠੀ ਜਫਰਨਾਮਾ ਜਿੱਤ ਦੀ ਲਿਖੀ ਓ ਰੰਗੇ ਨੂੰ ਸੱਚ ਆਖਾਂ। ਉਹ ਸੁਣਦੇ ਸਾਰ ਕਰ ਗਿਆ ਸੀ ਸਮਰਾਟ ਚੜਾਈਆਂ ਹੋ ਚਿੱਠੀ ਜਫਰਨਾਮਾ ਜਿੱਤ ਦੀ ਲਿਖੀ ਓ ਰੰਗੇ ਨੂੰ, ਚਿੱਠੀ ਜਫਰਨਾਮਾ ਜਿੱਤ ਦੀ ਲਿਖੀ ਓ ਰੰਗੇ ਨੂੰ, ਉਹ ਸੁਣਦੇ ਸਾਰ ਕਰ ਗਿਆ ਸੀ ਸਮਰਾਟ ਚੜਾਈਆਂ। ਬੰਦਾ ਸਿੰਘ ਬਹਾਦਰ, ਉਹ ਬੰਦਾ ਸਿੰਘ ਬਹਾਦਰ, ਉਹ ਬੰਦਾ ਸਿੰਘ ਬਹਾਦਰ ਭੇਜਿਆ ਵੱਲ ਪੰਜਾਬ ਦੇ ਸੱਚ ਆਖਾਂ। ਉਹ ਮੁੱਠੀ ਭਰ ਸਿੰਘਾਂ ਨੇ ਫੌਜਾਂ ਮਾਰ ਮੁਕਾਈਆਂ ਹੋ ਬਹਾਦਰ ਭੇਜਿਆ ਵੱਲ, ਉਹ ਬੰਦਾ ਸਿੰਘ ਬਹਾਦਰ ਭੇਜਿਆ ਵੱਲ, ਉਹ ਮੁੱਠੀ ਭਰ ਸਿੰਘਾਂ ਨੇ ਫੌਜਾਂ ਮਾਰ ਮੁਕਾਈਆਂ। ਸੀਬੀਆ ਸਦਾ ਆ ਗਿਆ, ਸੀਬੀਆ ਸਦਾ ਆ ਗਿਆ, ਉਹ ਸੀਬੀਆ ਸਦਾ ਆ ਗਿਆ ਤੁਰ ਦਰਗਾਹੋਂ ਹਲਕ ਦਾ ਸੱਚ ਆਖਾਂ। ਉਹ ਲਾਂਡਰਾਂ ਵਾਲਿਆ ਤਾਂ ਬਲਬੀਰ ਸੰਗਤਾਂ ਗੁਰੂ ਗ੍ਰੰਥ ਲੜ ਲਾਈਆਂ ਹੋ निर्जुर रूप हो के सुंदर स्वरूप हो के भूपन के भूप हो के दाता महादान प्राण के बचैया दूध पूत के दबैया रोग सोग के मटैया कि दुमानी महामान हो कलगियां वालिया तेरियां करनियां दा ना हिसाब कोई ते ना जवाब कोई तेरी तेग ने छोया राग जेड़ा ते छो सकी ना होर रबाब कोई जेड़ा बुट्टा गुरसिੱਖੀ दा ला गया तू ਉਹਦੇ ਤੁਲਨਾ ਹੋਰ ਗੁਲਾਬ ਕੋਈ ਬਖਸ਼ ਗਿਓ ਸਰਦਾਰੀ ਜੋ ਖਾਲਸੇ ਨੂੰ ਉਹਦੇ ਤੁਲਨਾ ਹੋਰ ਸ਼ਬਾਬ ਕੋਈ ਕਿਸੇ ਨੇ ਪੁੱਛਿਆ ਮਹਾਰਾਜ ਆਪਣੇ ਖਾਲਸੇ ਨੂੰ ਕਿਹੜੀ ਐਸੀ ਅਨਮੋਲ ਵਸਤ ਬਖਸ਼ ਕੇ ਚੱਲੇ ਹੋ ਤੇ ਕਲਗੀਧਰ ਦਾ ਜਵਾਬ ਸੀ ਐਸੀ ਵਸਤ ਜਗਤ ਮੈਂ ਨਹੀਂ ਵਾਹ ਬਈ ਜੋ ਮੈਂ ਦਈ ਖਾਲਸੇ ਨਹੀਂ ਕਹਿੰਦੇ ਖਾਲਸੇ ਤੋਂ ਕੁਝ ਲੁਕੋ ਕੇ ਹੀ ਨਹੀਂ ਰੱਖਿਆ ਜਬ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦੇਹੂ ਮੈਂ ਸਾਰਾ ਪਰ ਮਹਾਰਾਜ ਨੇ ਕਿਹਾ ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੋ ਇਨਕੀ ਪ੍ਰਤੀਤ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਦੀ ਮੌਜ ਦੇ ਅੰਦਰ ਖਾਲਸਾ ਹੋਇਆ ਪ੍ਰਗਟ ਜਿਹੜਾ ਪ੍ਰਗਟ ਹੁੰਦਾ ਉਹ ਕਦੇ ਮਰਦਾ ਨਹੀਂ ਧੰਨ ਗੁਰੂ ਨਾਨਕ ਸਾਹਿਬ ਅੱਜ ਵੀ ਸਾਡੇ ਕੋਲ ਹੀ ਆ ਅੱਜ ਵੀ ਉਹਨਾਂ ਦੇ ਦਰਸ਼ਨ ਦਿਦਾਰੇ ਸ਼ਬਦ ਵਿੱਚ ਹੁੰਦੇ ਆ ਭਾਈ ਗੁਰਦਾਸ ਜੀ ਨੇ ਲਿਖਿਆ ਸਤ ਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜਿਉ ਕਰ ਸੂਰਜ ਨਿਕਲਿਆ ਤਾਰੇ ਛੱਪੇ ਅੰਧੇਰ ਪਲੋਆ ਤੇ ਫਿਰ ਦੂਸਰੇ ਭਾਈ ਗੁਰਦਾਸ ਜੀ ਜਿਨ੍ਹਾਂ ਲਿਖਿਆ ਬਹਿ ਪ੍ਰਗਟਿਓ ਮਰਦ ਗੰਮੜਾ ਵਰਿਆਮ ਅਕੇਲਾ ਇੱਕੋ ਹੀ ਆ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਆਪੇ ਗੁਰੂ ਤੇ ਆਪੇ ਚੇਲਾ ਆਪੇ ਅੰਮ੍ਰਿਤ ਵੰਡਿਆ ਤੇ ਆਪੇ ਹੱਥ ਜੋੜ ਕੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਮੰਗਿਆ ਉਹਨਾਂ ਵਰਗਾ ਕੌਣ ਹੋ ਸਕਦਾ ਕਈ ਫਿਰਦੇ ਸੀ ਮਹਾਰਾਜ ਦੀਆਂ ਰੀਸਾਂ ਕਰਦੇ ਆ ਪਰ ਮਹਾਰਾਜ ਦੀ ਜੁੱਤੀ ਦੇ ਨੋਕ ਦੇ ਬਰਾਬਰ ਵੀ ਸੱਚ ਆ ਬਈ ਜਿਹੜੇ ਮਹਾਰਾਜ ਦੀਆਂ ਰੀਸਾਂ ਕਰਦੇ ਸੀ ਨਾ ਜਦੋਂ ਜੱਜ ਦੇ ਮੂਹਰੇ ਪੇਸ਼ੀ ਪਈ ਪਿਸ਼ਾਬ ਪਤੰਦਰ ਦਾ ਵਿੱਚ ਹੀ ਨਿਕਲ ਗਿਆ ਤੇ ਰੀਸਾਂ ਕਰਦਾ ਸੀ ਗੁਰੂ ਗੋਬਿੰਦ ਸਿੰਘ ਦੀਆਂ ਉਹ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਪੰਥ ਬਈ ਵਾਹ ਮਹਾਰਾਜ ਦੇ ਸਾਜੇ ਖਾਲਸੇ ਅੱਜ ਵੀ ਚਾਹੇ ਜੇਲ੍ਹਾਂ 'ਚ ਬੰਦ ਨੇ ਉਹ ਇਹ ਥੋੜੀ ਆ ਵੀ ਕਿਸੇ ਨੂੰ ਲਾਮੇ ਦੇ ਰਹੇ ਆ ਸ਼ਿਕਵੇ ਕਰ ਰਹੇ ਆ ਅੱਜ ਵੀ ਮੇਰੀ ਕੌਮ ਦੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਕਿਤੇ ਜਗਤਾਰ ਸਿੰਘ ਤਾਰਾ ਕਿਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਤੇ ਕਿਤੇ ਹੁਣ ਲੰਮੇ ਸਮੇਂ ਤੋਂ
NSA ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅੱਜ ਵੀ ਚੜ੍ਹਦੀ ਕਲਾ 'ਚ ਬੈਠੇ ਆ। ਅੱਜ ਵੀ ਇੱਕੋ ਗੱਲ ਕਹਿੰਦੇ ਆ ਕਿ ਘੱਟ ਬੰਦ ਦੇ ਤੂੰ ਨੇਜਿਆਂ ਤੇ ਟੰਗਦੇ, ਤੂੰ ਪੱਠੀਆਂ 'ਚ ਝੌਂਕਦੇ, ਤੂੰ ਆਰਿਆਂ ਨੂੰ ਸੌਂਪ ਦੇ, ਸਾਡੀ ਜ਼ਬਾਨੀ ਬਲ ਕੇ, ਸਾਡੀ ਜਵਾਨੀ ਕੱਢ ਕੇ ਕਾਵੇਗੀ ਇੱਕੋ ਰਾਗਣੀ ਕੇ ਧਰਮ ਪਿੱਛੇ ਮਰਨ ਵਿੱਚ ਦਸ਼ਮੇਸ਼ ਦੇ ਦੁਲਾਰਿਆਂ ਦੀ। ਜਿੰਦ ਲਈ ਸਕੂਨ ਹੈ, ਜਾਨ ਲਈ ਸਕੂਨ ਹੈ, ਕੋਈ ਜ਼ੁਲਮ ਕੋਈ ਸਿਤਮ ਸਾਨੂੰ ਚੁਕਾ ਸਕਦਾ ਨਹੀਂ, ਸਾਨੂੰ ਮੁਕਾ ਸਕਦਾ ਨਹੀਂ। ਕਿਉਂ? ਕਿਉਂ ਜੀ? ਕਿਉਂਕਿ ਮੱਲੀ ਸਾਹਿਬ ਸਾਡੀਆਂ ਰਗਾਂ 'ਚ ਗੁਰੂ ਗੋਬਿੰਦ ਸਿੰਘ ਦਾ ਖੂਨ। ਬਈ ਵਾਹ, ਇਹ ਗੁਰੂ ਗੋਬਿੰਦ ਸਿੰਘ ਦਾ ਪੰਥ, ਇਹ ਨਾ ਕਦੇ ਝੁਕਿਆ ਤੇ ਨਾ ਕਦੇ ਝੁਕਾਇਆ ਜਾਣਾ, ਨਾ ਕਦੇ ਮੁੱਕਿਆ ਨਾ ਮੁਕਾਇਆ ਜਾਣਾ। ਪੰਜਾਬ 'ਚ ਬਿਪਤਾ ਵੀ ਬਣ ਜੇ, ਪਰ ਜਿਹੜਾ ਪੰਜਾਬ ਆ ਬਾਹਰ ਬੈਠਾ ਨਾ, ਆ NRI ਭਰਾ, ਅੱਜ ਪੰਜਾਬ 'ਚ ਹੜ੍ਹ ਆਏ ਤੇ ਪੰਜਾਬ ਨੇ ਕਿਸੇ ਅੱਗੇ ਹੱਥ ਥੋੜੀ ਅੱਡਿਆ। ਬਿਲਕੁਲ ਬਈ, ਪੰਜਾਬ ਦੇ ਜੰਮੇ ਪੰਜਾਬ ਦੇ ਨਾਲ ਚਟਾਨ ਵਾਂਗ ਖੜੇ ਆ। ਪੰਜਾਬ ਦੇ ਜੰਮੇ ਅੱਜ ਵੀ ਵੱਡੀਆਂ ਸੇਵਾਵਾਂ ਪੰਜਾਬ ਦੇ ਵਿੱਚ ਨਿਭਾ ਰਹੇ ਆ। ਕਈ ਵਾਰੀ ਪੰਜਾਬ ਡਿੱਗਿਆ ਤੇ ਕਈ ਵਾਰੀ ਉੱਠਿਆ, ਪਰ ਕਦੇ ਡੋਲਿਆ ਨਹੀਂ। ਸੱਚ ਕਦ ਡਰਦਾ ਕੰਧਾਂ ਤੋਂ, ਸੱਚ ਕਦ ਡਰਦਾ ਤਲਵਾਰਾਂ ਤੋਂ, ਸੱਚ ਕਦ ਡਰਿਆ ਉਸ ਸਮੇਂ ਦੇ ਹਾਕਮ ਤੋਂ, ਤੇ ਸੱਚ ਕਦ ਡਰਿਆ ਲਲਕਾਰਾਂ ਤੋਂ। ਆ ਜਿਹੜੇ ਜਜ਼ਬੇ ਆ ਨਾ, ਇਹ ਗੁਰੂ ਗੋਬਿੰਦ ਸਿੰਘ ਨੇ ਦਿੱਤੇ। ਆ ਜਿਹੜੇ ਹੌਸਲੇ ਗੁਰੂ ਗੋਬਿੰਦ ਸਿੰਘ ਨੇ ਦਿੱਤੇ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜੋਤੀ ਜੋਤ ਦਿਵਸ ਮਨਾ ਰਹੇ ਹੋ, ਤੇ ਸੰਗਤ ਜੀ ਮਹਾਰਾਜ ਦੇ ਦਰਸ਼ਨ ਦਿਦਾਰੇ ਵੀ ਬਾਣੀ ਦੇ ਵਿੱਚ ਹੁੰਦੇ ਆ। ਮਹਾਰਾਜ ਕਹਿੰਦੇ ਆਤਮਾ ਗ੍ਰੰਥ ਮੈਂ, ਸ਼ਰੀਰ ਮੇਰਾ ਪੰਥ ਮੈਂ। ਪੰਜਾਂ ਪਿਆਰਿਆਂ ਦੇ ਦਰਸ਼ਨ ਕਰ ਲਿਓ। ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰੇ ਦਰਸ਼ਨ ਹੋ ਜਾਣਗੇ। ਤੇ ਪੁੱਛਿਆ ਮਹਾਰਾਜ ਕਿਤੇ ਪੰਜ ਨਾ ਹੋਣ? ਮਹਾਰਾਜ ਕਹਿੰਦੇ ਇੱਕ ਸ਼ਸਤਰ ਧਾਰੀ ਦੇ ਦਰਸ਼ਨ ਕਰ ਲਿਓ, ਫੇਰ ਵੀ ਮੇਰੇ ਦਰਸ਼ਨ ਹੋ ਜਾਣਗੇ। ਉਹ ਸੱਜਣਾ, ਆ ਦਾੜੇ ਦੇ ਦਰਸ਼ਨ ਜਦੋਂ ਕਰ ਲੇਗਾ ਨਾ, ਦਾੜੇ ਦੇ ਵਿੱਚੋਂ ਵੀ ਮੇਰੇ ਦਰਸ਼ਨ ਹੋ ਜਾਣਗੇ। ਐਸੀ ਕਿਰਪਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ। ਆਓ ਬੜੇ ਅਦਬ ਸਤਿਕਾਰ ਦੇ ਨਾਲ ਯੂਬਾ ਸਿਟੀ ਨਗਰ ਕੀਰਤਨ, ਜੋ ਪੂਰੇ ਵਰਲਡ ਦੇ ਅੰਦਰ ਮਕਬੂਲ ਹੈ, ਪੂਰੀ ਦੁਨੀਆ ਦੇ ਅੰਦਰ ਵੱਡੀਆਂ ਛਾਪਾਂ ਨੇ ਇਸ ਨਗਰ ਕੀਰਤਨ ਦੀਆਂ, ਕਿਉਂਕਿ ਲਾਈਵ ਟੈਲੀਕਾਸਟ ਨਿਤ ਚੱਲ ਰਿਹਾ ਤੇ ਸਾਨੂੰ ਪੂਰੇ USA ਦੇ ਵਿੱਚੋਂ ਨਿਤ ਫੋਨ ਆਉਂਦੇ ਆ, ਕਿਉਂਕਿ ਦੂਰ ਦਰੇਡੇ ਬੈਠੀਆਂ ਸੰਗਤਾਂ ਇਸ ਪ੍ਰੋਗਰਾਮ ਦਾ ਲਾਈਵ ਟੈਲੀਕਾਸਟ ਵੇਖ ਰਹੀਆਂ ਤੇ ਆਨੰਦ ਲੈ ਰਹੀਆਂ। ਆਓ ਅੱਜ ਦਿਨ ਦੇ ਦੀਵਾਨਾਂ ਅੰਦਰ ਹਾਜ਼ਰੀ ਭਰਨ ਵਾਸਤੇ ਆਏ ਆ, ਆਪ ਜੀ ਦੇ ਜੋੜੇ ਝਾੜਨ ਦਾ ਯਤਨ ਕਰਨ ਲੱਗੇ ਆ। ਜਿੰਨੇ ਵੀ ਸ਼ਰੀਰ ਬੈਠੇ ਹੋ, ਤੁਹਾਡੀ ਤੇ ਸਾਡੀ ਸਾਂਝ ਬਣੇ। ਬੁਲੰਦ ਆਵਾਜ਼ 'ਚ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਇਸ ਦਰ ਦੇ ਹਜ਼ੂਰੀ ਕੀਰਤਨੀ, ਬੜੀ ਕਿਰਪਾ ਹੈ ਇਹਨਾਂ ਦੋਵੇਂ ਜਥਿਆਂ ਦੇ ਉੱਤੇ। ਬਹੁਤ ਸੁਰੀਲੇ ਨੇ, ਬੜਾ ਭਿੱਜ ਕੇ ਕੀਰਤਨ ਕਰਦੇ ਨੇ। ਜਿੱਥੇ ਕੀਰਤਨ ਦੀ ਦਾਤ ਮਹਾਰਾਜ ਨੇ ਬਖਸ਼ੀ ਨਾ, ਤੇ ਉੱਥੇ ਬਹੁਤ ਸਾਰੀ ਸਿੰਘ ਨਿਮਰਤਾ ਵਾਲੇ, ਪਿਆਰ ਵਾਲੇ ਨੇ। ਮੈਂ ਸਾਰਿਆਂ ਦੇ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੇ ਆਓ, ਪਰਸੋਂ ਦੇ ਦੀਵਾਨ ਅੰਦਰ ਅਸੀਂ ਜ਼ਿਕਰ ਕੀਤਾ ਸੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦਾ ਸੀਸ ਧੜ ਤੋਂ ਅਲੱਗ ਹੋ ਗਿਆ ਦਿੱਲੀ ਦੇ ਚਾਂਦਨੀ ਚੌਂਕ ਅੰਦਰ, ਤੇ ਉਸ ਵੇਲੇ ਧੜ ਦਾ ਸੰਸਕਾਰ ਐਸਾ ਤੇ ਕੋਈ ਸ਼ਹੀਦ ਨਹੀਂ ਵੇਖਿਆ ਹੋਵੇਗਾ ਜਿਹਦੇ ਧੜ ਦਾ ਸੰਸਕਾਰ ਕਿਤੇ ਹੁੰਦਾ ਹੋਵੇ ਤੇ ਸੀਸ ਦਾ ਸੰਸਕਾਰ ਕਿਤੇ ਹੁੰਦਾ ਹੋਵੇ। ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਬਣਜਾਰੇ ਨੇ ਆਪਣੇ ਘਰ ਦੇ ਵਿੱਚ ਮਹਾਰਾਜ ਦਾ ਧੜ ਰੱਖ ਕੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਉੱਚੀ ਉੱਚੀ ਰੋਣ ਲੱਗ ਪਿਆ। ਉਹਦੇ ਕੋਲ ਇੱਕ ਹਿੰਦੂ ਵੀਰ ਆਇਆ, ਕਹਿੰਦਾ ਲੱਖੀ ਸ਼ਾਹ ਬੜਾ ਮਾੜਾ ਹੋਇਆ, ਤੇਰਾ ਘਰ ਸੜ ਗਿਆ। ਇੱਕ ਮੁਸਲਮਾਨ ਫਕੀਰ ਆਇਆ, ਕਹਿੰਦਾ ਬੜਾ ਮਾੜਾ ਹੋਇਆ, ਤੇਰਾ ਮਕਾਨ ਸੜ ਗਿਆ। ਤੇ ਲੱਖੀ ਸ਼ਾਹ ਦੀ ਹੂਕ ਨਿਕਲ ਗਈ। ਕਹਿੰਦੇ ਓਏ ਪੰਡਤਾ, ਜਿਹੜੀ ਗੀਤਾ ਦਾ ਤੂੰ ਪਾਠ ਕਰਦਾ, ਤੇਰੀ ਗੀਤਾ ਸੜ ਗਈ। ਕਾਜੀਆ ਤੇਰਾ ਕੁਰਾਨ ਸੜ ਗਿਆ। ਓਏ ਵਾਰ-ਵਾਰ ਨਾ ਆਖੋ ਕਿ ਮੇਰਾ ਮਕਾਨ ਸੜ ਗਿਆ, ਆ ਮੇਰੇ ਭਾ ਦਾ ਤੇ ਅੱਜ ਹਿੰਦੁਸਤਾਨ ਸੜ ਗਿਆ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਐ ਗੁਰੂ ਤੇਗ ਬਹਾਦਰ ਸ੍ਰਿਸ਼ਟ ਦੀ ਚਾਦਰ, ਤੁਹਾਡਾ ਪੂਰਾ ਸਤਿਕਾਰ ਨਹੀਂ ਹੋ ਸਕਿਆ। ਕਵੀਆਂ, ਆਲਮਾਂ, ਆਰਫਾਂ, ਫਾਜ਼ਲਾਂ ਤੋਂ ਤੁਹਾਡਾ ਪੂਰਾ ਵਿਸਥਾਰ ਨਹੀਂ ਹੋ ਸਕਿਆ। ਪੁੱਤ ਕਿਸੇ ਪਾਸੇ, ਪੋਤੇ ਕਿਸੇ ਪਾਸੇ, ਇੱਕ ਥਾਂ ਇਕੱਠਾ ਪਰਿਵਾਰ ਨਹੀਂ ਹੋ ਸਕਿਆ। ਸੀਸ ਕਿਸੇ ਪਾਸੇ ਤੇ ਧੜ ਕਿਸੇ ਪਾਸੇ, ਇੱਕ ਥਾਂ ਇਕੱਠਾ ਸੰਸਕਾਰ ਵੀ ਨਹੀਂ ਹੋ ਸਕੇ। ਸੀਸ ਨੂੰ ਲੈ ਕੇ ਭਾਈ ਜੇਤਾ ਜੀ ਬਹੁਤ ਵੱਡੀ ਕੁਰਬਾਨੀ ਹੈ ਉਹਨਾਂ ਦੀ। ਕਦੇ ਸੀਸ ਲੈ ਕੇ ਗਏ,
ਕਦੇ ਸਰਸਾ ਦੇ ਕੰਢੇ ਤੇ 3 ਘੰਟੇ ਲਗਾਤਾਰ ਤੇਗ ਚੱਲੀ ਸੀ ਬਾਬੇ ਜੇਤੇ ਦੀ, ਤੇ ਕਦੇ ਪਹਿਲਾ ਨਗਾਰਚੀ ਸਿੰਘ ਉਹ ਵੀ ਬਾਬਾ ਜੇਤਾ ਬਣਿਆ। ਇਹ ਬਹੁਤ ਵੱਡੀਆਂ ਕੁਰਬਾਨੀਆਂ ਸੰਗਤ ਜੀ। ਜਦੋਂ ਬਾਬਾ ਜੇਤਾ ਜੀ ਸੀਸ ਲੈ ਕੇ ਗਏ ਨਾ ਮਹਾਰਾਜ ਦਾ, ਕੀਰਤਪੁਰ ਸਾਹਿਬ ਤੋਂ ਬਹੁਤ ਸ਼ਰਧਾ ਦੇ ਨਾਲ ਮਹਾਰਾਜ ਦਾ ਸੀਸ ਅਨੰਦਪੁਰ ਸਾਹਿਬ ਲਿਆਂਦਾ। ਮਹਾਰਾਜ ਨੇ ਭਾਈ ਜੇਤੇ ਨੂੰ ਗਲਦੇ ਨਾਲ ਲਾ ਲਿਆ, ਗਲਵਕੜੀ ਚ ਲੈ ਲਿਆ, ਬਚਨ ਕੀਤਾ, ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਕੇ ਸੰਗ ਸਮੇਟੇ। ਚੌਹਾਂ ਪੁੱਤਰਾਂ ਤੋਂ ਵੀ ਪਹਿਲਾਂ, ਖਾਲਸੇ ਤੋਂ ਵੀ ਪਹਿਲਾਂ ਬਾਬੇ ਜੇਤੇ ਨੂੰ ਆਪਣਾ ਪੁੱਤ ਬਣਾਇਆ। ਉਧਰ ਬਾਪੂ ਦੇ ਸੀਸ ਦਾ ਅੰਗਿੱਠਾ ਬਲਦਾ, ਉਧਰ ਕੇਸਗੜ੍ਹ ਦੀ ਪਵਿੱਤਰ ਧਰਤੀ ਦੇ ਸਾਹਮਣੇ ਮਹਾਰਾਜ ਉੱਚੀ ਠੇਰੀ ਤੇ ਖੜੇ ਆ, ਕਹਿੰਦੇ ਜੇਤਿਆ ਆ ਸੰਗਤਾਂ ਨੂੰ ਦਿੱਲੀ ਦਾ ਇਤਿਹਾਸ ਸੁਣੋ। ਬਾਬਾ ਜੇਤਾ ਜੀ ਰੋਂਦੇ ਕਰਲਾਉਂਦੇ ਦਿੱਲੀ ਦਾ ਇਤਿਹਾਸ ਸੁਣਾਉਂਦੇ ਆ। ਮਹਾਰਾਜ ਤੇਰਾ ਸਿੱਖ ਮਤੀ ਦਾਸ ਜਲ ਮਨੇ ਜੂੰਦਾ ਆਰੇ ਨਾਲ ਕੀ ਵਾਹ। ਭਾਈ ਦਿਆਲਾ ਉਬਲਦੀ ਦੇਗ ਚ ਬਾਲ ਦਿੱਤਾ, ਸਤੀ ਦਾਸ ਰੂਹ ਚ ਲਪੇਟ ਕੇ ਅੱਗ ਲਾ ਕੇ ਸਾੜ ਦਿੱਤਾ। ਉਹਨਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੇ ਉੱਤੇ ਤੇਗ ਦਾ ਵਾਰ ਕੀਤਾ। ਜਦੋਂ ਸੀਸ ਧੜ ਤੋਂ ਅਲੱਗ ਹੋਇਆ ਨਾ, ਸਮੇਂ ਦੀ ਸਰਕਾਰ ਕਮੀ ਆਵਾਜ਼ ਚ ਬੋਲੀ ਆ ਕਿ ਉੱਠੋ ਕੋਈ ਸਿੱਖ ਆਵੇ ਮੇਰੇ ਸਾਹਮਣੇ ਤੇ ਵੇਖੀਏ ਵੱਡੇ ਸਿੱਖ ਦੀ ਸਿੱਖੀ। ਮਹਾਰਾਜ ਕਹਿੰਦੇ ਜੇਤਿਆ ਉੱਥੇ ਕੋਈ ਅੱਗੇ ਆਇਆ? ਕਹਿਣ ਲੱਗਾ ਜੀ ਨਹੀਂ। ਮਹਾਰਾਜ ਕਹਿੰਦੇ ਜੇਤਿਆ ਉੱਥੇ ਸਿੱਖ ਨਹੀਂ ਸਨ ਖੜੇ? ਕਹਿਣ ਲੱਗਾ ਜੀ ਬੜੇ ਹੋਣਗੇ, ਪਰ ਆਪ ਜੀਆਂ ਦੇ ਸਿੱਖਾਂ ਦੀ ਕਿਹੜਾ ਕੋਈ ਵੱਖਰੀ ਪਹਿਚਾਣ ਹੈ? ਪੱਗਾਂ ਹਿੰਦੂ ਵੀ ਬਣਦੇ ਨੇ, ਮੁਸਲਮਾਨ ਵੀ ਬਣਦੇ ਨੇ, ਪੰਜਾਬੀ ਹੋਰ ਵੀ ਬਥੇਰੇ ਬੋਲ ਲੈਂਦੇ ਨੇ। ਜਦੋਂ ਸੁਣੀਆਂ ਭਾਈ ਜੇਤੇ ਕੋਲੋਂ ਕਲਗੀਆਂ ਵਾਲੇ ਨੇ ਇਹ ਗੱਲਾਂ, ਉਹਨਾਂ ਦੇ ਚਿਹਰੇ ਤੇ ਜਲਾਲ, ਅੱਖੀਆਂ 'ਚ ਵੀਰ ਰਸ, ਉਹਨਾਂ ਧੂਲੀ ਮਿਆਨ ਚੋਂ ਤਲਵਾਰ। ਕਹਿੰਦੇ ਜੇਤਿਆ ਹੁਣ ਨਾਗਾਂ ਨੂੰ ਪਾਵਾਂਗਾ, ਤੀਰਾਂ ਦੇ ਅੱਗੇ ਮੈਂ ਬਿਜਲੀ ਨਚਾ ਦੂੰ, ਸ਼ਮਸ਼ੀਰਾਂ ਦੇ ਅੱਗੇ ਮੈਂ ਟੁੱਟੀ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਧਾਰੇ ਅੱਗੇ ਭਾਈ ਧਾਰਾਂ ਨੂੰ ਰੋਣਾ, ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਮੂੰਹ ਤੇ ਲਿਆਉਣੀ ਮੈਂ ਹਾਸੇ, ਜਿਹੜੇ ਕੰਮ ਰਹਿ ਗਏ ਕਲਮ ਤੋਂ ਅਧੂਰੇ ਹੁਣ ਕਰਾਂਗਾ ਮੈਂ ਕਿਰਪਾਨ ਨਾਲ ਪੂਰੇ, ਮੈਂ ਤਲਵਾਰ ਨਾਲ ਪੂਰੇ, ਮੈਂ ਰਾਣਾ ਰੰਗ ਪੈਣਾ ਵਿੱਚ ਪੈਣਾ ਵਰਤਾਵਾਂ, ਮੈਂ ਤੱਕੜੀ ਵਾਲੇ ਹੱਥਾਂ ਵਿੱਚ ਤੇਗਾ ਪਕੜਾਵਾਂ, ਚੜੀਆਂ ਦੇ ਕੋਲੋਂ ਮੈਂ ਬਾਜਾਂ ਨੂੰ ਤੁੜਾਵਾਂ, ਸਵਾ ਲੱਖ ਵੈਰੀ ਨਾਲ ਇੱਕ ਨੂੰ ਲੜਾਵਾਂ, ਤਬੇ ਗੋਬਿੰਦ ਸਿੰਘ ਨਾਮ ਕਹਾਂ। ਆ ਦੁਨੀਆ ਹੁੰਦੀ ਆ ਸਾਰੀ ਪਿਆਰ ਚੋਂ ਪੈਦਾ, ਤੇ ਮੈਂ ਕਰਾਂਗਾ ਬੰਦੇ ਤਲਵਾਰ ਚੋਂ ਪੈਦਾ। ਮੈਂ ਐਸੀ ਪਰੂ ਪੰਛੀ ਦੇ ਖੰਭਾਂ 'ਚ ਸ਼ਕਤੀ ਉੱਡ ਕੇ ਅਡਾ ਦੂੰ ਬੰਬਾਂ ਦੀ ਸ਼ਕਤੀ ਕੇ ਉੱਚੀ ਠੇਰੀ ਦੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਇੱਕ ਜ਼ੋਰਦਾਰ ਐਲਾਨ ਹੈ। ਚਿੜੀਆਂ ਤੋਂ ਬਾਜ ਤੜਾਵਾਂਗਾ, ਇੱਕ ਐਸਾ ਪੰਥ ਸਜਾਵਾਂਗਾ। ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੜਾਵਾਂਗਾ। ਮੇਰਾ ਖਾਲਸਾ
ਖਾਲਸਾ ਹੋ ਮੇਰਾ ਖਾਲਸਾ ਜਿੱਥੇ ਡਟ ਜੇਗਾ ਉਹ ਪੁਰਜਾ ਕੱਟ ਜੇਗਾ ਹੋ ਮੇਰਾ ਖਾਲਸਾ ਜਿੱਥੇ ਡਟ ਜੇਗਾ ਉਹ ਪੁਰਜਾ ਕੱਟ ਜੇਗਾ ਵੀ ਜੰਗ ਦੇ ਨਾਮੜਾ ਖੱਟ ਜੇਗਾ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਦੜਾਵਾਂਗਾ ਇੱਕ ਐਸਾ ਪੰਥ ਸਜਾਵਾਂਗਾ ਉਹ ਫਤਿਹ ਕਰੇਗਾ ਕਿਲਿਆਂ ਨੂੰ ਉਹ ਫਤਿਹ ਕਰੇਗਾ ਕਿਲਿਆਂ ਨੂੰ ਤੇ ਟੱਕਰੇਗਾ ਬਾਗੜ ਬਿੱਲਿਆਂ ਨੂੰ ਸੋਧੇਗਾ ਕੱਚੀਆਂ ਪਿੱਲਿਆਂ ਨੂੰ ਇੱਕ ਐਸਾ ਪੰਥ ਸਜਾਵਾਂਗਾ ਉਹ ਫਤਿਹ ਕਰੇਗਾ ਕਿੱਲਿਆਂ ਨੂੰ ਟੱਕਰੇਗਾ ਬਾਗੜ ਬਿੱਲਿਆਂ ਨੂੰ ਸੋਧੇਗਾ ਕੱਚੀਆਂ ਬਿੱਲਿਆਂ ਨੂੰ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੜਾਵਾਂਗਾ ਰਹੂ ਨਾ ਭੇਡ ਕੋਈ ਨਾ ਰਹੂ ਕਿਸੇ ਵਿੱਚ ਟੇਡ ਕੋਈ ਵਰਤੇਗੀ ਅਨੋਖੀ ਖੇਡ ਕੋਈ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੜਾਵਾਂਗਾ ਸ਼ੇਰ ਰਹੂ ਨਾ ਭੇਡ ਕੋਈ ਨਾ ਰਹੂ ਕਿਸੇ ਵਿੱਚ ਟੇਢ ਕੋਈ ਵਰਤੇਗੀ ਅਨੋਖੀ ਖੇਡ ਕੋਈ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੜਾਵਾਂਗਾ ਸਜਾਵੇਗਾ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੜਾਵਾਂਗਾ ਇੱਕ ਐਸਾ ਪੰਥ ਸਜਾਵਾਂਗਾ ਉਹਦੇ ਕੋਮਲਾ ਸਾਰੇ ਪੁੱਛੂ ਉਹਦੇ ਮੂੰਹ ਤੇ ਦਾੜੀ ਮੁੱਛੂ ਉਹਦੇ ਸਾਹਮਣੇ ਦੁਨੀਆ ਤੋਂ ਸ਼ੋ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੜਾਵਾਂਗਾ ਮਰਦ ਕਹਿੰਦੇ ਮੈਂ ਬੁਜ਼ਦਿਲਾਂ ਨੂੰ ਵੀਰ ਦਿਲ ਬਣਾਵਾਂਗਾ ਬੇਗੈਰਤਾਂ ਦੇ ਅਣਖਾਂ ਦੇ ਟੀਕੇ ਲਾ ਕੇ ਤੇਗਾਂ ਦੀਆਂ ਧਾਰਾਂ ਤੇ ਨੱਚਣਾ ਸਿਖਾਵਾਂਗਾ ਮੈਂ ਸੰਤਾਂ ਨੂੰ ਸੰਤ ਸਿਪਾਹੀ ਬਣਾਵਾਂਗਾ ਮੈਂ ਰਿਸ਼ੀਆਂ ਨੂੰ ਰਾਜ ਰਿਸ਼ੀ ਬਣਾਵਾਂਗਾ ਮੈਂ ਇਹੋ ਜਿਹਾ ਸਿੰਘ ਸਾਜਾਂਗਾ ਜਿਹੜਾ ਲੱਖਾਂ 'ਚ ਖੜਿਆ ਪਹਿਚਾਣਿਆ ਜਾਵੇ ਮੇਰੇ ਖਾਲਸੇ ਦੀ ਵੱਖਰੀ ਦਿੱਖ ਹੋਵੇਗੀ ਕਿਉਂਕਿ ਤੱਤੀਆਂ ਤਵੀਆਂ ਤੇ ਬਹਿ ਕੇ ਵੇਖ ਲਿਆ ਰਿੱਝ ਦੀਆਂ ਦੇਗਾਂ 'ਚ ਉਬਲ ਕੇ ਵੇਖ ਲਿਆ ਸਿਰਾਂ ਉੱਤੇ ਆਰੇ ਚੱਲ ਗਏ ਗਰਦਨਾਂ ਕਟਵਾ ਕੇ ਵੇਖ ਲਈ ਹੁਣ ਹੱਥਾਂ ਬਾਝ ਕਰਾ ਰਹੇ ਨਹੀਂ ਹੋਣੇ ਮਿੱਤ ਹੁਣ ਖੰਡੇ ਕਾਕਣਗੇ जोधे गजणगे ते वैरी मैदान छट के भजणगे जी। लातों के भूत बातों से कहाँ मानते हैं?
ਮੇਰਾ ਦਾਦਾ ਲੜਿਆ ਤੇ ਮੇਰਾ ਪਿਓ ਲੜਿਆ, ਮੈਂ ਵੀ ਉਦੋਂ ਤੱਕ ਲੜਦਾ ਰਵਾਂਗਾ ਜਦੋਂ ਤੱਕ ਜ਼ੁਲਮ ਦਾ ਅੰਤ ਨਹੀਂ ਹੋ ਜਾਂਦਾ। ਵਾਹ ਬਈ ਵਾਹ। ਇਹ ਗੱਲ ਮਸੰਦਾਂ ਨੂੰ ਪਤਾ ਲੱਗੀ, ਮਹਾਰਾਜ ਦੇ ਕੋਲ ਚੱਲ ਕੇ ਆ ਗਏ। ਕਹਿੰਦੇ ਮਹਾਰਾਜ ਔਰੰਗਜ਼ੇਬ ਦਾ ਐਲਾਨ ਹੈ, ਸੰਗੀਤ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ। ਅਗਰ ਆਪ ਜੀ ਦਾ ਹੁਕਮ ਹੋਵੇ ਅਸੀਂ ਭੌਰੇ ਪੁੱਟ ਲਈਏ, ਭੌਰਿਆਂ 'ਚ ਬਹਿ ਕੇ ਕੀਰਤਨ ਕਰਿਆ ਕਰਾਂਗੇ। ਮਹਾਰਾਜ ਕਹਿੰਦੇ ਗੱਲ ਸੁਣੋ, ਅਸੀਂ ਔਰੰਗਜ਼ੇਬ ਦੇ ਅਧੀਨ ਨਹੀਂ, ਅਸੀਂ ਹਾਂ ਅਕਾਲ ਦੇ ਪੁਜਾਰੀ। ਹਮ ਅਕਾਲੀ ਸਭ ਕੇ ਬਾਲੀ, ਹਮਾਰਾ ਪੰਥ ਨਿਆਰਾ ਹੈ। दीन मजहब का जुद जो किन्ना, ठंडा फड़िया दो तारा है। शई मई मार सब दूर किन्नी, सलोतर फड़िया करारा है। गगन मंडल में बूंगा हमारा, महाकाल रखवारा है। सिर पर मुक्त मुक्त पर चक्कर, अजब हुलारा है। नानक गुरु गोविंद सिंह जी तुद आगे सीस हमारा है। ए सीस ए है अमानत सतगुरु दी, ए थां थां ते चुकाया नहीं जांदा। ए झुकदा है गुरु ग्रंथ अगे, ए झुकदा है गुरु पंथ अगे। मर्ज कहंदे गुलामी वर्गी लानत कोई नहीं, स्वतंत्रता वर्गी शान कोई नहीं, आजादी विच किसे दे दिल नूं तंगी नहीं हुंदी। गुलामी खुशी दे रंगां च रंगी नहीं हुंदी। वतन दे आशिकां ने इस गल नूं सिद्ध कीता है कि गुलामी दे यारो रब दी भी चंगी नहीं हुंदी। मर्ज कहंदे असीं इस पंथ नूं आकाश दीयां ਉੱਚੀਆਂ ਉਚਾਈਆਂ ਤੇ ਲੈ ਕੇ ਜਾਣਾ ਚਾਹੁੰਦੇ ਤੇ ਤੁਸੀਂ ਕਹਿ ਰਹੇ ਹੋ ਭੌਰੇ ਪੁੱਟ ਲਈਏ। ਗੱਲ ਸੁਣੋ, ਉਹ ਕਹਿ ਰਹੇ ਸੀ ਔਰੰਗਜ਼ੇਬ ਦਾ ਐਲਾਨ ਹੈ ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਮਰਦ ਕਹਿੰਦੇ ਕਹਿ ਦਿਓ ਵੱਡੇ ਖੱਬੀ ਖਾਨ ਨੂੰ, ਉਹ ਐਸਾ ਖਾਲਸਾ ਪੰਥ ਸਜਾਉਣਾ ਮੇਰਾ ਕੱਲਾ ਕੱਲਾ ਸਿੰਘ ਦੋ ਦੋ ਘੋੜਿਆਂ ਦੀ ਸਵਾਰੀ ਕਰੂ। ਜਦੋਂ ਜਾਣੇ ਨਾ ਹੋਲਾ ਮਹੱਲਾ ਵੇਖਣ, ਗੁਰੂ ਕੇ ਲਾਲ ਕੱਲਾ ਕੱਲਾ ਸਿੰਘ ਦੋ ਦੋ ਘੋੜਿਆਂ ਦੀ ਸਵਾਰੀ ਕਰਦਾ, ਕਿੱਲੇ ਪੁੱਟ ਕੇ ਵਿਖਾਉਂਦੇ ਆ। ਇਹ ਕਿਰਪਾ ਗੁਰੂ ਗੋਬਿੰਦ ਸਿੰਘ ਦੀ। ਤੇ ਔਰੰਗਜ਼ੇਬ ਕਹਿ ਰਿਹਾ ਸੀ ਕੋਈ ਸਿਰ ਤੇ ਦਸਤਾਰ ਹੀ ਨਹੀਂ ਸਜਾ ਸਕਦਾ। ਸਾਚਿਆ ਮਹਾਰਾਜ ਕਹਿੰਦੇ ਕਹਿ ਦਿਓ ਵੀ ਹੁਣ ਮੇਰਾ ਖਾਲਸਾ ਸਿਰਾਂ ਤੇ ਸਜਾਵੇਗਾ ਦੁਮਾਲੇ। ਦੋ ਦਸਤਾਰਾਂ ਦਾ ਸੁਮੇਲ ਦੁਮਾਲਾ ਉਹ ਕਹਿ ਰਿਹਾ ਸੀ ਕੋਈ ਸ਼ਸਤਰ ਨਹੀਂ ਰੱਖ ਸਕਦਾ। ਤੇ ਮਹਾਰਾਜ ਕਹਿੰਦੇ ਖਾਲਸੇ ਨੂੰ ਬਣਾਉਣਾ ਹੀ ਸ਼ਸਤਰਧਾਰੀ। ਅਸ ਕਿਰਪਾਨ ਖੰਡੋ ਖੜਕ ਤੁਪਕ ਤਬਰ ਅਰ ਤੀਰ, ਸੈਪ ਸਰੋਹੀ ਸਹਿਥੀ ਚਾਹੇ ਹਮਾਰੇ ਪੀਰ, रुद्र मंजनी बिंजनी है अघौती, सदा जय सदा जय सदा जय भगवती। मर्द कहते श्री मुखवाक भनियो गरीब नवाज, शस्त्रन के अधीन है राज, जो न तरह तिस बिगड़े काज। कलगीधर दे वचन ने। मर्द कहते जो हमारे दर्शन को आवो, बन सुचेत तन शस्त्र सजावो। जेड़ा शस्त्र सजा के एन तैयार बर तैयार होके आउंदा ना, ਉਹ ਸਾਡੀਆਂ ਖੁਸ਼ੀਆਂ ਲੁੱਟ ਲੈਂਦਾ। ਵਾਹਿਗੁਰੂ ਹਮਰੀ ਖੁਸ਼ੀ ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਦਕਾਈ। ਕਮਰ ਕਸਾ ਵੀ ਐਨ ਤਿਆਰ ਬਰ ਤਿਆਰ ਰਹਿਣਾ, ਕਦੋਂ ਜੰਗਾਂ ਯੁੱਧਾਂ ਵਿੱਚ ਜੁਝਣਾ ਪੈ ਜਾਵੇ। ਭਾਈ ਸੁੱਖਾ ਸਿੰਘ ਦਾ ਰਾਤ ਜ਼ਿਕਰ ਚੱਲਿਆ, ਮਹਿਤਾਬ ਸਿੰਘ ਦਾ ਜ਼ਿਕਰ ਚੱਲਿਆ। ਭਾਈ ਸੁੱਖਾ ਸਿੰਘ ਮਾੜੀ ਕੰਬੋ ਕੀ ਵਾਲਾ, ਉਹ ਹਮੇਸ਼ਾ ਹੀ ਕਮਰ ਕਸਾ ਕਰਕੇ ਤਿਆਰ ਬਰ ਤਿਆਰ ਰਹਿੰਦਾ ਸੀ, ਕਿਉਂਕਿ ਪਤਾ ਸੀ ਕਦੋਂ ਮੈਦਾਨੇ ਜੰਗ 'ਚ ਕੁੱਦਣਾ ਪੈਣਾ। ਕਲਗੀਧਰ ਨੇ ਇਹ ਐਲਾਨ ਕੀਤਾ ਤੇ ਮਹਾਰਾਜ ਕਹਿੰਦੇ ਹੁਣ ਤੇ ਨਗਾਰੇ ਦੀ ਚੋੜ ਤੇ ਸਿੱਖੀ ਦਾ ਪ੍ਰਚਾਰ ਕਰਾਂਗੇ। ਇੱਕ ਸਿੱਖ ਨੂੰ ਇਸ਼ਾਰਾ ਮਾਰਿਆ, ਉਹ ਸੀ ਨੰਦ ਚੰਦ ਡਰੋਲੀ ਵਾਲਾ, ਫਿਰੋਜ਼ਪੁਰ ਵਾਲਾ। ਇਸ਼ਾਰਾ ਸਮਝ ਗਿਆ, ਉਹ ਇੱਕ ਨਗਾਰਾ ਬਣਵਾ ਕੇ ਲੈ ਕੇ ਆਇਆ। ਉਹ ਨਗਾਰੇ ਦਾ ਨਾਮ ਰੱਖਿਆ ਰਣਜੀਤ ਨਗਾਰਾ। ਗੁਰੂ ਕੇ ਮਹਾਨ ਢਾਡੀ ਬੈਠੇ ਰਣਜੀਤ ਨਗਾਰੇ ਦਾ ਪਹਿਲਾ ਨਗਾਰਚੀ ਸਿੰਘ ਹੈ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ। ਉਹ ਨਗਾਰਚੀ ਸਿੰਘ ਨੇ ਜਦੋਂ ਕੜਕੜ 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 ਕਰਦੀਆਂ ਮਾਰੀਆਂ ਰਣਜੀਤ ਨਗਾਰੇ ਤੇ ਚੋਟਾਂ, ਤੇ ਪਹਾੜੀਏ ਰਾਜੇ ਕੰਬ ਗਏ। ਵਾਹ ਬਈ ਵਾਹ। ਦਿੱਲੀ ਦਾ ਤਖਤ ਕੰਬ ਗਿਆ, ਧਰਤੀ ਆਸਮਾਨ ਕੰਬ ਗਏ। ਉਸ ਵੇਲੇ ਦਾ ਸੀਨ ਕਹਿਣ ਲੱਗਾ ਕਿ ਵੱਜਦਾ ਰਣਜੀਤ ਨਗਾਰਾ, ਧਰਤੀ ਪਈ ਕੰਬਦੀ ਆ, ਲਾਂਡਰਾਂ ਵਾਲਿਆਂ ਦਾ ਢਾਡੀ ਜਥਾ। ਇਉਂ ਕਹਿ ਰਹੇ ਹੋ
ਰਣਜੀਤ ਨਗਾਰਾ। ਬੱਬਰ ਸ਼ੇਰਾਂ ਦੇ ਚਿਹਰੇ ਸਿੰਘਾਂ ਸਰਦਾਰਾਂ ਦੇ, ਬੱਬਰ ਸ਼ੇਰਾਂ ਦੇ ਚਿਹਰੇ ਸਿੰਘਾਂ ਸਰਦਾਰਾਂ ਦੇ। ਹੋ ਬੱਬਰ ਸ਼ੇਰਾਂ ਦੇ ਚਿਹਰੇ ਸਿੰਘਾਂ ਸਰਦਾਰਾਂ ਦੇ, ਵਿੱਚੋਂ ਵਿੱਚ ਸੜਦੇ ਰਹਿੰਦੇ ਰਾਜੇ ਬਾਈ ਧਾਰਾਂ ਦੇ, ਵਿੱਚੋਂ ਵਿੱਚ ਸੜਦੇ ਰਹਿੰਦੇ ਰਾਜੇ ਬਾਈ ਧਾਰਾਂ ਦੇ। ਉਹਨਾਂ ਦੇ ਦਿਲ ਦੇ ਉੱਤੇ, ਉਹਨਾਂ ਦੇ ਦਿਲ ਦੇ ਉੱਤੇ ਦਹਿਸ਼ਤ ਜਿਹੀ ਜੰਮਦੀ ਹੈ, ਵੱਜਦਾ ਰਣਜੀਤ ਨਗਾਰਾ ਧਰਤੀ ਪਈ ਕੰਬਦੀ ਹੈ। ਹੋ ਵੱਜਦਾ ਰਣਜੀਤ ਨਗਾਰਾ ਧਰਤੀ ਪਈ ਕੰਬਦੀ ਹੈ, ਹੋ ਵੱਜਦਾ ਰਣਜੀਤ ਨਗਾਰਾ। ਯੋਧੇ ਤੇ ਧਨੀ ਸੂਰਮੇ ਤੇਗਾਂ ਤਲਵਾਰਾਂ ਦੇ, ਯੋਧੇ ਤੇ ਧਨੀ ਸੂਰਮੇ ਤੇਗਾਂ ਤਲਵਾਰਾਂ ਦੇ। ਯੋਧੇ ਤੇ ਧਨੀ ਸੂਰਮੇ ਤੇਗਾਂ ਤਲਵਾਰਾਂ ਦੇ, ਘੋੜੀਆਂ ਦੀ ਕਰਨ ਸਵਾਰੀ ਸ਼ੌਂਕੀ ਸ਼ਿਕਾਰਾਂ ਦੇ, ਘੋੜੀਆਂ ਦੀ ਕਰਨ ਸਵਾਰੀ ਸ਼ੌਂਕੀ ਸ਼ਿਕਾਰਾਂ ਦੇ। ਜਾਮੇ ਦੇ ਵਿੱਚ ਹੀ ਉਹਨਾਂ ਦੀ, ਜਾਮੇ ਦੇ ਵਿੱਚ ਹੀ ਉਹਨਾਂ ਦੀ ਤਾਕਤ ਨਾ ਸੰਭਦੀ ਹੈ, ਵੱਜਦਾ ਰਣਜੀਤ ਨਗਾਰਾ ਧਰਤੀ ਪਈ ਕੰਬਦੀ ਹੈ। ਹੋ ਵੱਜਦਾ ਰਣਜੀਤ ਨਗਾਰਾ ਧਰਤੀ ਪਈ ਕੰਬਦੀ ਹੈ, ਵੱਜਦਾ ਰਣਜੀਤ ਨਗਾਰਾ। ਐ ਧਰਮ ਸੰਗ ਸਿੱਖਾਂ ਦੇ ਹਾਂ ਹੋ ਇਧਰ ਮਸੰਦ ਸਿੱਖਾਂ ਦੇ ਦਿਲ ਵਿੱਚ ਹੈ ਬਹਿਮ ਜਿਹਾ, ਹੋ ਦਿੱਲੀ ਦੇ ਚੌਂਕ ਚਾਂਦਨੀ ਸਾਕੇ ਦਾ ਸਹਿਮ ਜਿਹਾ, ਹਾਂ ਉਹ ਸਾਕੇ ਦਾ ਸਹਿਮ ਜਿਹਾ। ਇਧਰ ਮਸੰਦ ਸਿੱਖਾਂ ਦੇ ਦਿਲ ਵਿੱਚ ਹੈ ਬਹਿਮ ਜਿਹਾ, ਦਿੱਲੀ ਦੇ ਚੌਂਕ ਚਾਂਦਨੀ ਸਾਕੇ ਦਾ ਸਹਿਮ ਜਿਹਾ, ਦਿੱਲੀ ਦੇ ਚੌਂਕ ਚਾਂਦਨੀ ਸਾਕੇ ਦਾ ਸਹਿਮ ਜਿਹਾ। ਚੱਲਦੀ ਹੋਈ ਨਬਜੀ ਉਹਨਾਂ ਦੀ, ਚੱਲਦੀ ਹੋਈ ਨਬਜੀ ਉਹਨਾਂ ਦੀ ਚੇਤੇ ਕਰ ਥੰਮਦੀ ਹੈ, ਵੱਜਦਾ ਰਣਜੀਤ ਨਗਾਰਾ ਧਰਤੀ ਪਈ ਕੰਬਦੀ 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 ਹੈ। ਹੋ ਵੱਜਦਾ ਰਣਜੀਤ ਨਗਾਰਾ ਹਾਂ ਹਾਂ। ਵੱਜਦਾ ਰਣਜੀਤ ਨਗਾਰਾ ਧਰਤੀ ਪਈ ਕੰਬਦੀ, ਧਰਤੀ ਕੰਬੀ
ਆਸਮਾਨ ਕੰਬਿਆ, ਦਿੱਲੀ ਦਾ ਤਖਤ ਕੰਬਿਆ, ਤੇ 22 ਧਾਰ ਦੇ ਰਾਜੇ ਕੰਬ ਗਏ। ਸਾਡੀ ਜੂਝ ਨਗਾਰੇ ਖੜਕਾਉਣ ਵਾਲਾ ਕੌਣ ਆ ਗਿਆ? ਤੇ ਫਿਰ ਆਏ ਚੜ ਕੇ, ਪਰ ਜਿਹੜੇ ਚੜ ਕੇ ਆਏ ਨਾ, ਫਿਰ ਜਿਹੜਾ ਚੜ ਕੇ ਆਇਆ ਉਹਨੂੰ ਸੋਧਿਆ ਗੁਰੂ ਗੋਬਿੰਦ ਸਿੰਘ ਨੇ। ਇੱਥੇ ਆਏ ਗਏ ਨੂੰ ਦੇਗ ਪੱਕੀ, ਇੱਥੇ ਦੇਗ ਵੀ ਛਕਾਉਨੇ ਆ, ਪੰਗਤ ਚ ਬਹਾ ਕੇ ਲੰਗਰ ਵੀ ਛਕਾਉਨੇ ਆ। ਇੱਥੇ ਆਏ ਗਏ ਨੂੰ ਦੇਗ ਪੱਕੀ, ਪਰ ਚੜ ਕੇ ਆਏ ਨੂੰ ਤੇਗ ਪੱਕੀ। ਜਿਹੜਾ ਚੜ ਕੇ ਆਉਂਦਾ ਉਹਨੂੰ ਤੇਗ ਦੀ ਧਾਰ ਲੰਘਾਉਨੇ। ਆਉਣ ਵਾਲੇ ਦਿਨਾਂ 'ਚ ਜਿਵੇਂ ਪ੍ਰਬੰਧਕਾਂ ਦਾ ਹੁਕਮ, ਕਿਉਂਕਿ ਚੜ੍ਹਦੀ ਕਲਾ ਵਾਲੇ ਸਾਡੇ ਨਗਮੇ ਵੀ ਬਹੁਤ ਆ ਚੁੱਕੇ ਆ, ਮਹਾਰਾਜ ਦੀ ਕਿਰਪਾ, ਤੇ ਬਹੁਤ ਹੁਕਮ ਵੀ ਨੌਜਵਾਨ ਵੀਰਾਂ ਵੱਲੋਂ ਹੋ ਰਹੇ ਆ ਕਿ ਆਹ ਵੀ ਸੁਣਾਇਓ, ਉਹ ਵੀ ਸੁਣਾਇਓ। ਸਾਰੇ ਹੀ ਆਪ ਜੀ ਨੂੰ ਸਰਵਣ ਕਰਵਾਉਣ ਦਾ, ਕਿਉਂਕਿ ਹਰ ਰੋਜ਼ ਇੱਕ ਨਗਮਾ ਜੋ ਸਾਡੇ ਰਿਲੀਜ਼ ਹੋਏ ਨਗਮੇ ਆ ਉਹਨਾਂ ਦੇ ਵਿੱਚੋਂ ਸੁਣਾਉਣ ਦਾ ਯਤਨ ਕਰਿਆ ਕਰਾਂਗੇ। ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਪੂਰੇ ਵਰਲਡ ਦੇ ਅੰਦਰ ਇਹਨੂੰ ਬਹੁਤ ਵੱਡਾ ਮਾਣ ਮਿਲਿਆ। 500 ਤੋਂ ਵੱਧ ਨੌਜਵਾਨ ਵੀਰਾਂ ਨੇ ਕੇਸ ਰੱਖੇ ਤੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ। ਕਾਲੇ ਰੰਗ ਦਾ ਬੁਲਟ ਉੱਤੇ ਬੈਠਾ ਸਰਦਾਰ, ਉਹ ਸੋਢੀ ਸਰਦਾਰ, ਜਿਹਨੂੰ 20ਵੀਂ ਸਦੀ ਦਾ ਹਰੀ ਸਿੰਘ ਨਲੂਆ ਮੰਨਿਆ ਗਿਆ, ਜਿਹੜਾ ਭਿੰਡਰਾਂ ਵਾਲੇ ਸੰਤਾਂ ਦੀ ਸੱਜੀ ਬਾਂਹ ਸੀ। ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਜਦੋਂ ਜਾਂਦਾ ਸੀ ਨਾ, ਤੇ ਲੋਕੀ ਖੜ ਖੜ ਕੇ ਵੇਂਦੇ ਸੀ। ਉਦੋਂ ਕਹਿੰਦੇ ਸੀ ਇਹ ਬੁਲਟਾਂ ਦੇ ਪਟਾਕੇ ਪਾਉਣ ਵਾਲੇ ਨਹੀਂ, ਇਹ ਬੈਰੀਆਂ ਦੇ ਪਟਾਕੇ ਪਾਉਣ ਵਾਲੇ ਆ। ਉਹ ਸਾਰੀ ਨਗਮੇ। ਤੇ ਅੱਜ ਸਾਡਾ ਭਰਾ ਸਿਮਰਨਜੀਤ ਸਿੰਘ ਬਹੁਤ ਸੁਰੀਲਾ ਵੀਰ ਆ, ਵੀਰ ਬਿਕਰਮ ਸਿੰਘ ਜੀ, ਸਾਰੇ ਹੀ ਇਹ ਸਾਡੇ ਸੁਰੀਲੇ ਭਰਾ ਬੈਠੇ ਨੇ। ਮਹਾਰਾਜ ਦੀ ਕਿਰਪਾ ਹੈ। ਕੌਮ ਦੇ ਮਹਾਨ ਕੀਰਤਨੀਏ ਭਾਈ ਹਰਬਲਜੀਤ ਸਿੰਘ ਜੀ, ਉਸਤਾਦ ਲੋਕ ਨੇ, ਬੜੀਆਂ ਮਹਾਰਾਜ ਦੀਆਂ ਮਿਹਰਾਂ ਨੇ। ਉਹਨਾਂ ਨੇ ਸਾਡੇ ਕੋਲ 7 ਮਿੰਟ ਦਾ ਸਮਾਂ, ਤੇ ਸਾਡੇ ਭਰਾ ਦਾ ਹੁਕਮ ਸੀ ਆਸ ਨਗਮ, ਜਿਹਨੂੰ ਬਹੁਤ ਤੁਸੀਂ ਪਿਆਰ ਦਿੱਤਾ। ਸਾਡੀ ਆਸ ਤੋਂ ਹੀ, ਸਾਡਾ ਖਾਸ ਤੋਂ ਹੀ। ਇਹ ਜਿਹੜੀ ਅਰਦਾਸ ਬੇਨਤੀ ਆ ਨਾ, ਇਹ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਕਰਨੀ ਹੈ। ਮੱਲੀ ਸਾਹਿਬ ਬੈਠੇ ਨੇ, ਦੁਸਾਂਝ ਸਾਹਿਬ ਬੈਠੇ ਨੇ, ਇਹਨਾਂ ਸਾਰੇ ਹੀ ਪ੍ਰਬੰਧਕਾਂ ਦੇ ਬਹੁਤ ਵੱਡੇ ਉਪਰਾਲੇ ਨੇ, ਉਦਮ ਨੇ। ਚੜ੍ਹਦੀ ਕਲਾ 'ਚ ਸਮਾਗਮ ਤਾਈਓ ਉਲੀਕੇ ਜਾਂਦੇ। ਤੇ ਸ਼ਾਇਰ ਕਹਿੰਦਾ, ਮੰਜ਼ਲਾਂ ਦਿਖਾਉਣ ਵਾਲਾ, ਪੈਂਡੇ ਨੂੰ ਮਕਾਉਣ ਵਾਲਾ, ਸਿਰੇ ਤੇ ਪਹੁੰਚਾਉਣ ਵਾਲਾ, ਪ੍ਰੀਤਮਾ ਤੂੰ ਆਪ। ਇੱਕ ਬੇਨਤੀ ਕਰਦੇ ਆ, ਜਿੱਥੋਂ ਪ੍ਰਸੰਗ ਛੱਡਿਆ ਸ਼ਾਮ ਨੂੰ ਇੱਥੋਂ ਹੀ ਸ਼ੁਰੂ ਕਰਾਂਗੇ। ਤੇ ਆਓ ਆ ਨਗਮਾ ਕਹਿ ਕੇ ਸਮਾਪਤੀ ਆ ਕਿ ਮੰਜ਼ਲਾਂ ਦਿਖਾਉਣ ਵਾਲਾ, ਪੈਂਡੇ ਨੂੰ ਮਕਾਉਣ ਵਾਲਾ, ਸਿਰੇ ਤੇ ਪਹੁੰਚਾਉਣ ਵਾਲਾ, ਪ੍ਰੀਤਮਾ ਤੂੰ ਆਪ। ਆਦੀਆਂ ਬਿਆਦੀਆਂ ਉਪਾਧੀਆਂ ਦਾ ਨਾਸ ਕਰੇ, ਪਿਆਰਿਆਂ ਦੇ ਆਪੇ ਹੀ ਮਕਾਉਂਦਾ, ਤਿੰਨੇ ਤਾਪ। ਨਾਮ ਚੋਂ ਆਰਾਮ ਲਈਏ, ਸੁਬਹ ਤੇ ਸ਼ਾਮ ਦਾਤਾ, ਹਿਰਦੇ 'ਚ ਵਸ ਜਾ, ਅਜੱਪਾ ਦੋ ਜੋ ਤੂੰ ਜਾਪ ਹੈ। ਸ਼ਾਇਰ ਬੈਂਕਾ ਬੈਂਤ ਲਿਖੇ, ਢਾਡੀ ਕਲਾ ਦਾ ਅੰਗ ਹੈ ਬੈਂਤ। ਸ਼ਾਇਰ ਬੈਂਕਾ ਬੈਂਤ ਲਿਖੇ, ਜੱਥਾ ਲਾਂਡਰਾਂ ਦਾ ਗਾਵੇ। ਆਪੇ ਅਲਫਾਜ਼ ਹੈ ਤੂੰ, ਆਪੇ ਹੀ ਅਲਾਪ ਹੈ। ਆਪੇ ਅਲਫਾਜ਼ ਹੈ ਤੂੰ, ਆਪੇ ਹੀ ਅਲਾਪ ਹੈ। ਸਾਡੀ ਆਸ ਤੂੰ ਹੀ, ਸਾਡਾ ਖਾਸ ਤੂੰ ਹੀ। ਸਾਡੀ ਆਸ ਤੂੰ ਹੀ, ਸਾਡਾ ਖਾਸ ਤੂੰ ਹੀ। ਜ਼ਿੰਦਗੀ ਰਾਸ ਆਵੇ ਦ੍ਰਿਸ਼ਟੀ ਦਾਤਾ, ਜਨਮ ਕਈ ਗੁਜ਼ਰੇ, ਕਈ ਵਾਰ ਉਜੜੇ, ਚਰਨਾਂ ਵਿੱਚ ਲੋ ਸਾਨੂੰ ਵਸਾ ਦਾਤਾ। ਹੋ ਹੋ ਮੰਜ਼ਿਲ ਦੂਰ ਸੁਣੀਏ, ਰਸਤਾ ਦਿਸਦਾ ਨਾ, ਦਿਸਦਾ ਨਾ, ਦਿਸਦਾ ਨਾ। ਮੰਜ਼ਿਲ ਦੂਰ ਸੁਣੀਏ, ਰਸਤਾ ਦਿਸਦਾ ਨਾ, ਮਾਰਗ ਮੰਜ਼ਿਲ ਦਾ ਆਪ ਖਾ ਦਾਤਾ। ਰਿਹਾ ਢੋਲ ਤੈਨੂੰ, ਮੁਖੋਂ ਬੋਲ ਤੈਨੂੰ, ਛੇਤੀ ਆ ਦਾਤਾ, ਗਲ ਲਾ ਦਾਤਾ, ਗਲ ਲਾ ਦਾਤਾ।
ਸਾਨੂੰ ਤੇਰੇ ਜਿਹਾ ਕੋਈ ਦਿਸਦਾ ਨਾ ਮੈਂ ਤਾਂ ਸੁਣਿਆ ਗਰੀਬ ਬਾਜੇ ਤੂੰ ਚਾੜਦੇ ਮੈਂ ਪਹਾੜ ਤੇ ਪਿੰਗਲੇ ਨੂੰ ਬਖਸ਼ ਦਿੰਦਾ ਕੰਗਾਲ ਨੂੰ ਰਾਜੇ ਤੂੰ ਕਦੇ ਸ਼ਾਹਾਂ ਤੋਂ ਭੀਖ ਮੰਗਾ ਦੇਵੇਂ ਕਦੇ ਸ਼ਾਹਾਂ ਤੋਂ ਭੀਖ ਮੰਗਾ ਦੇਵੇਂ ਰੱਖੇ ਸੀਸ ਭਿਖਾਰੀ ਦੇ ਤਾਜੇ ਤੂੰ ਆਪੇ ਸ਼ਾਇਰ ਹੈ ਤੂੰ ਆਪੇ ਛੰਦ ਹੈ ਤੂੰ ਬੈਂਕਾ ਆਖਦਾ ਆਪੇ ਹੀ ਸਾਜ ਹੈ ਤੂੰ ਹੋ ਸਾਜ ਹੈ ਤੂੰ ਆਤਮ ਰਸ ਬਖਸ਼ੋ ਆਪਣਾ ਜਸ ਬਖਸ਼ੋ ਸ਼ੁਭ ਸ਼ਿੰਗਾਰ ਬਖਸ਼ੋ ਆਪਣਾ ਪਿਆਰ ਬਖਸ਼ੋ ਨਿੱਗਰ ਹਰਫ ਹੋਵੇ ਤੁਸਾਂ ਤਰਫ ਹੋਵੇ ਮਿੱਠੀ ਕਾਵ ਦੇਵੋ ਉੱਚਾ ਪਿਆਰ ਬਖਸ਼ੋ ਸਿਮਰਨ ਜੁਗਤ ਬਖਸ਼ੋ ਭੁਗਤ ਮੁਕਤ ਬਖਸ਼ੋ ਸ਼ੁਭ ਸੁਖੀ ਹੋਵੇ ਪਦਾਰਥ ਚਾਰ ਬਖਸ਼ੋ ਕਈ ਜਨਮ ਲੰਗੇ ਸੂਲੀ ਗਏ ਟੰਗੇ ਸੂਲੀ ਕਈ ਜਨਮ ਲੰਗੇ ਸੂਲੀ ਕਰੀਏ ਕਰਮ ਚੰਗੇ ਇਸ ਵਾਰ ਬਖਸ਼ੋ ਐਸਾ ਰਹਿਮ ਕਰਕੇ ਦੂਰ ਵਹਿਮ ਕਰਕੇ ਚਰਨਾਂ ਨਾਲ ਜੋੜੋ ਸਾਨੂੰ ਤਰਸ ਕਰਕੇ ਤ੍ਰਿਸ਼ਨਾ ਦੂਰ ਕਰਕੇ ਨੂਰੋ ਨੂਰ ਕਰਕੇ ਠੰਡਾ ਠਾਰ ਕਰ ਦਿਓ ਹਿਰਦੇ ਵਰਸ ਕਰਕੇ ਜਿਵੇਂ ਹਾਲ ਹੋਈਏ ਬੇਮਿਸਾਲ ਹੋਈਏ ਮਿਸਾਲ ਹੋਈਏ ਬੇਮਿਸਾਲ ਹੋਈਏ ਜਿਵੇਂ ਹਾਲ ਹੋਈਏ ਬੇਮਿਸਾਲ ਹੋਈਏ ਤੇਰੇ ਦਾਸ ਹੋਈਏ ਚਰਨ ਪਰਸ ਕਰਕੇ ਹੋ ਅਵਗਣ ਸਾੜ ਦੇ ਬੋ ਲੇਖੇ ਪਾੜ ਦੇ ਅਵਗਣ ਸਾੜ ਦੇ ਬੋ ਲੇਖੇ ਪਾੜ ਦੇਵੋ ਬੈਂਕਾ ਅਮਰ ਹੋਵੇ ਤੇਰਾ ਦਰਸ ਕਰਕੇ ਬੈਂਕਾ ਅਮਰ ਹੋਵੇ ਤੇਰਾ ਦਰਸ ਕਰਕੇ ਬੈਂਕਾ ਅਮਰ ਹੋਵੇ ਤੇਰਾ ਦਰਸ ਕਰਕੇ ਹੋ ਦਿਨ ਦੇ ਦੀਵਾਨਾ ਅੰਦਰ ਇੰਨੀਆਂ ਕੁ ਹਾਜ਼ਰੀਆਂ ਢਾਡੀ ਜਥੇ ਤੋਂ ਪ੍ਰਵਾਨ ਕਰਿਓ। ਸਮੁੱਚੀਆਂ ਸੰਗਤਾਂ ਦਾ, ਵੀਡੀਓ ਵਾਲੇ ਵੀਰਾਂ ਦਾ, ਪ੍ਰਬੰਧਕਾਂ ਦਾ ਧੰਨਵਾਦ ਤੇ ਬਾਬਾ ਬੁੱਢਾ ਸਾਹਿਬ ਦੇ ਵਾਰਸ ਇਸ ਦਰ ਦੇ ਹੈੱਡ ਗ੍ਰੰਥੀ ਸਹਿਬਾਨ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਬਹੁਤ ਦਿਦਾਰੀ ਦਰਸ਼ਨੀ ਸਿੰਘ ਨੇ। ਬੜੀ ਮਹਾਰਾਜ ਦੀ ਮਿਹਰ ਹੈ, ਬੜੀ ਨਿਮਰਤਾ ਤੇ ਪਿਆਰ ਵਾਲੇ ਨੇ ਮਹਾਰਾਜ ਜੀ। ਇਦਾਂ ਹੀ ਮਿਹਰਾਂ ਵਰਤਾਉਣ, ਉਹਨਾਂ ਦਾ ਧੰਨਵਾਦ। ਕੋਟਾਨ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਤੇ ਆਓ ਮੇਰੀ ਕੌਮ ਦੇ ਮਹਾਨ ਕੀਰਤਨੀ ਪਦਮ ਸ਼੍ਰੀ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਗੱਲ ਅੱਜ ਪਾਕਿਸਤਾਨ ਦੇ ਗਵਈਏ ਵੀ ਕਰਦੇ ਆ, ਉਹ ਵੀ ਉਹਨਾਂ ਉਸਤਾਦ ਲੋਕਾਂ ਨੂੰ ਮੰਨਦੇ ਆ ਜਿਨ੍ਹਾਂ ਦੇ ਨਾਮ ਦੁਨੀਆ ਦੇ ਵਿੱਚ ਅਮਰ ਹੋ ਗਏ। ਉਹਨਾਂ ਦੇ ਭਤੀਜੇ ਇੰਗਲੈਂਡ ਤੋਂ ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਖਾਲਸਾ, ਬੜੀਆਂ ਮਿਹਰਾਂ ਨੇ ਮਹਾਰਾਜ ਦੀਆਂ। ਉਹਨਾਂ ਨੇ ਵੀ ਆਪ ਜੀਆਂ ਨੂੰ ਨਿਹਾਲ ਕਰਨਾ। ਸਮੁੱਚੇ ਕੀਰਤਨੀ ਸਿੰਘਾਂ ਦਾ, ਜਥਿਆਂ ਦਾ ਧੰਨਵਾਦ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਢਾਡੀ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲਾ ਤੇ ਉਹਨਾਂ ਦੇ ਪੂਰੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਆਪ ਸੰਗਤਾਂ ਨਾਲ ਸਾਂਝਾ ਕੀਤਾ। ਬੜੀ ਕਿਰਪਾ ਹੈ ਇਹਨਾਂ ਵੀਰਾਂ ਦੇ ਉੱਤੇ। ਅਸੀਂ ਇਹਨਾਂ ਸਟੇਜਾਂ ਤੋਂ ਅਕਸਰ ਆਪਣੀ ਕੌਮ ਦੇ ਸ਼ਹੀਦਾਂ ਦਾ ਜ਼ਿਕਰ ਕਰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਸਾਜਦਾ ਕਰਦੇ ਹਾਂ। ਅਸੀਂ ਇੱਥੇ ਵਿਦੇਸ਼ ਦੀ ਧਰਤੀ 'ਤੇ ਬੈਠੇ ਹਾਂ, ਪਰ ਮੈਂ ਸਦਕੇ ਜਾਣਾ ਇਹਨਾਂ ਵੀਰਾਂ ਦੇ ਹੌਸਲਿਆਂ ਤੋਂ। ਵਾਕਈ ਕਲਗੀਧਰ ਪਾਤਸ਼ਾਹ ਦੇ ਸੱਚੇ ਸਿੰਘ ਨੇ ਇਹ। ਇਹਨਾਂ ਨੇ ਉਸ ਪੰਜਾਬ ਦੀ ਧਰਤੀ ਦੇ ਉੱਤੇ ਵਿਚਰਨਾ ਹੁੰਦਾ ਹੈ। ਇਹਨਾਂ ਨੇ ਉਹਨਾਂ ਸਰਕਾਰਾਂ ਦੇ ਏਅਰਪੋਰਟਾਂ ਦੇ ਉੱਤੇ ਉਤਰਨਾ ਚੜ੍ਹਨਾ ਹੁੰਦਾ ਹੈ। ਇਹਨਾਂ ਨੇ ਉਹਨਾਂ ਸਰਕਾਰਾਂ ਦੇ ਸਿਸਟਮ ਦੇ ਅੰਡਰ ਚੱਲਣਾ ਹੁੰਦਾ ਹੈ। ਪਰ ਫਿਰ ਵੀ ਇਹਨਾਂ ਦੀ ਬਹਾਦਰੀ ਨੂੰ ਸਲਾਮ ਹੈ ਕਿ ਜਿਹੜੇ ਉਹਨਾਂ ਯੋਧਿਆਂ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੂੰ ਸਰਕਾਰਾਂ ਅੱਤਵਾਦੀ ਕਹਿੰਦੀਆਂ ਨੇ। ਕੱਲ੍ਹ ਸਾਡੇ ਵੀਰਾਂ ਨੇ ਬਲਵੰਦਰ ਸਿੰਘ ਜਟਾਣੇ ਦਾ ਇਤਿਹਾਸ ਆਪ ਸੰਗਤਾਂ ਨੂੰ ਸਲਬਨ ਕਰਾਇਆ। ਉਹਨਾਂ ਦੇ ਸਮੇਂ ਦੇ ਵਿੱਚ ਹੋਰ ਸਾਡੀ ਕੌਮ ਦੇ ਜੋ ਸ਼ਹੀਦ ਨੇ ਉਹਨਾਂ ਦੀ ਬਾਤ ਪਾਉਣਗੇ ਤਾਂ ਮੈਂ ਸਦਕੇ ਜਾਨਾ। ਮੈਂ ਸਲਾਮ ਕਰਦਾ ਇਹਨਾਂ ਦੇ ਜਿਗਰੇ ਨੂੰ, ਇਹਨਾਂ ਦੀ ਇਸ ਘਾਲਣਾ ਨੂੰ ਕਿ ਜਿਨ੍ਹਾਂ ਨੇ ਉਹਨਾਂ ਸ਼ਹੀਦਾਂ ਦੇ ਪ੍ਰਸੰਗ ਲਿਖੇ ਤੇ ਸੰਗਤਾਂ ਨੂੰ ਉਹਨਾਂ ਦੇ ਸ਼ਹੀਦਾਂ ਦੇ ਇਤਿਹਾਸ ਤੋਂ ਜਾਣੂ ਕਰਾਉਂਦੇ ਨੇ। ਵਾਹਿਗੁਰੂ ਸਦਾ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਸੋ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋਤੀ ਜੋਤ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਹਾਂ। ਸੋ ਅੱਜ ਸਵੇਰ ਦਾ ਅਤੇ ਸ਼ਾਮ ਦਾ ਦੀਵਾਨ ਕਲਗੀਧਰ ਪਾਤਸ਼ਾਹ ਜੀ ਜੋਤੀ ਜੋਤ ਦਿਹਾੜੇ ਨੂੰ ਸਮਰਪਿਤ ਹੈ। ਸ਼ਾਮ ਦੇ ਦੀਵਾਨਾਂ ਦੇ ਵਿੱਚ ਵੀ ਆਪਾਂ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਸਰਵਣ ਕਰਾਂਗੇ ਇਹਨਾਂ ਜਥਿਆਂ ਦੇ ਪਾਸੋਂ। ਬਾਕੀ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਵੀ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਨਗੇ। ਸੋ ਇੱਕ ਦੋ ਬੇਨਤੀਆਂ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਜਦ ਤੱਕ ਸਟੇਜ 'ਤੇ ਸਜਾ ਜਥਾ ਸਜਦਾ ਹੈ ਜੀ। ਸੋ ਜੋ ਨਗਰ ਕੀਰਤਨ ਮੁੱਖ ਰੱਖਦੇ ਹੋਏ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਲਿਖੇ ਗਏ ਨੇ, ਸ਼ੁੱਕਰਵਾਰ 31 ਤਰੀਕ ਨੂੰ ਸ਼ਾਮ 8 ਵਜੇ ਆਸ਼ਤਬਾਜ਼ੀ ਹੋਵੇਗੀ ਜੀ। ਉਸ ਉਪਰੰਤ ਸ਼ਨਿਚਰਵਾਰ ਸਵੇਰੇ 5:30 'ਤੇ ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਖੰਡੇ ਦੀ ਪੌਲ ਅਮਰ ਸੰਚਾਰ ਹੋਵੇਗਾ ਜੀ। ਸੋ ਮੈਂ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀਆਂ ਸੰਗਤਾਂ ਹਾਲੇ ਤੱਕ ਖੰਡੇ ਦੀ ਪੌਲ ਨਹੀਂ ਲਈ, ਆਪਣੇ ਆਪ ਨੂੰ ਤਿਆਰ ਕਰੋ। ਇੱਕ ਹਫ਼ਤਾ ਆਪਣੇ ਕੋਲ ਹੈ, ਆਪਣੇ ਪਰਿਵਾਰ ਨੂੰ ਤਿਆਰ ਕਰੋ। ਸਵੇਰੇ 5:30 'ਤੇ ਕੇਸੀ ਇਸ਼ਨਾਨ ਕਰਕੇ ਦਸ਼ਮੇਸ਼ ਹਾਲ ਦੇ ਵਿੱਚ ਪਹੁੰਚੋ। ਜਿਹੜੀਆਂ ਸੰਗਤਾਂ ਨੂੰ ਕਕਾਰਾਂ ਦੀ ਲੋੜ ਹੈ, ਇੱਥੋਂ ਸਟੇਜ ਤੋਂ ਆ ਕੇ ਤੁਸੀਂ ਆਪਣਾ ਨਾਮ ਅੰਮ੍ਰਿਤ ਭਲਾਕਿਆਂ ਵਿੱਚ ਲਿਖਾ ਕੇ ਕਕਾਰ ਪ੍ਰਾਪਤ ਕਰ ਸਕਦੇ ਹੋ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਸਮਾਗਮ ਤਾਂ ਹੀ ਸਫਲ ਨੇ, ਗੁਰੂ ਸਾਹਿਬਾਨ ਦੇ ਇਤਿਹਾਸ ਸਰਵਣ ਕੀਤੇ ਤਾਂ ਹੀ ਸਫਲ ਨੇ ਜੇ ਅਸੀਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਣਾ। ਮੈਂ ਬੇਨਤੀ ਕਰਦਾ ਕਿ ਆਪਣੇ ਆਪ ਨੂੰ ਤਿਆਰ ਕਰੋ, ਖੰਡੇ ਬਾਟੇ ਦੀ ਪੌਲ ਛਕੋ, ਅੰਮ੍ਰਿਤ ਛਕੋ, ਸਿੰਘ ਸਜੋ। ਆਓ ਜਥੇ ਪਾਸੋਂ ਸ਼ਬਦ ਕੀਰਤਨ ਸਰਵ ਕਰਦੇ ਹਾਂ ਜੀ 12:30 ਤੱਕ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। कहाँ भयो जो लोचन मूंद के बैठ रहो बक ध्यान लगायो कहाँ भयो जो दो लोचन लोचन मूंद के बैठ रहो
ਬਕ ਧਿਆਨ ਲਗਾਇਓ। ਸਾਚ ਕਹੋ सुन ले हो सबे, जिन प्रेम कियो, जिन प्रेम कियो, ते नहीं प्रभ पायो, ते नहीं प्रभ पायो। कहाँ भयो जो तो लोचन मूंद के बैठ रहो, भक्त ध्यान लगाओ। कहाँ भयो जादू लोचन मूंद के बैठ रहो, भक्त ध्यान लगा। जिन प्रेम कियो तिन ही प्रभु पायो। जिन प्रेम कियो तिन ही प्रभु पायो। सच कहूँ सुन ले हो सबे, सच कहूँ सुन ले हो सबे। जिन प्रेम कियो तिन ही प्रभु पायो। जिन प्रेम कियो तिन ही प्रभु पायो। सच कहूँ सुन ले हो सबे, सच कहूँ सुन ले वो सब। नहात फिर लिए सात समुद्रन लोक गयो, परलोक गवायो। नहात फिर सात समुद्रन लोक गयो, परलोक गवा। जिन प्रेम कियो तिन ही प्रभु पायो। जिन प्रेम कियो तिन ही प्रभु पायो। सच कहूँ सुन ले हो सबे, सच कहूँ सुन ले हो सबे। जिन प्रेम कियो तिन ही प्रभु पायो। जिन प्रेम
बास कियो बिख्यान सो बैठ ऐसे ही है सो बैस बताओ। बास बास किया बिख्यान समेट कैसे ही है सो बैस बितायो। पद मरे पासा गने निदा दानी दा मागा रे निदा मारे कासा गा पमा मा निजारे नि बास किया बिख्यान सो बैठ के ऐसे ही है सो बैस बतायो। जिन प्रेम किया तिन ही प्रभ पायो। जिन प्रेम तिन ही प्रभ पायो। साच कहूँ सुन ले हो सब साच कहूँ सुन ले हो सब। जिन प्रेम किया तिन ही प्रभ पायो। जिन प्रेम किया तिन ही प्रभ पायो। सच कहूँ सुन ले हो सब सच कहूँ सुन ले हो सब सुन ले हो सब सुन ले हो सब। राजन के राजा महाराजन के महाराजा नासरो मंसूर गुरु गोबिंद सिंह जी मंजूर गुरु गोबिंद सिंह। गुरु प्यारी साध संगत जी, राजन के राजा महाराजन के महाराजा को हर समान नहीं राजा ए भूपत सब दिवस चार के झूठे करत दिवाजा। ये जो रीत बंदिश ਇਹਦੀਆਂ ਦੋ ਬੰਦਿਸ਼ਾਂ ਇਹ ਸ਼ਬਦ ਦੀਆਂ ਮਹਾਰਾਜ ਨੇ ਤਿਆਰ ਕਰਵਾਈਆਂ ਸਨ। ਇੱਕ ਸ਼ਬਦ ਇੱਕ ਜਿਹੜੀ ਰੀਤ ਹੈ ਉਹ ਭਾਈ ਸਾਹਿਬ ਭਾਈ ਸੰਤ ਨਿਰਮਲ ਸਿੰਘ ਜੀ
ਪਿਪਲੀ ਸਾਹਿਬ ਵਾਲੇ ਉਹਨਾਂ ਦੇ ਨਾਲ ਮੈਨੂੰ ਗਾਉਣ ਦਾ ਮੌਕਾ ਮਿਲਿਆ ਇੱਕ ਰੀਤ ਉਹਨਾਂ ਦੀ। ਤੇ ਇਹ ਦੂਸਰੀ ਰੀਤ ਜਿਹੜੀ ਸੀ ਆਪ ਜੀ ਸ਼ਰਵਣ ਕਰਨ ਲੱਗੇ ਹੋ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਇਹ ਪਹਿਲੀ ਵਾਰੀ ਅਸੀਂ ਗੰਗਾ ਨਗਰ ਰਾਜਸਥਾਨ ਇਹ ਗਾਈ ਸੀਗੀ। ਉੱਥੋਂ ਫਿਰ ਸੁਣ ਕੇ ਕਾਫੀ ਰਾਗੀ ਜਥਿਆਂ ਨੇ ਇਸ ਰੀਤ ਨੂੰ ਪਿਆਰ ਬਖਸ਼ਿਸ਼ ਕੀਤਾ। ਸਾਡੇ ਭਾਈ ਸਾਹਿਬ ਭਾਈ ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਜਿਨ੍ਹਾਂ ਨੂੰ ਤੁਸੀਂ ਰੋਜ਼ ਸੁਣਨ ਕਰ ਰਹੇ ਹੋ, ਉਹ ਵੀ ਇਸ ਰੀਤ ਨੂੰ ਗਾਉਂਦੇ ਆ। ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਉਹਨਾਂ ਨੇ ਵੀ ਇਸ ਰੀਤ ਨੂੰ ਬਹੁਤ, ਔਰ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਉਹਨਾਂ ਨੇ ਖਾਸ ਕਰਕੇ ਇਸ ਰੀਤ ਨੂੰ ਫੇਮਸ ਕੀਤਾ। ਤੇ ਭਾਈ ਜਸਪ੍ਰੀਤ ਸਿੰਘ ਜੀ ਕੁਲਾਰ, ਬਹੁਤ ਸੁਰੀਲੇ ਕੀਰਤਨੀਆਂ, ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਸਤਿਗੁਰਾਂ ਦੀ, ਬੜਾ ਸ਼ੁਕਰਾਨਾ ਕਰਦੇ ਹਾਂ ਕਿ ਐਸੇ ਸੁਰੀਲੇ ਕੀਰਤਨੀਏ ਜਿਨ੍ਹਾਂ ਨੇ ਇਸ ਰੀਤ ਨੂੰ ਗਾ ਕੇ ਹੋਰ ਵੀ ਚਾਰ ਚੰਨ ਲਾਏ। ਸੋ ਇਹ ਰੀਤ ਜਿਹੜੀ ਹੈ ਇਹ ਦਸ ਰਹਿੰਦ ਜਥੇ ਦੀ ਹੈ। ਮਹਾਰਾਜ ਦੀ ਹੁੰਦਾ ਕਿਸੇ ਦਾ ਨਹੀਂ, ਕੋਈ ਸਭ ਗੁਰੂ ਨਾਨਕ ਸਾਹਿਬ ਦਾ ਹੀ ਹੈ। ਪਰ ਇਹ ਹੈ ਕਿ ਜਿਸ ਤਰ੍ਹਾਂ ਇੱਕ ਪਿਓ ਜਿਹੜਾ ਹੈ ਉਹ ਛੋਟੇ ਬੱਚੇ ਨੂੰ ਗਿਫਟ ਦਿੰਦਾ ਹੈ, ਇਹ ਗਿਫਟ ਤੇਰੇ ਲਈ ਹੈ। ਉਹ ਬੱਚਾ ਆਪਣਾ ਗਿਫਟ ਪ੍ਰਾਪਤ ਕਰਕੇ ਭੱਜ ਜਾਂਦਾ ਹੈ। ਜਦੋਂ ਉਹਦੇ ਫਰੈਂਡ ਕਹਿੰਦੇ ਨੇ ਕਿ ਮੈਨੂੰ ਵਿਖਾ, ਉਹ ਵਿਖਾ ਜ਼ਰੂਰ ਦਿੰਦਾ ਪਰ ਦਿੰਦਾ ਨਹੀਂ ਕਿਸੇ ਨੂੰ। ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਦੇ ਘਰ ਸਾਚੇ ਸਾਹਿਬ ਆ, ਕਿਆ ਨਾ ਹੀ ਕਰ ਤੇਰਾ, ਘਰ ਤਾਂ ਤੇਰਾ ਸਭ ਕੁਛ, ਉਹਨਾਂ ਦੇ ਘਰ ਦੇ ਵਿੱਚ ਸਾਰਾ ਕੁਛ। ਤੇ ਇਹ ਰੀਤ ਦੀ ਜੋ ਦਾਸ ਨੂੰ, ਸਾਡੇ ਜਥੇ ਨੂੰ ਇਹ ਮਹਾਰਾਜ ਵੱਲੋਂ ਪ੍ਰਾਪਤ ਹੋਈ। ਆਓ ਇਹ ਰੀਤ ਸ਼ਰਵਣ ਕਰੀਏ ਜੀ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, राजन के राजा महाराजन के महाराजा, राजन के राजा महाराजन के महाराजा, ऐसोरा छोड़ो दूजा कौन चाहिए, और दूजा कौन चाहिए, ऐसोरा छोड़ो दूजा कौन चाहिए, और दूजा कौन चाहिए। राजन के राजा महाराजन के महाराजा, राजन के राजा महाराजन के महाराजा, छत्रधारी छत्रीपत शैल रूप शीतनाथ, शौनकर छाया बर छत्रीपत गाये। छत्रधारी छत्रीपत शैल रूप शीतनाथ, शौनकर छाया बर छत्रीपत गाये। राजा महाराजा महाराजा, राजा महाराजा महाराजा, राजन के राजा महाराजन के महाराजा, राजन के राजा महाराजन के महाराजा। विश्वनाथ विशंभर वेदनाथ बालाकर, बाजीगर बाल तार बंदन बताए। विश्वनाथ विशंभर
वेदनाथ बाला कर बाजदार बान तारी बंदन बताए जी राजा महाराजा महाराजा राजा महाराजा महाराजा राजन के राजा महाराजन के महाराजा राजन के राजा महाराजन के महाराजा ऐसोरा छोड़ और दूजा कौन कहीं और दूजा कौन जाए ऐसोरा छोड़ और दूजा कौन कहीं और दूजा कौन जाए राजन के राजा महाराजन के महाराजा राजन के राजा महाराजन के महाराजा नौल कर्म दूधा धारी विद्या तारी ब्रह्मचारी ध्यान को लगावे नेक ध्यान न पाए नौली कर्म दूधा सरे गा दा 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 गा रे गा रे गा दा सा गा रे दा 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 ब गरे गरे सरे गा ब दा सा दा प म मा बा दा नि दा बा मा बा दा नि दा नि प मा बा सा नि दा गा बा मा मा ब ग स नि सा बाबा दादा बाबा दानी गा बाबा दा बाबा गा दे गा दा दा रे गा गा दा दा रे गा सा रे दा गा रे दा पा दा दा सा दा ना मा गा गा बा नि बा गा गा रे दा सा न्याली कर्म दूधा थारी विद्या तारी ब्रह्मचारी ध्यान को लगावे ने राजा महाराजा महाराजा राजा महाराजा महाराजा राजन के राजा महाराजन के महाराजा राजन के राजा महाराजन के महाराजा ऐसोरा छोड़ियो दूजा कन जाए और दूजा ऐसोरा छोड़ और दूजा कन जाए और दूजा कन जाए
राजन के राजा महाराजन के महाराजा, राजन के राजा महाराजन के महाराजा, महाराजा महाराजा महाराजा। राजन के राजा महाराजन के महाराजा। आओ ਹੁਣ ਪੰਥ ਦੇ ਬਹੁਤ ਵਿਦਵਾਨ ਕੀਰਤਨੀਏ ਤੇ ਮੇਰੇ ਛੋਟੇ ਵੀਰ ਭਾਈ ਕਰਨਜੀਤ ਸਿੰਘ ਜੀ, ਬਹੁਤ ਹੀ ਸੁਰੀਲੇ ਕੀਰਤਨੀਏ ਜਿਨ੍ਹਾਂ ਦੀ, ਕਿਉਂਕਿ ਗੁਰਬਾਣੀ ਵਿੱਚ ਆਉਂਦਾ ਹੈ ਗੁਰਸਿੱਖਾਂ ਨੂੰ ਸ਼ਾਬਾਸ਼, ਹੌਸਲਾ ਦੇਣਾ ਚਾਹੀਦਾ, ਐਪਰੀਸ਼ੀਏਟ ਕਰਨਾ ਚਾਹੀਦਾ। ਜੋ ਸੁਰੀਲੇ ਕੀਰਤਨੀ ਹਨ ਗੁਰੂ ਕੇ, ਇਹ ਗੁਰੂ ਵੱਲੋਂ ਦਾਤ ਪ੍ਰਾਪਤ ਹੈ। ਸੋ ਇਹ ਸਾਡੇ ਜੋ ਵੀਰ ਹਨ ਬਹੁਤ ਹੀ ਸੁਰੀਲੇ ਕੀਰਤਨੀ ਹੈ ਔਰ ਨਾਮਵਰ ਕੀਰਤਨੀ ਹੈ। ਮਹਾਰਾਜ ਦੀ ਬੜੀ ਅਪਾਰ ਬਖਸ਼ਿਸ਼ ਹੈ। ਆਓ ਇਹਨਾਂ ਪਾਸੋਂ ਹਾਜ਼ਰ ਸਰਵਣ ਕਰਦੇ ਹਾਂ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਰੂਪ ਗੁਰ ਪਿਆਰੀ ਸਾਧ ਸੰਗਤ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਗੱਜ ਵੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਸੁਰੀਲੇ ਕੀਰਤਨੀਏ ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ ਆਪ ਜੀਆਂ ਨੂੰ ਕੀਰਤਨ ਰਾਹੀਂ ਸਰਸ਼ਾਰ ਕਰ ਰਹੇ ਸਨ। ਆਓ ਉਸੇ ਲੜੀ ਨੂੰ ਅਗਾਂਹ ਲੈ ਜਾਂਦਿਆਂ ਹੋਇਆਂ ਆਪਾਂ ਸਾਰੇ ਹੀ ਆਪਣੀ ਸੁਰਤ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੈ ਕਰ ਕਰੀ ਜਾਈਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਕੀਰਤਨ ਦੀ ਦਾਤ ਬਖਸ਼ਣ। ਸੋ ਆਪ ਆਪਣੀ ਕੀਰਤਨ ਦੀ ਸੇਵਾ ਆਪ ਲੈਣ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਸ਼ਬਦ ਸਰਵਣ ਕਰੀਏ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ। ਸਾਰੇ ਕਿਰਪਾ ਕਰੋ ਜੀ। ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਆਦ ਸੱਚ ਜੁਗਾਦ ਸੱਚ ਹੈ ਸੱਚ ਨਾਨਕ ਹੋਸੀ ਵੀ ਸੱਚ। ਸੋਚੈ ਸੋਚ ਨਾ ਹੋਵਈ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨਾ ਹੋਵਈ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾ ਜੇ ਲਾਏ ਰਹਾ ਲਿਵਤਾ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਏਕ ਓੰਕਾਰ ਸਤਿਨਾਮ
ਕਰਤਾ ਪੁਰਖ ਨਿਰਭਉ ਨਿਰਵੈਰ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸਚ ਜੁਗਾਦਿ ਸਚ ਹੈ ਵੀ ਸਚ, ਨਾਨਕ ਹੋਸੀ ਵੀ ਸਚ। ਆਦਿ ਸਚ ਜੁਗਾਦਿ ਸਚ ਹੈ ਵੀ ਸਚ, ਨਾਨਕ ਹੋਸੀ ਵੀ ਸਚ। ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਹਾਂ ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਪਾ, ਜੇ ਬੰਨਾ ਪੁਰੀਆਂ ਪਾ, ਸਹਿਸ ਸਿਆਣਪਾ ਲੱਖ ਹੋਏ, ਸਹਿਸ ਸਿਆਣਪਾ ਲੱਖ ਹੋਏ, ਤਾਂ ਇੱਕ ਨਾ ਚੱਲੇ ਨਾ, ਤਾਂ ਇੱਕ ਨਾ ਚੱਲੇ ਨਾ। ਕੇਵ ਸਚਿਆਰਾ ਹੋਈਐ, ਕੇਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਰ, ਕਿਵ ਕੂੜੈ ਟੁੱਟੈ ਪਾਰ। ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਨਕ ਲਿਖਿਆ
ਚੱਲਣਾ ਹੁਕਮ ਰਜਾਈ ਚੱਲਣਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ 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 ਹੁਕਮ ਰਜਾਈ ਚੱਲਣਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਨਕ ਲਿਖਿਆ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓੰਕਾਰ ਸਤਨਾਮ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕਰੋ ਕਿਰਪਾ ਜੀ। ਜਪ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ। ਵਾਹ ਵਾਹ। ਜਪ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ। ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ।
ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਹਰ ਕੀਰਤਨ ਸੁਣੈ ਜਾਂ ਕੋਈ ਆਪਣੀ ਕਿਰਪਾ ਧਾਰੇ ਜਾਂ ਕੋਈ ਆਪਣੀ ਕਿਰਪਾ ਧਾਰੇ ਸੋ ਜਨ ਰਸਨਾ ਨਾਮ ਚਾਰੇ ਸੋ ਜਨ ਰਸਨਾ ਨਾਮ ਉਚਾਰੈ ਕੀਰਤਨ ਸੁਣੈ ਹਰ ਕੀਰਤਨ ਗਾਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਹਰ ਬਿਸਰਤ ਸਹਿਸਾ ਦੁਖ ਵਿਆਪੈ ਹਰ ਬਿਸਰਤ ਸਹਿਸਾ ਦੁਖ ਵਿਆਪੈ ਸਿਮਰਤ ਨਾਮ ਪਰਮ ਭਾਗੈ ਸਿਮਰਤ ਨਾਮ ਪਰਮ ਭਾਗੈ ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਤਿਸ ਜਨ ਦੁਖ ਨਿਕਟ ਨਹੀਂ ਆਵੇ ਹਰ ਕੀਰਤਨ ਸੁਣੈ
हर की टहल करत जन सोहै, हर की करत जन सोहै, हर की टहल, हर की टहल करत, हर की टहल करत जन सोहै, ताको माया ताको अग्न न पो, हर की टहल करत जन सोहै, हर की टहल करत जन सोहै, ताक अग्न न पोहै, ताक अग्न न पोहै, हर कीर्तन सुनै, हर कीर्तन गावै, तिस जन दुख निकट नहीं आवै, तिस जन दुख निकट नहीं आवै, हर कीर्तन सुनै, मन तन मुख हर नाम दया, मन तन मुख हर नाम दयाला, दयाला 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 दयाला, मन तन मुख हर नाम दयाल, दयाल दयाल दयाल, मन तन मुख हर नाम दयाल, नानक तजी अले अवर जंजाल, नानक तजी अले अवर जंजाल, हर कीर्तन सुनै, हर कीर्तन गावै, तिस जन दुख निकट नहीं आवै, तिस जन दुख निकट नहीं आवै, हर कीर्तन सुनै, हर कीर्तन गावै, तिस जन दुख निकट नहीं आवै, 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 तिस जन दुख
ਦੁੱਖ ਨਿਕਟ ਨਹੀਂ ਆਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ। ਇਤਨੀ ਹਾਜ਼ਰੀ ਪ੍ਰਵਾਨ ਕਰਨੀ ਜੀ। ਕੀਰਤਨ ਕਰਦਿਆਂ ਕੋਲੋਂ ਬਾਣੀ ਪੜ੍ਹਦਿਆਂ ਕੋਲੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਬਖਸ਼ ਲੈਣੀਆਂ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਯੂਕੇ ਵਾਲੇ ਤੋਂ ਨਾ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਸੌ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਅਤੇ ਉਹਨਾਂ ਦਾ ਜਥਾ 1 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸਭ ਸਾਰੀਆਂ ਸੰਗਤਾਂ ਨੂੰ ਇਹ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਸ਼ਾਮ ਦਾ ਦੀਵਾਨ 4:30 'ਤੇ ਸੋਦਾ ਰਹਿਰਾ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋ ਜਾਵੇਗਾ। ਅੱਜ ਦੇ ਦੀਵਾਨਾਂ ਦੇ ਵਿੱਚ ਤਿੰਨੇ ਕੀਰਤਨੀ ਜਥੇ ਜੋ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਗੁਰੂ ਘਰ ਵਿੱਚ ਪਹੁੰਚੇ ਨੇ, ਸ਼ਾਮ 6 ਵਜੇ ਕੀਰਤਨ ਆਰੰਭ ਕਰਨਗੇ। ਉਸ ਉਪਰੰਤ 7:45 'ਤੇ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ 8:30 ਵਜੇ ਢਾਡੀ ਜਥਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਦਰਾ ਵਾਲੇ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਸੋ ਬੇਨਤੀ ਕਰਦੇ ਹਾਂ ਕਿ ਸ਼ਾਮ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਇੱਕ ਬੇਨਤੀ ਹੋਰ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, 1 ਨਵੰਬਰ ਦਿਨ ਸ਼ਨੀਚਰਵਾਰ ਨੂੰ ਸਵੇਰੇ 8:30 'ਤੇ ਨਿਸ਼ਾਨ ਸਾਹਿਬ ਦੇ ਚੋੜੇ ਦੀ ਸੇਵਾ ਹੋਵੇਗੀ। ਸਾਬ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਨੀਚਰਵਾਰ 8 ਵਜੇ ਗੁਰੂ ਘਰ ਪਹੁੰਚ ਕੇ ਚੋਲਾ ਸਾਹਿਬ ਦੀ ਸੇਵਾ ਦੇ ਵਿੱਚ ਜ਼ਰੂਰ ਹਾਜ਼ਰੀਆਂ ਭਰਿਓ। ਉਸ ਉਪਰੰਤ 10:30 'ਤੇ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਵੱਲੋਂ ਸੁੰਦਰ ਦਸਤਾਰ ਮੁਕਾਬਲਾ ਹੋਵੇਗਾ ਦਸਵੀਂ ਸਾਲ ਦੇ ਵਿੱਚ, ਅਤੇ ਦੁਪਹਿਰ 2 ਵਜੇ ਤੋਂ ਲੈ ਕੇ 4 ਵਜੇ ਤੱਕ ਦਸਵੀਂ ਸਾਲ ਦੇ ਵਿੱਚ ਸੈਮੀਨਾਰ ਹੋਵੇਗਾ, ਜਿਸ ਦੇ ਵਿੱਚ ਪੰਜਾਬ ਤੋਂ ਵਿਸ਼ੇਸ਼ ਤੌਰ 'ਤੇ ਭਾਈ ਸਾਹਿਬ ਭਾਈ ਅਮਰਦੀਪ ਸਿੰਘ ਜੀ ਪਹੁੰਚ ਰਹੇ ਨੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਦੇ ਪ੍ਰਤੀ ਬਹੁਤ ਸਾਰਾ ਜੋ ਇਤਿਹਾਸ ਉਹ ਇਕੱਠਾ ਕੀਤਾ ਹੈ, ਡਾਕੂਮੈਂਟਰੀ ਤਿਆਰ ਕੀਤੀਆਂ ਨੇ। ਨਾਲ ਦੀ ਨਾਲ 2 ਕਿਤਾਬਾਂ ਉਹਨਾਂ ਨੇ ਸਿੱਖ ਲੌਸਟ ਹੈਰੀਟੇਜ ਦੇ ਨਾਂ ਦੇ ਉੱਤੇ ਲਿਖੀਆਂ ਨੇ, ਜਿਨ੍ਹਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਜੋ ਸਾਡੀ ਵਿਰਾਸਤ ਰਹਿ ਗਈ 47 ਤੋਂ ਪਹਿਲਾਂ, ਸਾਡੇ ਗੁਰੂ ਧਾਮ, ਸਾਡਾ ਸਿੱਖ ਇਤਿਹਾਸ, ਉਸ ਨੂੰ ਕਲਮਬੰਦ ਕੀਤਾ ਹੈ 2 ਬੁੱਕਾਂ ਦੇ ਵਿੱਚ। ਉਸ ਸ਼ਖਸ ਨੇ ਪੰਜਾਬ ਤੋਂ ਖਾਸ ਤੌਰ 'ਤੇ ਇਸ ਸੈਮੀਨਾਰ ਦੇ ਵਿੱਚ ਪਹੁੰਚਣਾ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ 1 ਨਵੰਬਰ ਦੇ ਸ਼ਨੀਚਰਵਾਰ ਨੂੰ 2 ਵਜੇ ਦਸਵੀਂ ਸਾਲ ਦੇ ਵਿੱਚ ਸੈਮੀਨਾਰ ਹੋਵੇਗਾ, ਉਸ ਦੇ ਵਿੱਚ ਵੀ ਭਾਗ ਜ਼ਰੂਰ ਲਓ ਜੀ। ਸੋ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸਾ
ਵਹਿ ਪ੍ਰਗਟਿਓ ਮਰਦ ਅਗਮੜਾ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰ ਚੇਲਾ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰ ਚੇਲਾ ਆਪੇ ਗੁਰ ਚੇਲਾ। ਆਪੇ ਗੁਰ ਚੇਲਾ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ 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 ਆਪੇ ਗੁਰ ਚੇਲਾ। ਅਨੰਦ ਬਿਨੋਦੀ ਜੀ ਜਪ ਸਚ ਸੱਚੀ ਵੇਲਾ। ਅਨੰਦ ਬਿਨੋਦੀ ਜੀ ਜਪ ਸਚ ਸੱਚੀ ਵੇਲਾ। ਆਪੇ ਗੁਰ ਚੇਲਾ ਆਪੇ ਗੁਰ ਚੇਲਾ। ਆਪੇ ਗੁਰ ਚੇਲਾ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ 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 ਆਪੇ ਗੁਰ ਚੇਲਾ। प्राण मीत परमात्मा पुरखोत्तम पूरा। प्राण मीत परमात्मा पुरखोत्तम पूरा। पोखन हारा पातशाह प्रतिपालन उरा। कन्हारा पातशाह प्रतिपालन उरा। आपे गुर चेला आपे गुर चेला। आपे गुर चेला आपे गुर चेला। वाह वाह गोबिंद सिंह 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 आपे गुर चेला। पत ते उदाहरण प्राण पत सद सदा हजूरा।
पतित उदाहरण प्राण पत सद सदा हजूरा। वह प्रगट्यो पुरख भगवंत रूप गुरु गोबिंद सूरा। गुरु गोबिंद सूरा। गुरु गोबिंद गुरु गोबिंद गुरु गोबिंद सूरा। गुरु गोबिंद सूरा। गुरु गोबिंद सूरा। सूरा सो पहचानिए जो लरे दीन के है। पुरजा पुरजा कट मरे कबहू ना छड़े के। वह प्रगट्यो पुरख भगवंत रूप गुरु गोबिंद सूरा। वह प्रगट्यो पुरख भगवंत रूप गुरु गोबिंद सूरा। आपे गुर चेला आपे गुर चेला। आपे गुर चेला आपे गुर चेला। वाह वाह गोबिंद सिंह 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 आपे गुर चेला। आपे गुर चेला आपे गुर चेला। आपे गुर चेला आपे गुर चेला। आपे गुर चेला आपे गुर चेला। वाह वाह गोबिंद सिंह आपे गुर चेला। वाह वाह गोबिंद सिंह आपे गुर चेला। आपे गुर चेला आपे गुर चेला। आपे गुर चेला आपे गुर चेला। वाह माह गोबिंद सिंह वाह गोबिंद सिंह। आपे गुर चेला आपे गुर चेला। आपे गुर चेला आपे गुर चेला। गुर संगत की खालसा मन मुकी दुहेला। मन मुकी दुहेला। गुर संगत कीनी खालसा मन मुकी दुहेला। मन मुकी दुहेला। वाह वाह
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ, ਸਤ ਸੰਗਤ ਮੇਲਾ। ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ, ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿਧਾ ਖੇਲਾ, ਵਿੱਚ ਸਿਧਾ ਖੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿਧਾ ਖੇਲਾ, ਵਿੱਚ ਸਿਧਾ ਖੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। गुर सिमर मनाई काल का खंडे की वेला, खंडे की वेला। गुर सिमर मनाई काल का खंडे की वेला, खंडे की वेला। पीवो पाहुल खंडे तार होए जन्म सुहेला, होए जन्म सुहेला। पीवो पाहुल खंडे तार होए जन्म सुहेला, होए सुहेला। वाह वाह गोबिंद सिंह, वाह गोबिंद सिंह, वाह वाह गोबिंद सिंह आपे गुर चेला, आपे गुर चेला, आपे गुर चेला, वाह वाह गोबिंद सिंह, गोबिंद सिंह, वाह वाह गोबिंद सिंह आपे गुर चेला, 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 आपे गुर चेला। आपे गुर चेला, आपे गुर चेला, आपे गुर चेला, आपे गुर चेला।
इन्हीं की कृपा के सजे हम हैं, नहीं मोसो गरीब करोड़ परे। तुम हो सब राजन के राजा, आपे आप गरीब निवाजा। इन्हीं की कृपा के सजे हम हैं, नहीं मोसो गरीब करोड़ परे। नहीं मोसो गरीब करोड़ परे। इन्हीं की कृपा के सजे हम हैं, इन्हीं की कृपा के सजे हम हैं, नहीं मोसो गरीब करोड़ परे। नहीं मोसो गरीब करोड़ परे। युद्ध जीते इन्हीं के प्रसाद, युद्ध जीते इन्हीं के प्रसाद, इन्हीं के प्रसाद सोदान करे। इन्हीं के प्रसाद सोदान करे। इन्हीं की कृपा के सजे हम हैं, इन्हीं की कृपा के सजे हम हैं, नहीं मोसो गरीब करोड़ परे। नहीं मोसो गरीब करोड़ परे। इन्हीं की कृपा के अग योग टरे इन्हीं के प्रसाद। अग योग टरे इन्हीं के इन्हीं की कृपा
पुन धाम परे इन्हीं की कृपा पुन धाम परे इन्हीं की कृपा के सजे हम हैं इन्हीं की कृपा के सजे हम हैं नहीं मोसो गरीब करोड़ परे नहीं मोसो गरीब करोड़ परे इन्हीं की कृपा के इन्हीं के प्रसाद सुविद्यालयी इन्हीं की कृपा सब सतर मरे इन्हीं की कृपा के सजे हम हैं सजे हम हैं नहीं मोसो गरीब करोड़ परे इन्हीं की कृपा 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 के सजे हम हैं धन गुरु गोबिंद सिंह साहिब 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 वाहिगुरु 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 इन्हीं के प्रसाद सुविद्यालयी इन्हीं की कृपा सब सत्र मरे इन्हीं की कृपा सब सत्र मरे इन्हीं की कृपा के सजे हम हैं इन्हीं की कृपा के सजे हम हैं नहीं मोसो गरीब करोड़ परे नहीं मोसो गरीब करोड़ परे नहीं मोसो गरीब करोड़ परे
नहीं मोसो गरीब करोड़ परे, इन्हीं की कृपा के सजे हम हैं, नहीं मोसो गरीब करोड़ परे। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨਾ, ਸਮੂਹ ਸੰਗਤ ਬਖਸ਼ਣਯੋਗ ਬਖਸ਼ ਲੈਣਾ। ਇੰਨੀ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਜਥੇਦਾਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਸੌ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਸਾਹਿਬ ਭਾਈ ਸੁੰਦਰ ਸਿੰਘ ਜੀ ਇੱਕ ਸ਼ਬਦ ਦੇ ਨਾਲ ਹਾਜ਼ਰੀ ਲਵਾਉਣਗੇ। ਉਸ ਉਪਰੰਤ ਅਰਦਾਸ ਬੇਨਤੀ ਹੋਵੇਗੀ ਜੀ। ਸੋ ਸ਼ਾਮ ਦੇ ਦੀਵਾਨ 4:30 ਤੇ ਸੋਧਾ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋਣਗੇ। ਸਭ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੌ ਭਾਈ ਸਾਹਿਬ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ। ਇਸ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਇਸ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ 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 ਗੁਰ ਗੋਬਿੰਦ ਸਿੰਘ। ਹਕਰਾ ਗੰਜੂਰ ਗੁਰ ਗੋਬਿੰਦ ਸਿੰਘ, ਹਕਰਾ ਗੰਜੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ। ਇਸ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਇਸ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ।
ਹਕ ਹਕ ਅਗਾ ਗੁਰੂ ਗੋਬਿੰਦ ਸਿੰਘ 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 ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਸਾਹਿ ਸਹੰਸਾਹ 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 ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ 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 ਗੁਰੂ ਗੋਬਿੰਦ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਗਲ ਸਮਗਰੀ ਤੁਮਰੈ ਸੂਤਰ ਤਾਰੀ ਤੁਮ ਤੇ ਹੋਏ ਸੁਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਾਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਪਾਦੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ, ਆਪ ਜੀ ਦੇ ਹਜੂਰ ਐਤਵਾਰ ਦੇ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਪਾਤਸ਼ਾਹ ਜੀਓ ਰੱਬੀ ਬਾਣੀ ਦੇ ਕੀਰਤਨ ਹੋਏ, ਢਾਡੀ ਵਾਰਾਂ ਗਾਈਆਂ ਗਈਆਂ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਪਾਤਸ਼ਾਹ ਜੀਓ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਜੋਤੀ ਜੋਤ ਦਿਹਾੜਾ ਹੈ ਜੀ। ਪਾਤਸ਼ਾਹ ਜੀਓ, ਸਮੂਹ ਸਾਧ ਸੰਗਤ ਵੱਲੋਂ ਸਤਿਗੁਰਾਂ ਦਾ ਜੋਤੀ ਜੋਤ ਦਿਹਾੜਾ ਮਨਾਇਆ ਗਿਆ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ ਤਬੈ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਹਾਕੀ ਰਹੇ ਨਾ, ਖੁਆਰ ਹੋਏ ਸਾ ਮਿਲेंगे ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ,
ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰਿ ਉਤਾਰਨ, ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਰੀ ਰਛਿਆ ਕਰੀ ਗੁਰ ਕਲਗੀ ਧਾਰ ਜਗ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਆਨੰਦ ਕਰੈ ਨਰ ਨਾਰੀ, ਹਾਰ ਹਾਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਆਨੰਦ ਕਰੈ ਨਰ ਨਾਰੀ, ਹਾਰ ਹਾਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਬ ਰਹਿਆ ਸਭਨੀ ਜਾਈ। ਰਹਾਉ ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਦੁਪਹਿਰਾਂ ਦੇ ਦੀਵਾਨਾਂ ਦੀ ਸਮਾਪਤੀ ਹੈ ਜੀ। ਸ਼ਾਮਾਂ ਦੇ ਦੀਵਾਨ 4:30 ਵਜੇ ਸੋਦਾਰ ਰਹਿਰਾ ਸਾਹਿਬ ਜੀ ਦੇ ਪਾਠ ਦੇ ਨਾਲ ਆਰੰਭ ਕੀਤੇ ਜਾਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਭ ਨੇ ਲੰਗਰ ਪਾਣੀ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਉਦਾਰ ਹੈ, ਹਰ ਨਾਮ ਸਮਾਈ ਰਾਮ। ਤਨ ਹਰ ਪ੍ਰਭ ਪਿਆਰੇ ਰਾਵੀਆ, ਜੋ ਹਰ ਪ੍ਰਭ ਭਾਈ ਰਾਮ। ਅੱਖੀ ਪ੍ਰੇਮ ਕਸਾਈਆ, ਜੋ ਵਿਮੁਖ ਸਾਈ ਰਾਮ।
ਗੁਰਪੂਰੈ ਹਰ ਮਿਲਿਆ, ਹਰ ਰਸ ਕਾਈ ਰਾਮ, ਜਨ ਨਾਨਕ ਨਾਮ ਵਗਸਿਆ, ਹਰ ਹਰ ਲਿਵ ਲਾਈ ਰਾਮ। ਹਮ ਮੂਰਖ ਮੁਗਧ ਮਿਲਾਇਆ, ਹਰ ਕਿਰਪਾ ਧਾਰੀ ਰਾਮ। ਧੰਨ ਧੰਨ ਗੁਰੂ ਸੁਬਾਸ ਹੈ, ਜਨ ਹੋਮੈ ਮਾਰੀ ਰਾਮ। ਜਨ ਵਡਭਾਗੀਆਂ ਵਡਭਾਗ ਹੈ, ਹਰ ਹਰ ਉਰ ਧਾਰੀ ਰਾਮ। ਜਨ ਨਾਨਕ ਨਾਮ ਸਲਾਹੇ, ਤੂੰ ਨਾਮੇ ਬਲਿਹਾਰੀ ਰਾਮ। ਬਿਲਾਵਲ ਮਹੱਲਾ ਪੰਜਵਾ। ਸੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲ ਸਾਜ ਪਿਆ ਪ੍ਰਭ ਆਪਣਾ ਗਾਇਆ ਰਾਮ। ਅਬਨਾਸੀ ਵਰ ਸੁਣਿਆ ਮਨ ਉਪਜਿਆ ਚਾਇਆ ਰਾਮ। ਮਨ ਪੀਤ ਲਾਗੈ ਵੱਡੈ ਭਾਗੈ, ਕਾ ਮਿਲੀਐ ਪੂਰਨ ਪੱਤੇ। ਸਹਿਜੇ ਸਮਾਈਐ ਗੋਬਿੰਦ ਪਾਈਐ, ਜੋ ਸਖੀਐ ਮੋਹਿ ਮੱਤੇ। ਦਿਨ ਰਹਿ ਠਾਂਡੀ ਕਰੋ ਸੇਵਾ, ਪ੍ਰਭ ਕਵਣ ਜੋਤੀ ਪਾਇਆ। ਬਿਨਵੰਤ ਨਾਨਕ ਕਰੋ ਕਿਰਪਾ, ਲਿਓ ਮੋਹਿ ਲੜ ਲਾਇਆ। ਭਿਆ ਸਮਾਹੜਾ ਰਤਨ ਵਸਾਹਾ ਰਾਮ। ਖੋਜੀ ਖੋਜਲਤਾ ਹਰ ਸੰਤਨ ਪਾਹਾ ਰਾਮ। ਮਿਲੇ ਸੰਤ ਪਿਆਰੇ ਦਿਆ ਧਾਰੇ, ਕਥੈ ਕਥ ਵਿਚਾਰੋ। ਇਕ ਚਿਤ ਇਕ ਮਨ ਧਿਆਏ, ਸੁਆਮੀ ਲਾਏ ਪ੍ਰੀਤ ਪਿਆਰੋ। ਕਰ ਜੋੜ ਪ੍ਰਾਪੈ ਕਰ ਬੇਨੰਤੀ, ਮਿਲੈ ਹਰ ਦਿਸ ਲਾਹਾ। ਬਣਵੰਤ ਨਾਨਕ ਦਾਸ ਤੇਰਾ, ਮੇਰਾ ਪ੍ਰਭ ਗਾਮੀ ਅਥਾਹਾ। ਸਾਹ ਟਲ ਗਣਿਆ ਪੂਰਨ ਸੰਜੋਗੋ ਰਾਮ। ਸੁਖੈ ਸਮੂਹ ਭਿਆ ਗਿਆ ਵਜੋਗੋ ਰਾਮ। ਬਿਲ ਸੰਤ ਆਏ ਪ੍ਰਭ ਤੇ ਆਏ, ਬਣੇ ਅਚਰਜ ਜਾਂਜੀਆਂ। ਮਿਲਿਆ ਕਤਰ ਹੋਏ ਸਹਿਜ ਢੋਏ, ਮਨ ਪ੍ਰੀਤ ਉਪਜੀ ਮਾਂਜੀਆਂ। ਮਿਲ ਜੋਤ ਜੋਤੀ ਓਤ ਪੋਤੀ, ਹਰ ਨਾਮ ਸਭ ਰਸ ਭੋਗੋ। ਬਣਵੰਤ ਨਾਨਕ ਸਭ ਸੰਤ ਮੇਲੀ, ਪ੍ਰਭ ਕਰਨ ਕਾਰਨ ਜੋਗੋ। ਭਵਨ ਸੁਹਾਵੜਾ ਧਰ ਸੁਭਾਗੀ ਰਾਮ। ਪ੍ਰਭ ਕਰ ਆਇੜਿਆ ਗੁਰ ਚਰਨੀ ਲਾਗੀ ਰਾਮ। ਗੁਰ ਚਰਨ ਲਾਗੀ ਸਹਿਜ ਜਾਗੀ, ਸਗਲ ਇੱਛਾ ਪੁੰਨੀਆਂ। ਮੇਰੀ ਆਸ ਪੂਰੀ ਸੰਤ ਧੂਰੀ, ਹਰ ਮਿਲੇ ਕੰਤਵ ਸ਼ੁੰਨਿਆ। ਆਨੰਦ ਅਨੰਦਨ ਵਜੈ ਵਾਜੇ, ਅਹੰਗ ਮਤ ਮਨ ਕੀ ਤਿਆਗੀ। ਬਿਨਵੰਤ ਨਾਨਕ ਸਰਨ ਸੁਆਮੀ, ਸੰਤ ਸੰਗ ਲਿਵ ਲਾਗੀ। ਬਿਲਾਵਲ ਮਹੱਲਾ ਪੰਜਵਾ। ਭਾਗ ਸਲਖਣਾ ਹਰ ਕੰਤ ਹਮਾਰਾ ਰਾਮ। ਅਨਹਦ ਬਜਿਤਰਾ ਤਿਸ ਧੁਨ ਦਰਬਾਰਾ ਰਾਮ। ਆਨੰਦ ਅਨੰਦਨ ਵਜਹਿ ਵਾਜੀ, ਦਿਨ ਸਰੈ ਨਿਉ ਮਾਹਾ। ਤੈ ਰੋਗ ਸੋਗ ਨਾ ਦੁਖ ਵਿਆਪੈ, ਜਨਮ ਮਰਨ ਨਾ ਤਾਹਾ। ਰਿੱਧ ਸਿੱਧ ਸੁਦਾ ਰਸ ਅੰਮ੍ਰਿਤ, ਭਗਤ ਭਰੇ ਭੰਡਾਰਾ। ਬਣਵੰਤ ਨਾਨਕ ਬਲਿਹਾਰ ਵੰਜਾਂ, ਪਾਰ ਬ੍ਰਹਮ ਪ੍ਰਾਣ ਆਧਾਰਾ। ਸੁਣ ਸਖੀ ਸਹੇਲੜੀਓ, ਮਿਲ ਮੰਗਲ ਗਾਵੈ ਰਾਮ। ਮਨ ਤਨ ਪ੍ਰੇਮ ਕਰੇ, ਤਿਸ ਪ੍ਰਭ ਕੋ ਰਾਵੈ ਰਾਮ। ਕਰ ਪ੍ਰੇਮ ਰਾਵੈ ਤਿਸੈ ਭਾਵੈ, ਇਕ ਨਿਮਕ ਪਲਕ ਨਾ ਤਿਆਗੀਐ। ਗੈ ਕੰਠ ਲਾਈਐ ਨੇ ਲੈ ਜਾਈਐ, ਚਰਨ ਰਜ ਮਨ ਪਾਗੀਐ। ਭਗਤ ਠਗੋਰੀ ਪਾਏ, ਮੂਹੈ ਅੰਤ ਕਤਹੂ ਨਾ ਧਾਵੈ। ਬਣਵੰਤ ਨਾਨਕ ਮਿਲ ਸੰਗ ਸਾਧਨ, ਅਮਰ ਪਦਵੀ ਪਾਵੈ। ਬਿਸ਼ਮਨ ਬਿਸ਼ਮ ਪਈ, ਪੇਖ ਗੁਣ ਅਬਨਾਸੀ ਰਾਮ। ਕਰ ਗੈ ਭੁਜਾ ਗਈ, ਕਟ ਜਮ ਕੀ ਫਾਸੀ ਰਾਮ। ਗੈ ਭੁਜਾ ਲੀਨੀ ਦਾਸ ਕੀਨੀ, ਅੰਕਰ ਆਦੋਤ ਜਨਾਇਆ। ਮਲਨ ਮੋਹ ਵਿਕਾਰ ਨਾਠੇ, ਦਿਸ ਨਿਰਮਲ ਆਇਆ।
ਦ੍ਰਿਸ਼ਟ ਧਾਰੀ ਮਨ ਪਿਆਰੀ, ਮਹਾ ਦੁਰਮਤ ਨਾਸੀ। ਬਣਵੰਤ ਨਾਨਕ ਭਈ ਨਿਰਮਲ, ਪ੍ਰਭ ਮਿਲੀ ਅਬਨਾਸੀ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤਰ ਲੀ, ਸਪੂਰਨ ਥੀਆ ਰਾਮ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਨ ਹਾਰਾ, ਪ੍ਰਭਿਨਾ ਨਹੀਂ ਜਾਣੀਐ। ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਬਣਵੰਤ ਨਾਨਕ ਸੇ ਜਾਣੈ, ਜਿਨੀ ਹਰ ਰਸ ਪੀਆ। ਬਲਾਵਲ ਮਹੱਲਾ